ਆਪ ਸੇਵਾ ਸੰਭਾਲਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀਓ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ, ਸੰਧਿਆ ਦੇ ਟਾਈਮ ਆਪ ਜੀ ਦੇ ਹਜੂਰ ਸੋਦਾਰ ਰਹਿਰਾਸ ਸਾਹਿਬ ਜੀ ਦੇ ਪਾਠ ਕੀਤੇ ਗਏ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਪਾਤਸ਼ਾਹ ਜੀਓ, ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਦਾ ਬੰਦੀ ਛੋੜ ਦਿਹਾੜਾ ਦੀਵਾਲੀ ਹੈ ਜੀ। ਪਾਤਸ਼ਾਹ ਜੀਓ, ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ, ਘਰ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ, ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ, ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਸਰਬੱਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਕਰੋ ਕਿਰਪਾ ਆਪ ਜੀ ਦੇ ਹਜੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਤੇ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ। ਪਾਤਸ਼ਾਹ ਜੀਓ, ਜਿਨ੍ਹਾਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ, ਸੇਵਾ ਦਰ ਤੇ ਪ੍ਰਵਾਨ ਕਰਨੀ, ਇਲਾਹੀ ਅਤੇ ਦਰਗਾਹੀ ਪ੍ਰਮਾਨ ਹੁਕਮਨਾਮੇ ਬਖਸ਼ਿਸ਼ ਕਰੋ। ਉਪਰੰਤ ਦੀਵਾਨ ਸਜਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈਆ ਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ। ਵਾਰ ਹੋਏ ਤਾਂ ਮਿਲੇਂਗੇ, ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ, ਗੁਰ ਪਾਰੇ ਉਤਾਰਨ। ਖੰਡਾ ਜਾਂ ਕੇ ਹਾਥ ਮੈਂ, ਕਲਗੀ ਸੋ ਹੈ। ਸੋ ਹਮਾਰੀ ਰਛਿਆ ਕਰੇ, ਗੁਰ ਕਲਗੀ ਧਾਰ ਜਗ। ਬੋਲੇ ਸੋ ਨਿਹਾਲ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਵਿਵੇਕ ਸਤ ਸਰ। ਉਹ ਆਦ ਜੁਗਾਦੀ, ਜੁਗ ਹੈ ਜੁਗ, ਪੂਰਾ ਪਰਮੇਸ਼ਰ। ਮਹਿਮਾ ਕਹੀ ਨ ਜਾਏ, ਗੁਰ ਸਮਰੱਥ ਦੇਵ। ਗੁਰ ਪਾਰ ਬ੍ਰਹਮ ਪਰਮੇਸ਼ਰ, ਅਪਰੰਪਰ ਅਲਖ ਅਭੇਵ। ਜੇ ਸੌ ਚੰਦਾ ਉਗਵਹਿ, ਸੂਰਜ ਚੜ੍ਹੈ ਹਜ਼ਾਰ। ਏਤੇ ਚਾਨਣ ਹੁੰਦਿਆਂ, ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ।
ਗੁਰ ਬਿਨ ਸੁਰਤ ਨਾ ਸਿਧ, ਗੁਰੂ ਬਿਨ ਮੁਕਤ ਨਾ ਪਾਵੈ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹਿਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ। ਕਾਰਜ ਸਫਲ ਹਮਾਰੇ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ। ਕਾਰਜ ਸਫਲ ਹਮਾਰੇ। ਰਹਾਉ। ਪੁੰਨ ਦਾਨ ਪੂਜਾ ਪਰਮੇਸ਼ਵਰ, ਹਰ ਕੀਰਤ ਤਤ ਵਿਚਾਰੇ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਾਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਾਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਾ ਰਾਖੀ ਮੇਰੀ। ਚਬਰ ਛਤਰ ਤਖਤ ਦੇ ਮਾਲਕ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਵਿੱਤਰ ਨਿੱਘੀ ਗੋਦ ਦੇ ਵਿੱਚ ਅੱਜ ਸੰਧਿਆ ਦੇ ਦੀਵਾਨਾਂ ਵਿੱਚ ਹਾਜ਼ਰੀ ਭਰੇ ਗੁਰੂ ਸਵਾਰੀ ਸਾਧ ਸੰਗਤ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ ਨੂੰ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਅਕਾਲ ਪੁਰਖ ਵਾਹਿਗੁਰੂ ਜੀ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਆਪ ਸਾਰੀਆਂ ਸੰਗਤਾਂ ਨੂੰ ਸਦਾ ਚੜ੍ਹਦੀਆਂ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰੇ। ਸਿੱਖੀ ਦੀ ਦਾਤ, ਗੁਰੂ ਘਰ ਦੇ ਨਾਲ ਪਿਆਰ, ਬਾਣੀ ਦੇ ਨਾਲ ਪਿਆਰ ਦੀ ਦਾਤ ਬਖਸ਼ਿਸ਼ ਕਰਨ। ਸੋ ਇਸ ਸ਼ੁਭ ਦਿਹਾੜੇ ਦੇ ਉੱਤੇ ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਆਪਣੇ ਪਰਿਵਾਰਾਂ ਸਮੇਤ ਗੁਰੂ ਦੀ ਗੋਦ ਵਿੱਚ ਬੈਠ ਕੇ ਬੰਦੀ ਛੋੜ ਦਿਵਸ ਨੂੰ ਮਨਾ ਰਹੇ ਹੋ। ਸੋ ਆਓ ਅੱਜ ਦੇ ਦੁਆ। ਸਭ ਤੋਂ ਪਹਿਲਾਂ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਜੀ ਤੇ ਉਹਨਾਂ ਦਾ ਜਥਾ 5:40 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਰਵਣ ਕਰਾਉਣਗੇ। ਉਸ ਉਪਰੰਤ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਉੱਤੇ ਜੋ ਜਥੇ ਗੁਰੂ ਘਰ ਵਿੱਚ ਪਹੁੰਚੇ ਨੇ, ਉਹਨਾਂ ਦੇ ਵਿੱਚ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਆਪ ਸੰਗਤਾਂ ਨੂੰ ਕਥਾ ਵਿਚਾਰ ਸਰਵਣ ਕਰਾਉਣਗੇ। ਉਸ ਉਪਰੰਤ ਢਾਡੀ ਗੁਰਪ੍ਰੀਤ ਸਿੰਘ ਜੀ ਲਾਦਣਾ ਵਾਲੇ, ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਦਾ ਸਰਵਣ ਕਰਾਉਣਗੇ। ਉਸ ਉਪਰੰਤ ਕੀਰਤਨੀ ਜਥੇ ਭਾਈ ਸਾਹਿਬ ਭਾਈ ਹਰਬਲਜੀਤ ਸਿੰਘ ਜੀ ਫਰਿਜਨੋ ਵਾਲੇ, ਭਾਈ ਸਾਹਿਬ ਭਾਈ ਕਰਨਜੀਤ ਸਿੰਘ ਜੀ ਯੂਕੇ ਵਾਲੇ ਅਤੇ ਭਾਈ ਸਾਹਿਬ ਭਾਈ ਤਮਨੀਤ ਸਿੰਘ ਜੀ ਚੰਡੀਗੜ੍ਹ ਵਾਲੇ ਆਪ ਸੰਗਤਾਂ ਨੂੰ ਸ਼ਬਦੀ ਕੀਰਤਨ ਸਰਵਣ ਕਰਾਉਣਗੇ। ਸੋ ਅੱਜ ਦੇ ਦੀਵਾਨ ਦੇ ਵਿੱਚ ਇਹ ਪ੍ਰੋਗਰਾਮ ਲਿਖੇ ਗਏ ਨੇ।
ਸੋ ਆਓ ਜਥੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਇੱਕ ਹੋਰ ਬੇਨਤੀ, ਅੱਜ ਸਵੇਰੇ ਜੋ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲਦੀਆਂ ਨੇ, ਉਹਨਾਂ ਦੇ ਵਿੱਚ 9 ਅਖੰਡ ਪਾਠ ਸਾਹਿਬ ਆਰੰਭ ਹੋਏ ਨੇ, ਜਿਨ੍ਹਾਂ ਦੇ ਵੀਰਵਾਰ ਸਵੇਰੇ ਭੋਗ ਪਾਏ ਜਾਣਗੇ। ਸੋ ਜਿਨ੍ਹਾਂ ਪਰਿਵਾਰਾਂ ਨੇ ਅਖੰਡ ਜਾਪਾਂ ਦੀ ਸੇਵਾ ਲਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੇਨਤੀ ਕਰਦੇ ਹਾਂ ਕਿ ਹਰ ਰੋਜ਼ ਸ਼ਾਮ ਦੇ ਦੀਵਾਨਾਂ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਹਾਜ਼ਰੀ ਭਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਤੇਰੇ ਕਵਣ ਕਵਣ ਗੁਣ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਦਾਨਾ। ਤੁਮਰੀ ਮਹਿਮਾ ਬਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਰਾਸਰੀ ਮਹਿਲਾ ਪਹਿਲਾ। ਆਰਤੀ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਰਬ ਚੰਦ ਦੀਪਕ ਬਨੇ, ਹਾਰ ਕਾ ਮੰਡਲ ਜਨਕ ਮੋਤੀ। ਰੂਪ ਮਲ ਆਨ ਲੋ ਪਵਨ ਚਬੋ ਕਰੇ, ਸਗਲ ਬਨ ਰਾਜ ਤੁਰੰਤ ਜੋਤੀ। ਕੈਸੀ ਆਰਤੀ ਹੋਏ ਅਬ ਖੰਡਨਾ ਤੇਰੀ ਆਰਤੀ, ਅਣਹਤਾ ਸ਼ਬਦ ਬਾਜੰਤ ਫੇਰੀ। ਸੈਸ ਪਾਵੋ ਨੈਣ ਨਾਨੋ ਨੈਣ ਹੈ ਤੋਏ ਕੋ, ਸੈਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸੈਸ ਤਬ ਗੰਧ ਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਏ ਤਿਸ ਪੈ ਚਾਨਣ, ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਹਰ ਚਰਨ ਕਮਲ ਮਕਰੰਦ ਮੋਹ ਪਿਤ ਮਨੋ, ਆਨੰਦਿਨੋ ਮੋਹਿ ਆਈ ਪਿਆਸਾ। ਕਿਰਪਾ ਜਲ ਤੇ ਨਾਨਕ ਸਾਧੂ, ਹੋਏ ਜਾਤੇ ਤੇਰਾ ਨਾਮ ਵਾਸਾ। ਨਾਮ ਤੇਰੋ ਆਰਤੀ ਮੈਂ ਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ। ਨਾਮ ਤੇਰੋ ਆਸਨੋ, ਨਾਮ ਤੇਰੋ ਰਸਾ। ਨਾਮ ਤੇਰਾ ਕੇਸਰੋ ਲੈ ਚਿਤਕਾਰੇ। ਨਾਮ ਤੇਰਾ ਅੰਬੂਲਾ, ਨਾਮ ਤੇਰੋ ਚੰਦਨ
ਕਸ ਜਪੇ ਨਾਮ ਲੈ ਤੁਝੈ ਇਕ ਉਚਾਰੇ, ਨਾਮ ਤੇਰਾ ਦੇਵਾ ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ, ਨਾਮ ਤੇਰੇ ਕੀ ਜੋਤ ਲਗਾਈ। ਪਵਨ ਸਗਨਾ ਨਾਮ ਤੇਰੋ ਤਾਗਾ ਨਾਮ ਫੂਲ ਮਾਲਾ, ਆਵੇ ਅਠਾਰੇ ਸਗਲ ਜੁਠਾਰੇ, ਤੇਰੋ ਨਾਮ ਤੇਰਾ ਤੂੰ ਚਵਰ ਟੋਲਾਰੇ, 10 8 ਸਖੀ ਚਾਰੇ, ਇਹ ਬਰਤਨ ਹੈ ਸਗਲ ਸੰਸਾਰੇ, ਕਹਿ ਉਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ, ਧੂਪ ਦੀਪ ਕ੍ਰਤ ਸਾਧ ਆਰਤੀ, ਵਾਰਣੇ ਦਾਉ ਕਮਲਾਪਤੀ, ਮੰਗਲਾ ਹਰ ਮੰਗਲ ਰਾਜਾ ਰਾਮ ਰਾਏ ਕੋ, ਓਤਮ ਦਿਆਰਾ ਨਿਰਮਲ ਬਾਤੀ, ਨਿਰੰਜਨ ਕਮਲਾਪਤੀ, ਭਗਤ ਪੂਰਨ ਪਰਮਾਨੰਦ ਬਖਾਣੈ, ਮਗਨ ਮੂਰਤ ਪੈ ਸੈਨ ਤਣ ਭਜ ਪਰਮਾਨੰਦ, ਸੁਨ ਸੰਧਿਆ ਤੇਰੀ ਦੇਵ ਦਿਵਾਕਰ, ਅਦ ਪਦ ਆਦ ਸਮਾਈ, ਸਿਤ ਸਮਾਤ ਅੰਤ ਨਹੀਂ ਪਾਇਆ, ਲਾਗ ਰਹੇ ਸਰਨਾਈ, ਲੇਹੋ ਆਰਤੀ ਹੋ ਰਖ ਨਿਰੰਜਨ, ਸਤਿਗੁਰ ਪੂਜੋ ਆਂਡਾ ਬ੍ਰਹਮਾ ਨਿਗਮ ਵਿਚਾਰੈ, ਅਲਖ ਨ ਲਖਿਆ ਜਾਈ, ਤਤ ਤੇਲ ਨਾਮ ਕੀ ਆਬਾਦੀ, ਦੀਪਕ ਦੀਪ ਚਿਆਰਾ, ਜੋਤ ਲਾਈ ਜਗਦੀਸ਼ ਜਗਾਇਆ, ਬੂਝੈ ਬੂਝਨ ਹਾਰਾ, ਅੰਤੇ ਸ਼ਬਦ ਅਨਾਹਤ ਵਾਜੇ, ਸੰਗੇ ਸਾਰੰਗ ਪਾਣੀ, ਕਬੀਰ ਦਾਸ ਤੇਰੀ ਆਰਤੀ ਕੀਨੀ, ਨਿਰੰਕਾਰ ਨਿਰਵਾਣੀ, ਗੋਪਾਲ ਤੇਰਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ, हमरा खुशी करन तिन ਅੜੀਆਂ ਛਾਤਨ ਨਿਕਾ, ਨਾਜ ਮੰਗੋ ਸਤ ਸਿਕਾ, ਉਹ ਪੈਸ ਮੰਗੋ ਲਾਗੇਰੀ, ਇੱਕ ਤਾਂ ਜਨ ਤੁਰੀ ਚੰਗੇਰੀ, ਹਰ ਕੀ ਹਣ ਚੰਗੀ, ਜਨ ਧੰਨਾ ਲੈਵੈ ਮੁੰਗੀ, ਗੋਪਾਲ ਤੇਰਾ ਗੋਪਾਲ ਤੇਰਾ, सोड भूखे भगत न की जय, यह माला अपनी लीजै, ओ मांगो धन धन रे नाम, ना किसी का देना माधो, कैसे बने तू संगे अपना देहो तने होंगे, दो सिर मांगो चूना, पाओ के ओ संग लूना, अध सिर मांगो दाले मुको, दोनों वक्त जिगाले, आठ मंगो चौपाए, सिरहाना आवर तुलाई, ऊपर को मांगो किंदा, तेरी भगत करे जन किंदा, मैं नाही कीता लपो, एक नाम तेरा मैं फपो, कह कबीर मन मानिया, मन मानिया तो हर जानिया, कह कबीर मन मानिया, मन मानिया तो हर
ਜਾਣਿਆ। ਸਵਿਆ या ते प्रसन्न भय है महामुन देवान के तप में सुख पावे। जग करे एक बेदूर रे अवताप हरे मिल ध्यान लावे। नार ताल मृदंग पंख रबाब लिए सुर साज मिलावे। किन्नत गंगा गान करे गण गच अपचार। संतान की तुम संतान की हर फूलान की बरबार खावे। आरती कूट करे सुर सुंदर एक पुरंदर के पल जावे। नाथ दर्शन के प्रदर्शन काल में कुंतम कुलाहन देवपुरी मिल देवान के कुल मंगल गा। हे रब हे सस हे करुणा हित मेरी अब बेनती सुन लीजै। साच पर दीजै संत सहाय सदा जग माहिम। कृपा कर श्याम यह वर दीजै। आए गए जब ते तुमरे तब ते को दूतरै नहीं आण्युम। राम रहीम पुराण पुराण अनेक कहे अतेक न मान्युम। सिमरत शास्त्र वेद सबे बहु भेद कहे हम एक न जान्युम। सिरियास पान कृपा तुमरी कर मैं ना गयो सब तो ही। दोहरा सगल द्वार को छाड़ के गयो तुहारो द्वार। आए गए के लाज यस गोविंद दास तुहार। ऐसे चन परताप दे बंड बंडियो परताप। तीन लोक जय जय करें रर नाम सत जाप। चतर चक्रवर्ती चतर चक्र भुगते स्वयं पशुपं। सर्वदा सर्व जुगते काल प्रणाश दयाल स्वरूपी सदांग संगे आपंगम विभूते। सतगुर बंदी छोड़ है। सतगुर बंदी छोड़ है। सतगुर बंदी छोड़ है। सतगुर बंदी छोड़ है।
सतगुर बंदी छोड़ है, सतगुर बंदी छोड़ है, सतगुर बंदी छोड़ है, सतगुर बंदी छोड़ है। जीवन मुक्त करे ओडीना, जीवन मुक्त करे ओडीना। गुरुमुख मन अप तेज पतीना, गुरुमुख मन अप तेज पतीना। सतगुर बंदी छोड़ है, सतगुर बंदी छोड़ है, सतगुर बंदी छोड़ है, सतगुर बंदी छोड़ है। सतगुर पारस परस के कंचन करे मनूर मलीना, कंचन करे मनूर मलीना। सतगुर बावन चंदनो वास सुवास करे लाकीना, वास सुवास करे लाकीना। गुरुमुख मन अप तेज पतीना, गुरुमुख मन अप तेज पतीना। सतगुर बंदी छोड़ है, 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 सतगुर बंदी छोड़ है। सतगुर पूरा पार जात, सिमल सफल करे संग लीना, सिमल सफल करे संग लीना। मान सरोवर सतगुरु, कागू हंस जलूं दूध पीना, कागू हंस जलूं दूध पीना। गुरुमुख मन अप तेज पतीना, गुरुमुख मन अप तेज पतीना। सतगुर बंदी छोड़ है, सतगुर बंदी छोड़ है, सतगुर बंदी छोड़ है। गुरु तीरथ दरियाओं है, पशु परेत करे पर बीणा, पशु परेत करे पर बीणा।
ਗੁਰੂ ਤੀਰਥ ਦਰਿਆਉ ਹੈ, ਪਸ਼ੂ ਪਰੇਤ ਕਰੈ ਪਰਬੀਣਾ, ਪਸ਼ੂ ਪਰੇਤ ਕਰੈ ਪਰਬੀਣਾ। ਗੁਰਮੁਖ ਮਨ ਅਪਤੇਜ ਪਤੀਣਾ, ਗੁਰਮੁਖ ਮਨ ਅਪਤੇਜ ਪਤੀਣਾ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ। ਜੀਵਨ ਮੁਕਤ ਕਰੈ ਉਡੀਨਾ, ਜੀਵਨ ਮੁਕਤ ਕਰੈ ਉਡੀਨਾ। ਗੁਰਮੁਖ ਮਨ ਅਪਤੇਜ ਪਤੀਣਾ, ਗੁਰਮੁਖ ਮਨ ਅਪਤੇਜ ਪਤੀਣਾ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ। ਦੀਵਾ ਬਲੈ ਅੰਧੇਰਾ ਜਾਏ, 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 ਦੀਵਾ ਬਲੈ ਅੰਧੇਰਾ ਜਾਏ। ਵੇਦ ਪਾਠ ਮਤ ਪਾਪਾ ਖਾਏ, ਵੇਦ ਪਾਠ ਮਤ ਪਾਪਾ ਖਾਏ। ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ। ਉਗਵੇ ਸੂਰ ਨਾ ਜਾਪੈ ਚੰਦ, ਉਗਵੇ ਸੂਰ ਨਾ ਜਾਪੈ ਚੰਦ। ਉਗਵੇ ਸੂਰ ਨਾ ਜਾਪੈ ਚੰਦ, ਉਗਵੇ ਸੂਰ ਨਾ ਜਾਪੈ ਚੰਦ। ਜੇ ਗਿਆਨ ਪ੍ਰਗਾਸ ਅਗਿਆਨ ਮਿਟੰਤ, ਅਗਿਆਨ ਮਿਟੰਤ, ਅਗਿਆਨ ਮਿਟੰਤ, ਅਗਿਆਨ ਮਿਟੰਤ। ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ। ਵੇਦ ਪਾਠ ਮਤ ਪਾਪਾ ਖਾਏ, ਵੇਦ ਪਾਠ ਮਤ ਪਾਪਾ ਖਾਏ, ਵੇਦ ਪਾਠ ਮਤ ਪਾਪਾ ਖਾਏ, ਵੇਦ ਪਾਠ ਮਤ ਪਾਪਾ ਖਾਏ। ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ, ਦੀਵਾ ਬਲੈ ਅੰਧੇਰਾ ਜਾਏ,
वेद पाठ संसार की कार, वेद पाठ संसार की कार, पढ़ पढ़ पंडित करे विचार, पढ़ पढ़ पंडित करे विचार, बिन बूझे सब होए कुंवार, बिन बूझे सब होए कुंवार, नानक गुरमुख उतरस पार, नानक गुरमुख उतरस पार, नानक गुरमुख उतरस पार, नानक गुरमुख उतरस पार। दीवा बले अंधेरा जाए, दीवा बले अंधेरा जाए, दीवा बले अंधेरा जाए, दीवा बले अंधेरा जाए। वेद पाठ मत पापा खाए, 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 वेद पाठ मत पापा खाए। दीवा बले अंधेरा जाए, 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 दीवा बले अंधेरा जाए। पिछले ओ गण बख्श लए प्रभ, आगे मार्ग पावे, आगे मार्ग पावे। पिछले ओ गण बख्श लए प्रभ, आगे मार्ग पावे, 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 आगे मार्ग पावे। पिछले ओ गण बख्श लए प्रभु, आगे मार्ग पावे। पिछले ओ गण बख्श लए प्रभु, आगे मार्ग पावे। गई बोड़ बंदी छोड़, निरंकार दुखदारी, निरंकार दुखदारी। कर्म न जाना धर्म न जाना, लोभी माया तारी, लोभी माया तारी। नाम पर्यो भगत गोबिंद का, राखो पैज तुम्हारी, राखो पैज तुम्हारी।
ਹਰ ਜੀਓ ਹਰ ਜੀਓ ਨਿਮਾਣਿਆ ਤੂੰ ਮਾਣ ਨਿਮਾਣਿਆ ਤੂੰ ਮਾਣ ਨਚੀਜ ਅਚੀਜ करे मेरा गोबिंद तेरी कुदरत को कुर्बान तेरी कुदरत को कुर्बान जैसा बालक पाए सुपाई लख अपराध कमावे लख अपराध कमावे कर उपदेश चिड़के बो पाती बहुड़ पिता गल लावे बहुड़ पिता गल लावे बहुड़ पिता गल लावे बहुड़ पिता गल लावे पिछले ओ गण बख्श ले प्रभु आगे मार्ग पावे पिछले ओ गणु बख्श ले प्रभु आगे मार्ग पावे आगे मार्ग पावे हर अंतर जामी सब विद जाने ता किस पे आँख सुनाए ता किस पे आँख सुनाए कहने कथन ना पीजे गोबिंद हर पावे पैज रखाए हर पावे पैज रखाए अबर ओट में सगली देखी एक तेरी ओट रहाए एक तेरी ओट रहाए एक तेरी ओट रहाए एक तेरी ओट रहाए पिछले ओ गण बख्श ले प्रभु आगे मार्ग पावे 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 पिछले ओ गण बख्श ले प्रभु आगे मार्ग पावे आगे मार्ग पावे होए दयाल कृपाल प्रभु ठाकुर आपे सुने बेनती आपे सुने बेनती पूरा सतगुर मेल मिलावे सब चुके मन की चिंती हर हर नाम अवखद मुख पाइए जन नानक सुख वसंती हर हर नाम अवखद मुख देवाया जन नानक सुख वसंती जन नानक सुख वसंती
ਜਨ ਨਾਨਕ ਸੁਖ ਬਸੰਤੀ, ਜਨ ਨਾਨਕ ਸੁਖ ਬਸੰਤੀ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੈ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੈ, ਆਗੇ ਮਾਰਗ ਪਾਵੈ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੈ, ਆਗੇ ਮਾਰਗ ਪਾਵੈ, ਆਗੇ ਮਾਰਗ ਪਾਵੈ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੈ, ਆਗੇ ਮਾਰਗ ਪਾਵੈ। ਇਨ ਕੀਰਤਨ ਦੀ ਸੇਵਾ ਪ੍ਰਵਾਨ ਕਰਨੀ ਜੀ। ਭੁੱਲਾ ਚੁੱਕਾ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਸਾਧ ਸੰਗਤ ਵੱਲੋਂ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸੁਰਜੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਸਰਵਣ ਕਰਾਇਆ। ਸੋ ਅਰਦਾਸ ਬੇਨਤੀ ਕਰਦਾ ਪੰਥ ਦੇ ਮਹਾਨ ਕਥਾਵਾਚਕ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਆਪ ਸੰਗਤਾਂ ਨੂੰ 6:30 ਤੱਕ ਕਥਾ ਵਿਚਾਰ ਸਰਵਣ ਕਰਾਉਣਗੇ। ਉਸ ਉਪਰੰਤ ਢਾਡੀ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਂਧਰਾ ਵਾਲੇ ਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਢਾਡੀ ਦਾ ਸਰਵਣ ਕਰਾਉਣਗੇ। ਸੋ ਆਓ ਭਾਈ ਸਾਹਿਬ ਦੇ ਪਾਸੋਂ ਕਥਾ ਵਿਚਾਰ ਸਰਵਣ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕਸਤ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੋਸ਼ਨ ਸਿਮਰੋ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ਼ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਸਤਿਕਾਰ ਪਿਆਰ ਵਿੱਚ ਸਜੀ ਸਾਧ ਸੰਗਤ ਸ਼ਬਦ ਕੀਰਤਨ ਆਪ ਜੀ ਸਰਵਣ ਕਰ ਰਹੇ ਸੀ। ਗੁਰੂ ਘਰ ਦੇ ਆਦਰਯੋਗ ਕੀਰਤਨੀਆਂ ਪਾਸੋਂ ਪਵਿੱਤਰ ਸ਼ਬਦ ਦਾ ਗਾਇਨ ਕਰ ਰਹੇ ਸੀ ਗੁਰਮੁਖ ਪਿਆਰੇ। ਗਈ ਬਹੋੜ ਬੰਦੀ ਛੋੜ, ਨਿਰੰਕਾਰ ਦੁਖਦਾਰੀ। ਕਰਮ ਨਾ ਜਾਣਾ ਧਰਮ ਨਾ ਜਾਣਾ, ਲੋਭੀ ਮਾਇਆ ਧਾਰੀ। ਨਾਮ ਪਰਿਓ ਭਗਤ ਗੋਬਿੰਦ ਕਾ, ਇਹ ਰਾਖੋ ਪੈਜ ਤੁਮਾਰੀ। ਇਹ ਬੜੇ ਕਮਾਲ ਦੀ ਜੋਦੜੀ ਹੈ ਸਾਧ ਸੰਗਤ। ਤੁਸੀਂ ਇਸ ਸ਼ਬਦ ਨੂੰ ਬੇਅੰਤ ਵਾਰ ਸਰਵਣ ਕੀਤਾ ਹੈ।
ਥੋੜ੍ਹਾ ਜਿਹਾ ਇਹਨੂੰ ਸਮਝਣ ਦਾ ਯਤਨ ਕਰੀਏ। ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਕੈਸੀ ਜੋਦੜੀ ਕੀਤੀ ਹੈ, ਜਿੱਥੇ ਗੁਰੂ ਨੂੰ ਬੇਅੰਤ ਲਕਬ, ਬੇਅੰਤ ਤਸ਼ਬੀਹਾਂ ਦੇ ਕੇ ਬਿਆਨ ਕੀਤਾ। ਗੁਰੂ ਸਾਹਿਬ ਜੀ ਦੇ ਗੁਣਾਂ ਨੂੰ ਵੇਖ ਕੇ ਬੇਅੰਤ ਨਾਮ ਰੱਖੇ ਸਿੱਖਾਂ ਨੇ। ਕਿਰਪਾਲੂ ਕਿਹਾ, ਦਿਆਲੂ ਕਿਹਾ, ਗਰੀਬ ਨਿਵਾਜ ਕਿਹਾ, ਸੱਚੇ ਪਾਤਸ਼ਾਹ ਕਿਹਾ, ਦੀਨ ਦੁਨੀਆ ਦਾ ਮਾਲਕ ਕਿਹਾ। ਕਿਤੇ ਗੁਰੂ ਦੀ ਤੁਲਨਾ ਚੰਦਨ ਨਾਲ ਕੀਤੀ, ਕਿਤੇ ਗੁਰੂ ਦੀ ਤੁਲਨਾ ਸਾਗਰ ਨਾਲ ਕੀਤੀ। ਤੂੰ ਸਾਗਰੋ ਰਤਨਾਗਰੋ, ਕਿਤੇ ਵੀ ਕਿਹਾ ਤੁਮ ਚੰਦਨ ਹਮ ਰਿੰਡ ਬਾਪਰੇ ਸੰਗ ਤੁਮਾਰੇ ਬਾਸਾ। ਉੱਥੇ ਗੁਰੂ ਸਾਹਿਬ ਜੀ ਦੇ ਗੁਣਾਂ ਨੂੰ ਵੇਖ ਕੇ ਇੱਕ ਇਹ ਵੀ ਨਾਂ ਰੱਖਿਆ ਜਾ ਰਿਹਾ ਬੰਦੀ ਛੋੜ। ਹੇ ਮੇਰੇ ਗੁਰ ਪਰਮੇਸ਼ਰ ਜੀ, ਤੂੰ ਬੰਧਨਾਂ ਤੋਂ ਛੁਡਾਉਣ ਵਾਲਾ ਹੈ, ਤੂੰ ਬੰਧਨ ਕੱਟਣ ਵਾਲਾ ਹੈ। ਸੱਚੇ ਪਾਤਸ਼ਾਹ ਕਾਟੀ ਬੇੜੀ ਪਗੈ ਤੇ ਗੁਰ ਕੀਨੀ ਬੰਧ ਖਲਾਸ। ਪੈਰਾਂ ਦੀਆਂ ਬੇੜੀਆਂ ਕੱਟ ਕੇ ਖਲਾਸੀ ਕਰਨ ਵਾਲਾ ਇਸ ਪਾਤਸ਼ਾਹ ਤੋਂ। ਇੱਥੇ ਤਸ਼ਬੀਹ ਦੇ ਵਿੱਚ, ਇਸ ਤੁਲਨਾ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਨਾਮ ਵਰਤਿਆ ਗਿਆ ਬੰਦੀ ਛੋੜ, ਬੰਧਨਾਂ ਤੋਂ ਛਡਾਉਣ ਵਾਲਾ। ਤੇ ਜਦੋਂ ਅਸੀਂ ਗੁਰੂ ਦੇ ਇਸ ਗੁਣ ਨੂੰ ਵੇਖਦੇ ਹਾਂ ਨਾ, ਬੰਦੀ ਛੋੜ, ਅੱਜ ਅਸੀਂ ਬੜੀ ਅਕੀਦਤ ਨਾਲ, ਸ਼ਰਧਾ ਨਾਲ ਅੱਜ ਦੇ ਦਿਹਾੜੇ ਨੂੰ ਸਿੱਖ ਜਗਤ ਇਹ ਕਹਿ ਰਿਹਾ ਕਿ ਅੱਜ ਬੰਦੀ ਛੋੜ ਦਿਵਸ ਹੈ। ਇਤਿਹਾਸ ਦਾ ਪਹਿਲੂ ਬਹੁਤ ਅਮੀਰ ਹੈ ਸਾਧ ਸੰਗਤ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਗੁਰੂ ਸਾਹਿਬ ਜੀ ਨੇ ਬੰਦੀ ਵਿੱਚ ਪਏ ਹੋਏ, ਕੈਦ ਵਿੱਚ ਪਏ ਹੋਏ 52 ਰਾਜੇ, ਜਿਨ੍ਹਾਂ ਨੇ ਕਦੀ ਕੈਦ ਵਿੱਚੋਂ ਬਾਹਰ ਨਹੀਂ ਸੀ ਨਿਕਲਣਾ, ਅੱਜ ਵੀ ਉਹ ਕਿਲਾ ਮੌਜੂਦ ਹੈ। ਅੱਜ ਵੀ ਉਹ ਵੱਡੇ ਵੱਡੇ ਥੰਮਲੇ ਮੌਜੂਦ ਨੇ ਗਵਾਲੀਅਰ ਦੇ ਅੰਦਰ। ਬਹੁਤ ਵੱਡਾ ਭਿਆਨਕ ਮਜ਼ਬੂਤ ਕਿਲਾ ਹੈ। ਤੇ ਉਹ ਕਿਲੇ ਦੀ ਜਿਹੜੀ ਦਿੱਖ ਹੈ ਉਹ ਇੱਦਾਂ ਲੱਗਦੀ ਹੈ ਜਿਵੇਂ ਮੌਤ ਦਾ ਦੂਜਾ ਰੂਪ ਹੋਵੇ। ਐਡਾ ਭਿਆਨਕ ਕਿਲਾ ਹੈ। ਤੁਹਾਡੇ 'ਚੋਂ ਬਹੁਤਿਆਂ ਨੇ ਦਰਸ਼ਨ ਕੀਤੇ। ਉਹ ਥੰਮਲੇ, ਜਿਨ੍ਹਾਂ ਥੰਮਲਿਆਂ ਦੇ ਨਾਲ ਉਹਨਾਂ ਕੈਦੀਆਂ ਨੂੰ ਬੰਨ੍ਹਿਆ ਜਾਂਦਾ ਸੀ, ਤੇ ਉਹ ਬੱਝੇ ਹੋਏ ਕੈਦੀ ਆਪਣੀ ਜ਼ਿੰਦਗੀ ਨੂੰ ਨਰਕ ਵਾਂਗ ਗੁਜ਼ਾਰਦੇ ਸਨ। ਨਾ ਢੰਗ ਦਾ ਖਾਣਾ, ਨਾ ਸੌਣਾ, ਨਾ ਪਹਿਨਣਾ, ਤੇ ਸਜ਼ਾ ਦੀ ਮਿਆਦ ਕੋਈ ਨਹੀਂ ਸੀ। ਉਸੇ ਤਰ੍ਹਾਂ ਸਾਧ ਸੰਗਤ, ਜਿਵੇਂ ਅੱਜ ਸਿੱਖ ਕੈਦੀ ਜੇਲ੍ਹਾਂ ਵਿੱਚ ਬੰਦ ਨੇ ਬਿਨਾਂ ਮਿਆਦ ਤੋਂ, ਕੋਈ ਮਿਆਦ ਨਹੀਂ ਹੈ। ਭਾਵੇਂ ਕਿਸੇ ਨੂੰ 30 ਸਾਲ ਹੋ ਗਏ, ਕਿਸੇ ਨੂੰ 32 ਸਾਲ ਹੋ ਗਏ। ਇੱਕ ਤੇ ਕਾਨੂੰਨ ਹੁੰਦਾ ਨਾ ਵੀ, ਕਿ ਕਾਨੂੰਨ ਨੇ ਕਿਸੇ ਦੋਸ਼ ਨੂੰ ਆਇਦ ਕਰਕੇ ਸਮੇਂ ਦੀ ਸੀਮਾ ਮਿੱਥ ਦਿੱਤੀ ਵੀ ਇੰਨੀ ਦੇਰ ਦੀ ਸਜ਼ਾ। ਪਰ ਜਦੋਂ ਅੰਦਰ ਨਫ਼ਰਤ ਹੋਵੇ, ਘਿਰਣਾ ਹੋਵੇ, ਈਰਖਾ ਹੋਵੇ, ਫਿਰ ਸਮੇਂ ਦੀ ਮਿਆਦ ਨਹੀਂ ਹੁੰਦੀ। ਫਿਰ ਉਹਦਾ ਮਤਲਬ ਹੁੰਦਾ ਕਿ ਕਾਨੂੰਨ ਕੋਈ ਨਹੀਂ ਹੈ। ਫਿਰ ਬਹਾਨੇ ਹੁੰਦੇ ਆ, ਫਿਰ ਉਹਦੇ ਵਿੱਚ ਵੈਰ ਹੁੰਦਾ, ਈਰਖਾ ਭਾਵਨਾ ਹੁੰਦੀ ਹੈ। ਉਹਨੂੰ ਕਾਨੂੰਨ ਤੇ ਇਨਸਾਫ ਨਹੀਂ ਕਿਹਾ ਜਾਂਦਾ। ਇਨ ਬਿਨ ਉਸੇ ਤਰ੍ਹਾਂ ਅੱਜ ਵੀ ਹੋ ਰਿਹਾ, ਔਰ ਖਾਸ ਕਰਕੇ ਸਿੱਖਾਂ ਨਾਲ ਹੋ ਰਿਹਾ। ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਕੈਦਖਾਨੇ ਵਿੱਚ ਭੇਜਿਆ ਜਾਂਦਾ ਗਵਾਲੀਅਰ। ਜਹਾਂਗੀਰ ਬਾਦਸ਼ਾਹ ਜ਼ੁਲਮ ਤੇ ਉਤਾਰੂ ਹੈ, ਉਹ ਬਹਾਨੇ ਭਾਲਦਾ। ਇੱਥੋਂ ਤੱਕ ਉਹ ਆਪਣੀ ਤੁਜ਼ਕ ਦੇ ਅੰਦਰ ਗੁਰੂ ਨਾਨਕ ਦੇ ਦਰ ਨੂੰ, ਗੁਰੂ ਨਾਨਕ ਦੇ ਘਰ ਨੂੰ ਝੂਠ ਦੀ ਦੁਕਾਨ ਲਿਖਦਾ। ਨਫ਼ਰਤ ਨਾਲ ਭਰਿਆ ਹੋਇਆ, ਮੁਤੱਸਬ ਦੀ ਅੱਗ 'ਚ ਸੜ ਰਿਹਾ। ਉਹਦੇ ਪਿੱਛੇ ਬਹੁਤ ਸਾਰੇ ਕਾਰਨ ਨੇ ਸਾਧ ਸੰਗਤ। ਕਬਰ ਪੂਜਕ, ਜਿਹੜੇ ਇੱਕ ਦਰਵਾਜ਼ਾ ਸਨ ਲੋਕਾਂ ਦਾ ਧਰਮ ਤਬਦੀਲ ਕਰਨ ਦਾ। ਮਾਝੇ ਦੀ ਧਰਤੀ, ਮਾਲਵੇ ਦੀ ਧਰਤੀ ਤੇ ਦੁਆਬੇ ਦੀ ਧਰਤੀ, ਇਹਨਾਂ ਤਿੰਨਾਂ ਧਰਤੀਆਂ ਉੱਤੇ ਵੱਡਾ ਬੋਲਬਾਲਾ ਸੀ ਕਬਰ ਪੂਜਾ ਦਾ। ਅੱਜ ਵੀ ਤੁਸੀਂ ਵੇਖੋਗੇ ਨਿਗਾਹੇ ਵਾਲੇ, ਲਾਲਾਂ ਵਾਲੇ, 9 ਗਜੇ, ਸ਼ੇਖ ਫੱਤਾ, ਇਹ ਸਾਰੇ ਉਹ ਲੋਕ ਸੀ ਜਿਹੜੇ ਧਰਮ ਤਬਦੀਲ ਕਰਨ ਦਾ ਮੁੱਢ ਬੰਨ੍ਹਦੇ ਸਨ। ਗੁਰੂ ਸਾਹਿਬ ਜੀ ਨੇ ਜਦੋਂ ਸ਼ਬਦ ਦੀ ਟੇਕ ਬਖਸ਼ਿਸ਼ ਕੀਤੀ, ਸ਼ਬਦ ਦਾ ਚਾਨਣ ਬਖਸ਼ਿਆ, ਤੇ ਜਿਹੜੇ ਵੱਡੇ ਕਬਰ ਪੂਜਕ ਸਨ ਭਰਮ 'ਚ ਪਏ ਹੋਏ,
ਉਹ ਸ਼ਬਦ ਦੇ ਚਾਨਣ ਹੇਠ ਕਰਤਾ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜੇ। ਮੁਰਦਿਆਂ ਦੀ ਪੂਜਾ, ਬੁੱਤਾਂ ਦੀ ਪੂਜਾ ਸਭ ਛੁੱਟ ਗਈ। ਜਿੱਦਣ ਇਹ ਸੱਦ ਲਾਈ ਮੇਰੇ ਦਾਤੇ ਨੇ ਕਿ ਆ ਦੁਨੀਆ ਦੇ ਲੋਕੋ ਦੁਬਦਾ ਨਾ ਪੜੋ। ਜਿੱਦਣ ਸ਼ਬਦ ਦਾ ਸੰਗ੍ਰਹਿ ਇਹ ਬੋਹਿਤ ਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਗਤ ਵਿੱਚ ਉਜਾਗਰ ਹੁੰਦਾ ਤੇ ਦਾਤਾ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਸੰਸਾਰ ਉੱਤੇ ਸ਼ਬਦ ਦੀ ਲੋਭ ਖੇਰਦੇ ਆ। ਉਦਣ ਇਹ ਸ਼ਬਦ ਸੰਸਾਰ ਦੇ ਕੰਨਾਂ ਤੱਕ ਪਹੁੰਚਦਾ ਹੈ, ਦੁਬਦਾ ਨਾ ਪੜੋ। ਇੱਕ ਕਰਤੇ ਨੂੰ ਛੱਡ ਕੇ ਦਵੰਦ ਵਿੱਚ ਪੈਣਾ, ਕਰਤੇ ਨੂੰ ਛੱਡ ਕੇ ਕਿਰਤਮ ਦੀ ਪੂਜਾ ਕਰਨੀ, ਨਾ ਭਾਈ ਇਹ ਸਿੱਖੀ ਦਾ ਮਾਰਗ ਨਹੀਂ ਹੈ। ਚਿਰਾਗ ਜਗਾਉਣੇ, ਅਨਮਤ ਦੇ ਤਿਉਹਾਰ, ਮਨਮਤ ਦੇ ਕਰਮ, ਸਾਰਾ ਕੁਝ ਢੋਇਆ ਜਾ ਰਿਹਾ ਸੀ। ਸੱਚੇ ਪਾਤਸ਼ਾਹ ਜੀ ਨੇ ਹੋਕਾ ਦਿੱਤਾ, ਦੁਬਦਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਓ। ਤੇ ਜਦੋਂ ਸ਼ਬਦ ਦਾ ਚਾਨਣ ਬਿਖਰਿਆ ਨਾ ਸਾਧ ਸੰਗਤ, ਹੁਣ ਉਹ ਜਿਹੜੇ ਕਬਰ ਪੂਜਕ ਸਨ, ਕੁਦਰਤੀ ਹੈ ਜਦੋਂ ਲੋ ਹੁੰਦੀ ਹੈ, ਚਾਨਣ ਹੁੰਦਾ ਤੇ ਦਿਸਣਾ ਸ਼ੁਰੂ ਹੋ ਜਾਂਦਾ, ਰਾਹ ਦਿਸਦਾ। ਮਾਝੇ ਦੀ ਧਰਤੀ ਉੱਤੇ ਸਭ ਤੋਂ ਵੱਡੇ ਆਗੂ ਸਨ ਭਾਈ ਲੰਗਾ। ਮਾਲਵੇ ਦੀ ਧਰਤੀ ਉੱਤੇ ਇਸ ਭਰਮ ਜਾਲ ਦਾ ਸਾਰਾ ਤਾਣਾ ਬਾਣਾ ਬੁਣਨ ਵਾਲੇ ਸਨ ਭਾਈ ਬਹਿਲੋ ਜੀ, ਫਫੜੇ ਭਾਈ ਕੇ ਵਾਲੇ। ਤੇ ਦੁਆਬੇ ਦੀ ਧਰਤੀ ਤੇ ਕੰਗਮਾਈ ਪਿੰਡ ਦੇ ਰਹਿਣ ਵਾਲੇ ਭਾਈ ਮੰਝ ਜੀ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਨਾਮ ਸੀ ਭਾਈ ਤੀਰਥਾ। ਇਹ ਸ਼ਬਦ ਦਾ ਚਾਨਣ ਹੀ ਸੀ ਸਾਧ ਸੰਗਤ ਕਿ ਕਬਰ ਪੂਜਾ ਛੁੱਟ ਗਈ। ਗੁਰੂ ਸ਼ਬਦ ਦੇ ਉਪਾਸ਼ਕ ਹੋ ਕੇ ਜ਼ਿੰਦਗੀ ਦੀ ਉਹ ਦੀਵਾ ਜਗਿਆ ਜਿਸ ਦੀਵੇ ਨੇ ਸਦੀਵ ਕਾਲ ਲਈ ਰੋਸ਼ਨੀ ਕਰ ਦਿੱਤੀ। ਸਤਿਗੁਰ ਸ਼ਬਦ ਉਜਾਰੋ ਦੀਪਾ। ਦੂਸਰੇ ਪਾਸੇ ਜਿਹੜਾ ਕਰਮਕਾਂਡ ਪਖੰਡ ਸੀ, ਹਜ਼ਾਰਾਂ ਸਾਲਾਂ ਤੋਂ ਜਾਤ ਪ੍ਰਥਾ, ਊਚ ਨੀਚ, ਸੁੱਚ ਭਿੱਟ, ਨਰਕ ਸਵਰਗ, ਇਦਾਂ ਦੇ ਕਰਮਕਾਂਡਾਂ ਵਿੱਚ ਸੰਸਾਰ ਗਰਸਿਆ ਹੋਇਆ ਸੀ। ਵਿਪਰਵਾਦੀ ਜੂਲੇ ਹੇਠਾਂ ਉਹਨਾਂ ਦੀ ਅਗਵਾਈ ਕਰ ਰਿਹਾ ਸੀ ਬਟਾਲੇ ਦਾ ਰਹਿਣ ਵਾਲਾ ਬੀਰਬਲ। ਬੀਰਬਲ ਦਾ ਜਿਹੜਾ ਅੰਦਰ ਦਾ ਸਾੜਾ ਸੀ, ਈਰਖਾ ਸੀ, ਉਹ ਵੀ ਗੁਰੂ ਘਰ ਪ੍ਰਤੀ ਅੱਗ ਉਗਲਦਾ। ਇੱਧਰ ਜਿਹੜੇ ਮੁਤੱਸਬੀ ਕਬਰ ਪੂਜਕ ਸਨ ਤੇ ਇਸਲਾਮ ਦੇ ਦਾਇਰੇ ਵਿੱਚ ਸੰਸਾਰ ਨੂੰ ਲਿਆਉਣਾ ਚਾਹੁੰਦੇ ਸਨ, ਉਹਨਾਂ ਨੂੰ ਜਦੋਂ ਠੱਲ ਪੈਂਦੀ ਹੈ ਤੇ ਇਹ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਸੀ ਸ਼ੇਖ ਅਹਿਮਦ ਸਰਹੰਦੀ ਦੇ ਰਾਹੀਂ, ਮੁਰਤਜ਼ਾ ਖਾਨ ਦੇ ਰਾਹੀਂ ਜਹਾਂਗੀਰ ਬਾਦਸ਼ਾਹ ਕੋਲ ਪਹੁੰਚਦੀਆਂ। ਤੇ ਜਹਾਂਗੀਰ ਬਾਦਸ਼ਾਹ ਆਪਣੀ ਤੁਜਕ ਵਿੱਚ ਲਿਖਦਾ, ਆਪਣੀ ਸਵੈ ਜੀਵਨੀ 'ਚ ਲਿਖਦਾ ਕਿ ਮੈਂ ਕਦੋਂ ਦਾ ਸੋਚ ਰਿਹਾ ਸੀ ਕਿ ਗੁਰੂ ਨਾਨਕ ਦੇ ਘਰ ਨੂੰ ਜਦੋਂ ਨਫ਼ਰਤ ਦੀ ਅੱਗ ਵਿੱਚ ਬਲ ਕੇ ਕਹਿੰਦਾ ਇਹ ਝੂਠ ਦੀ ਦੁਕਾਨ ਹੈ, ਕਿ ਮੈਂ ਸਦਾ ਲਈ ਇਹਨੂੰ ਬੰਦ ਕਰ ਦਿਆਂ। ਹੁਣ ਇਹ ਬੋਲ ਜ਼ਾਹਰ ਕਰਦੇ ਆ ਕਿ ਕਿੰਨਾ ਮੁਤੱਸਬ ਹੈ ਉਹਦੇ ਅੰਦਰ, ਕਿੰਨੀ ਧਾਰਮਿਕ ਕੱਟੜਤਾ ਹੈ, ਕਿੰਨਾ ਫਿਰਕੂਪੁਣਾ ਹੈ। ਤੇ ਫਿਰ ਉਹ ਬਹਾਨਾ ਬਣਾਉਂਦਾ। ਸੱਚੇ ਪਾਤਸ਼ਾਹ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੂੰ ਕੈਦ ਕਰਕੇ ਸ਼ਹੀਦ ਕਰਦਾ, ਜ਼ੁਲਮੋ ਸਿਤਮ ਦੀ ਇੰਤਹਾ ਕਰ ਦਿੰਦਾ ਜੀ। ਸੱਚ ਪੁੱਛੋ ਤੇ ਜਿੰਨਾ ਜ਼ੁਲਮ, ਜਿੰਨਾ ਅਤਿਆਚਾਰ ਸਾਰੀ ਦੁਨੀਆ ਤੇ ਵਸਦੇ ਸਿੱਖਾਂ ਦੇ ਪਿੰਡੇ ਤੇ ਹੋਣਾ ਸੀ, ਉਹਨਾਂ ਅਤਿਆਚਾਰ ਕੱਲੇ ਗੁਰੂ ਅਰਜਨ ਸਾਹਿਬ ਜੀ ਦੇ ਤਨ ਉੱਤੇ ਢਾਇਆ ਗਿਆ। ਪਾਪ ਜਿੰਨਾ ਕਹਿਰ ਸਾਰੇ ਸਿੱਖਾਂ ਤੇ ਵਰਤਣਾ ਸੀ, ਜਿੰਨਾ ਜ਼ੁਲਮੋ ਸਿਤਮ ਕੱਲੇ ਕੱਲੇ ਸਿੱਖ ਦੇ ਪਿੰਡੇ ਉੱਤੇ ਵਰਤਣਾ ਸੀ, ਉਹ ਸਾਰੇ ਦਾ ਸਾਰਾ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਮਹਾਰਾਜ ਦੇ ਪਿੰਡੇ ਉੱਤੇ ਜ਼ੁਲਮ ਢਾਇਆ ਗਿਆ, ਕਹਿਰ ਢਾਇਆ ਗਿਆ। ਅੰਤਾਂ ਦਾ ਤਸ਼ੱਦਦ ਕਰਕੇ, ਤਿਲ ਤਿਲ ਕਰਕੇ, ਸਾੜ ਸਾੜ ਕੇ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਾਂਦਾ। ਆਪ ਜੀ ਜਾਣੂਗਾ, ਤਤੀ ਤਵੀ ਤੇ ਬਿਠਾ, ਸੀਸ ਵਿੱਚ ਰੇਤਾ ਪਾ ਪਾ ਕੇ ਜੋ ਸਿਤਮ ਢਾ ਸਕਦਾ ਸੀ। ਫਿਰ ਛਲਣੀ ਹੋਇਆ ਸਰੀਰ, ਜਿਸਮ ਸੜ ਚੁੱਕਿਆ, ਮਾਸ ਦੀ ਗੰਧ ਆਉਂਦੀ ਹੈ। ਫਿਰ ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀ ਲੋਹ ਤੋਂ ਉਠਾ ਕੇ ਭਰੇ ਬਾਜ਼ਾਰਾਂ ਚੋਂ ਦੀ ਗੁਜ਼ਾਰ ਕੇ ਰਾਵੀ ਦਰਿਆ ਤੇ ਲਿਜਾਇਆ ਜਾਂਦਾ, ਸੱਚੇ ਪਾਤਸ਼ਾਹ ਜੀ ਨੂੰ ਡੁਬੋ ਕੇ ਸ਼ਹੀਦ ਕਰਨ ਲਈ। ਉਹ ਸਭ ਕੁਝ ਦੇ ਪਿੱਛੇ ਮਕਸਦ ਕੀ ਸੀ? ਹਕੂਮਤ ਦੀ ਦਹਿਸ਼ਤਗਰਦੀ। ਦਿੱਲੀ ਦੀ ਉਹ ਹਕੂਮਤ ਜਿਹਨੂੰ ਸਿੱਖੀ ਦਾ ਸੱਚ ਹਜਮ ਨਹੀਂ ਹੁੰਦਾ। ਜੇ ਕੋ ਬੋਲਿਆ ਸੱਚ ਕੂੜਾ ਜਲ ਜਾਵੇ, ਕੁੜਿਆਰੀ ਰੱਜੈ ਕੂੜ ਜਿਉ ਵਿਸਟਾ ਕਾਗ ਖਾਵੇ। ਉਹ ਕਰਮਕਾਂਡੀ ਲੋਕ ਜਿਨ੍ਹਾਂ ਨੂੰ ਗੁਰੂ ਨਾਨਕ ਦਾ ਗਿਆਨ ਭਾ ਨਹੀਂ ਰਿਹਾ। ਸੂਰਜ ਚੜ੍ਹਦਾ, ਦੁਨੀਆ ਦੀ ਹਰ ਸ਼ੈ ਅੱਖਾਂ ਖੋਲ੍ਹਦੀ ਹੈ,
ਪਰ ਇੱਕ ਐਸਾ ਜਾਨਵਰ ਵੀ ਹੈ ਨਾ ਜਿਹਨੂੰ ਸੂਰਜ ਭੌਂਦਾ ਨਹੀਂ, ਤੇ ਜਦੋਂ ਸੂਰਜ ਚੜ੍ਹਦਾ ਤੇ ਉਹ ਅੱਖਾਂ ਮੀਟ ਲੈਂਦਾ ਜੀ। ਕੀ ਕਹਿੰਦੇ ਉਹਨੂੰ ਆਪਾਂ? ਉੱਲੂ ਕਹਿੰਦੇ ਆ। ਹੁਣ ਉਹ ਵੀ ਲੋਕ ਸਨ ਜਿਨ੍ਹਾਂ ਨੂੰ ਗੁਰੂ ਨਾਨਕ ਦੇ ਸੱਚ ਦਾ ਸੂਰਜ ਅੱਖੀਂ ਵੇਖ ਨਹੀਂ ਸੀ ਪਾਉਂਦਾ। ਸਾਰਾ ਜ਼ੁਲਮੋ ਸਿਤਮ ਸੱਚੇ ਪਾਤਸ਼ਾਹ ਦੇ ਪਿੰਡੇ ਤੇ ਢਾ ਕੇ ਜਹਾਂਗੀਰ ਸੋਚਦਾ ਕਿ ਮੈਂ ਇੰਨੀ ਦਹਿਸ਼ਤ ਪੈਦਾ ਕਰ ਦਿਆਂਗਾ ਕਿ ਦੁਨੀਆ ਵਿੱਚ ਕੋਈ ਸਿੱਖ ਬਣਨ ਵਾਸਤੇ ਤਿਆਰ ਨਹੀਂ ਹੋਏਗਾ, ਸਿੱਖੀ ਦਾ ਸੋਮਾ ਸੁੱਕ ਜਾਏਗਾ, ਕਿਉਂਕਿ ਮੈਂ ਖਤਮ ਹੀ ਕਰ ਦਿੱਤਾ, ਮੂਲ ਹੀ ਖਤਮ ਕਰ ਦਿੱਤਾ। ਜਹਾਂਗੀਰ ਇਹ ਸੋਚਦਾ ਕਿ ਮੈਂ ਗੁਰੂ ਅਰਜਨ ਸਾਹਿਬ ਜੀ ਦੇ ਤਨ ਨੂੰ ਜ਼ੁਲਮੋ ਸਿਤਮ ਢਾ ਕੇ ਸ਼ਹੀਦ ਕੀਤਾ, ਲੋਕਾਂ 'ਚ ਦਹਿਸ਼ਤ ਪਏਗੀ ਤੇ ਸਿੱਖੀ ਦਾ ਮੂਲ ਮੁੱਕ ਗਿਆ। ਹੁਣ ਅੱਗੇ ਕੋਈ ਸਿੱਖ ਨਹੀਂ ਬਣੇਗਾ, ਸਿੱਖੀ ਦਾ ਨਾਮੋ ਨਿਸ਼ਾਨ ਸੰਸਾਰ ਤੋਂ ਗਾਇਬ ਹੋ ਜਾਏਗਾ। ਪਰ ਉਹ ਇਹ ਨਹੀਂ ਜਾਣਦਾ ਕਿ ਸਿੱਖੀ ਸਰੀਰ ਕਰਕੇ ਨਹੀਂ ਹੈ, ਸਿੱਖੀ ਸੋਚ ਕਰਕੇ ਹੈ। ਦੁਨੀਆ ਦੇ ਉੱਤੇ ਜਿੰਨੇ ਮਰਜ਼ੀ ਸਰੀਰਾਂ ਨੂੰ ਮੇਟ ਦਿੱਤਾ ਜਾਵੇ, ਗੁਰੂ ਸਾਹਿਬ ਤੋਂ ਲੈ ਕੇ ਗੁਰੂ ਸਾਹਿਬ ਦੇ ਸਿੱਖਾਂ ਤੱਕ, ਗੁਰੂ ਕਾਲ ਤੋਂ ਲੈ ਕੇ ਸਦੀਵ ਕਾਲ ਤੱਕ ਜਿੰਨੇ ਮਰਜ਼ੀ ਸਰੀਰਾਂ ਨੂੰ ਮੇਟ ਦਿੱਤਾ ਜਾਵੇ, ਸਿੱਖੀ ਸੋਚ ਵਿੱਚੋਂ ਪੈਦਾ ਹੁੰਦੀ ਹੈ। ਇਸ ਲਈ ਸਰੀਰ ਮੇਟੇ ਜਾ ਸਕਦੇ ਆ, ਸਿੱਖੀ ਨਹੀਂ ਮੁਕਾਈ ਜਾ ਸਕਦੀ। ਸਿੱਖ ਮਾਰੇ ਜਾ ਸਕਦੇ ਆ, ਸਿੱਖੀ ਨਹੀਂ ਮਾਰੀ ਜਾ ਸਕਦੀ ਜੇ ਸ਼ਬਦ ਦਾ ਚਾਨਣ ਸੀਨੇ 'ਚ ਧੜਕਦਾ। ਜਹਾਂਗੀਰ ਸੋਚਦਾ ਵੀ ਹੁਣ ਖਤਮ ਹੋ ਗਿਆ। ਇੰਨਾ ਖੌਫ ਪੈਦਾ ਕਰ ਦਿੱਤਾ, ਇੰਨਾ ਭੈ ਪੈਦਾ ਕਰ ਦਿੱਤਾ ਕਿ ਹੁਣ ਇਹਨਾਂ ਦੀਆਂ ਅੱਖਾਂ 'ਚੋਂ ਸਹਿਮ ਦਿਸੇਗਾ, ਕੋਈ ਦੁਨੀਆ ਦਾ ਬੰਦਾ ਸਿੱਖ ਬਣਨ ਵਾਸਤੇ ਤਿਆਰ ਨਹੀਂ ਹੋਏਗਾ, ਸਿੱਖੀ ਦਾ ਨਾਮੋ ਨਿਸ਼ਾਨ ਮਿਟ ਜਾਏਗਾ। ਪਰ ਅਚਰਜ ਹੋਇਆ, ਕਰਾਮਾਤ ਹੋਈ ਸਾਧ ਸੰਗਤ। ਜਿਹੜਾ ਜਹਾਂਗੀਰ ਬਾਦਸ਼ਾਹ ਦਹਿਸ਼ਤ ਪਾਉਣੀ ਚਾਹੁੰਦਾ ਸੀ, ਖੌਫ ਜ਼ਿਆਦਾ ਕਰਨਾ ਚਾਹੁੰਦਾ ਸੀ ਸਿੱਖਾਂ ਨੂੰ ਕਿ ਦੁਨੀਆ 'ਚੋਂ ਸਿੱਖੀ ਮੁੱਕ ਗਈ, ਕੋਈ ਹਾਮੀ ਨਹੀਂ ਭਰੇਗਾ ਕਿ ਮੈਂ ਸਿੱਖ ਹਾਂ, ਉਹ ਕੀ ਵੇਖਦਾ? ਸ਼੍ਰੀ ਅਕਾਲ ਤਖਤ ਦੀ ਰਚਨਾ ਹੋ ਰਹੀ ਹੈ। ਉਧਰ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਜੰਗੀ ਅਭਿਆਸ ਹੋਣ ਲੱਗੇ, ਸ਼ਸਤਰ ਬਣਾਏ ਜਾਣ ਲੱਗੇ। ਇੱਥੇ ਬਹੁਤ ਸਾਰੇ ਭੁਲੇਖਾ ਪਾਉਣ ਵਾਲੇ ਜਾਂ ਭਰਮ ਵਿੱਚ ਪਏ ਹੋਏ ਇਤਿਹਾਸਕਾਰਾਂ ਨੇ ਕਿਹਾ ਸਿੱਖੀ ਵਿੱਚ ਨਵਾਂ ਮੋੜ ਆ ਗਿਆ, ਪਰ ਹਕੀਕਤ ਕੁਝ ਹੋਰ ਹੈ। ਸਾਧ ਸੰਗਤ, ਸਿੱਖੀ 'ਚ ਨਵਾਂ ਮੋੜ ਨਹੀਂ ਆਇਆ। ਜਿਹੜਾ ਬੀਜ ਗੁਰੂ ਨਾਨਕ ਰੂਪ ਵਿੱਚ ਸਿੱਖੀ ਦਾ ਬੀਜਿਆ ਗਿਆ ਸੀ, ਉਹਨੂੰ ਬੂਰ ਲੱਗ ਰਿਹਾ। ਜਿਹੜਾ ਗੁਰੂ ਨੇ ਜਾਚ ਸਿਖਾਈ ਸੀ ਨਾ ਕਿ ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਏ ਸੀ ਸੱਚ ਕੀ ਬੇਲਾ, ਉਸ ਸੱਚ ਦੀ ਸੱਤਿਆ ਪ੍ਰਗਟ ਹੋਣ ਲੱਗੀ। ਇੱਕ ਹੁੰਦੀ ਹੈ ਮੀਰੀ ਦੀ ਤਾਕਤ, ਇੱਕ ਹੁੰਦੀ ਹੈ ਪੀਰੀ ਦੀ ਤਾਕਤ। ਮੀਰੀ ਦੀ ਤਾਕਤ ਹੈ ਤਾਕਤ ਦਾ ਸੱਚ, ਪੀਰੀ ਦੀ ਤਾਕਤ ਹੈ ਸੱਚ ਦੀ ਤਾਕਤ। ਇਸ ਗੱਲ ਨੂੰ ਸਮਝ ਲਿਓ। ਮੇਰੇ ਗੁਰੂ ਨੇ ਸੱਚ ਦੀ ਤਾਕਤ ਨੂੰ ਇੰਨਾ ਦ੍ਰਿੜ ਕੀਤਾ ਕਿ ਉਸ ਤਾਕਤ ਦਾ ਸੱਚ ਦੁਨੀਆ ਨੂੰ ਦਿਸਣ ਲੱਗ ਪਿਆ। ਇਹ ਮੀਰੀ ਪੀਰੀ ਦਾ ਸਿਧਾਂਤ ਹੈ। ਕਮਾਲ ਹੋ ਗਈ। ਜਹਾਂਗੀਰ ਸੋਚਦਾ ਇੰਨੀ ਦਹਿਸ਼ਤ ਪਾ ਦਿਆਂਗਾ, ਸਿੱਖੀ ਦਾ ਨਾਮੋ ਨਿਸ਼ਾਨ ਮਿਟ ਜਾਏਗਾ। ਦਿੱਲੀ ਦੇ ਤਖਤ ਦੀ ਤਾਬਿਆਦਾਰੀ ਛੱਡ ਕੇ ਸਮੁੱਚਾ ਸਿੱਖ ਪੰਥ ਅਕਾਲ ਤਖਤ ਦੀ ਛਤਰ ਛਾਇਆ ਹੇਠ ਆ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ, ਸ਼੍ਰੀ ਅਕਾਲ ਤਖਤ ਸਾਹਿਬ ਦਾ ਸੰਦੇਸ਼, ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਉਣ ਵਾਲਾ ਹਰ ਹੁਕਮ ਜਿਹੜਾ ਅੱਜ ਤੱਕ ਸਿੱਖ ਸਿਰ ਝੁਕਾ ਕੇ ਗੁਰੂ ਸਿਧਾਂਤਾਂ ਦੀ ਰੋਸ਼ਨੀ ਵਿੱਚ ਮੰਨਦਾ ਹੁੰਦਾ। ਦੂਸਰੇ ਪਾਸੇ ਜੰਗੀ ਮਸ਼ਕਾਂ ਹੋਣ ਲੱਗੀਆਂ, ਸੋਹਣੇ ਘੋੜੇ ਗੁਰੂ ਦੀ ਭੇਟਾ ਹੋਣ ਲੱਗੇ, ਜਵਾਨੀਆਂ ਗੁਰੂ ਨੂੰ ਅਰਪਣ ਹੋਣ ਲੱਗੀਆਂ, ਬਾਹੂ ਬਲ ਵਧਣ ਲੱਗਾ। ਇੰਨੀ ਚੜ੍ਹਦੀ ਕਲਾ ਕਿ ਜਿਹੜਾ ਦਹਿਸ਼ਤ ਵਿੱਚ ਪਾਉਣਾ ਚਾਹੁੰਦਾ ਸੀ ਨਾ ਬਾਦਸ਼ਾਹ, ਉਹ ਖੌਫ ਜ਼ਦਾ ਹੋ ਗਿਆ। ਤੇ ਜਿਸ ਤਰ੍ਹਾਂ ਬਹਾਨਾ ਬਣਾ ਕੇ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਦਾ, ਉਹ ਵੀ ਬਹਾਨਾ ਬਣਾ ਕੇ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੀ ਕੈਦ ਵਿੱਚ ਪਹੁੰਚਾਉਂਦਾ। ਉਹ ਕਿਲਾ, ਉਹ ਕੈਦ ਜਿਹੜਾ ਮੈਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਕਿ ਜਿਹਨੂੰ ਅੱਜ ਵੀ ਵੇਖੋਗੇ ਤੇ ਐਦਾਂ ਲੱਗਦਾ ਜਿਵੇਂ ਮੌਤ ਦਾ ਮੰਜ਼ਰ ਦਿਸ ਰਿਹਾ ਹੋਵੇ। ਇੰਨਾ ਭਿਆਨਕ ਖੌਫਨਾਕ ਕਿਲਾ, ਜਿਹਦੇ ਅੰਦਰ ਜਾਣ ਵਾਲਾ ਕਦੀ ਫਿਰ ਜਿਉਂਦਾ ਵਾਪਸ ਨਹੀਂ ਸੀ ਬਾਹਰ ਆਉਂਦਾ, ਕਿਉਂਕਿ ਉੱਥੇ ਇੱਕ ਤੇ ਕਿਲੇ ਦੀਆਂ ਕੰਧਾਂ ਏਡੀਆਂ ਮਜ਼ਬੂਤ ਨੇ ਤੇ ਕੋਈ ਦਾਦ ਫਰਿਆਦ ਨਹੀਂ, ਕੋਈ ਸੁਣਵਾਈ ਨਹੀਂ। ਦੂਸਰਾ, ਉੱਥੇ ਖਾਣਾ ਇਦਾਂ ਦਾ ਦਿੱਤਾ ਜਾਂਦਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਤੇ ਪੁਸ਼ਾਕਾਂ ਵੀ ਇਦਾਂ ਦਾ ਦੇਣ ਦਾ ਯਤਨ ਕੀਤਾ ਕਿ ਜਿਸ ਵਸਤਰ ਨੂੰ ਪਾ ਕੇ ਚਮੜੀ ਦੇ ਉੱਤੇ ਜ਼ਹਿਰ ਦਾ ਅਸਰ ਹੋ ਜਾਏ। ਭੋਜਨ ਇਦਾਂ ਦਾ ਦਿੱਤਾ ਜਾਂਦਾ, ਸਲੋ ਪੋਇਜ਼ਨ, ਜਿਹਦੇ ਨਾਲ ਹੌਲੀ ਹੌਲੀ ਮੌਤ ਹੋ ਜਾਏ। ਪਰ ਗੁਰੂ ਕੇ ਪਿਆਰੇ ਸਿੱਖਾਂ ਨੇ ਕਿਰਤ ਕਰਕੇ ਅੰਦਰ ਪ੍ਰਸ਼ਾਦਾ ਪਹੁੰਚਾਇਆ।
ਹਰੀਦਾਸ ਦਰੋਗੇ ਵਰਗਾ ਗੁਰੂ ਕਾ ਸ਼ਰਧਾਲੂ ਉਹ ਮਹਾਰਾਜ ਨੂੰ ਪੁਸ਼ਾਕਾਂ ਨਹੀਂ ਪਾਉਣ ਦਿੰਦਾ। ਕਮਾਲ ਹੋ ਗਈ ਸਾਧ ਸੰਗਤ। ਜਹਾਂਗੀਰ ਬਾਦਸ਼ਾਹ ਅਸਲ ਵਿੱਚ ਹਾਕਮ ਜਦੋਂ ਨਿਆਂ ਛੱਡ ਦਿੰਦਾ, ਇਨਸਾਫ ਛੱਡ ਦਿੰਦਾ, ਆਪਣਾ ਧਰਮ ਛੱਡ ਦਿੰਦਾ, ਬੜਾ ਚੰਗਾ ਰੁਤਬਾ ਹੈ ਰਾਜੇ ਦਾ। ਰਾਜੇ ਚੁਲੀ ਨਿਆਉ ਕੀ ਧਰਮ ਹੈ ਰਾਜੇ ਦਾ। ਰਾਜੇ ਨੂੰ ਕਦੀ ਮਾਂ ਬਾਪ ਮੰਨਿਆ ਜਾਂਦਾ ਦੇਸ਼ ਦਾ, ਪਰ ਜਦੋਂ ਰਾਜਾ ਦਹਿਸ਼ਤਗਰਦ ਹੋ ਜੇ ਨਾ, ਫਿਰ ਉਹ ਜ਼ੁਲਮ ਦਾ ਦੂਜਾ ਰੂਪ ਬਣ ਜਾਂਦਾ। ਉਹ ਦੈਂਤ ਦਾ ਰੂਪ ਧਾਰਨ ਕਰ ਲੈਂਦਾ, ਜਿਹੜਾ ਦੇਵਤੇ ਦਾ ਕਰਮ ਕਰਨਾ ਸੀ ਜਿਹਨੇ। ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਡਰਾਉਣਾ ਚਾਹੁੰਦਾ, ਸਿੱਖਾਂ ਨੂੰ ਡਰਾਉਣਾ ਚਾਹੁੰਦਾ, ਪਰ ਕਮਾਲ ਹੈ ਸਿੱਖਾਂ ਦੇ ਅੰਦਰ ਸ਼ਬਦ ਦਾ ਜਾਦੂ ਵਰਤਦਾ ਨਾ, ਜਿਹੜਾ ਡੋਲਣ ਨਹੀਂ ਦਿੰਦਾ। ਉਧਰ ਭਾਈ ਜੇਠਾ ਜੀ ਵਰਗੇ ਗੁਰਸਿੱਖ, ਭਾਈ ਪੈੜਾ ਜੀ ਵਰਗੇ ਗੁਰਸਿੱਖ ਤਤਪਰ ਨੇ। ਇੱਧਰ ਬਾਬਾ ਬੁੱਢਾ ਜੀ ਨੇ ਸਿੱਖਾਂ ਦੇ ਅੰਦਰ ਕੈਸੀ ਚੇਤਨਾ ਪੈਦਾ ਕੀਤੀ ਸਾਧ ਸੰਗਤ। ਜਹਾਂਗੀਰ ਸੋਚ ਰਿਹਾ ਕਿ ਮੈਂ ਪਹਿਲਾਂ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕੀਤਾ, ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਲੇ ਦੇ ਅੰਦਰੋਂ ਕਦੀ ਬਾਹਰ ਨਹੀਂ ਨਿਕਲਣ ਦਿਆਂਗਾ, ਤੇ ਜਦੋਂ ਗੁਰੂ ਨਾਲੋਂ ਸਿੱਖਾਂ ਦਾ ਨਾਤਾ ਟੁੱਟ ਜਾਏਗਾ, ਸਿੱਖੀ ਆਪੇ ਖਤਮ ਹੋ ਜਾਏਗੀ। ਪਰ ਬਾਬਾ ਬੁੱਢਾ ਜੀ ਵਰਗੇ ਸਿਆਣੇ ਆਗੂ, ਭਾਈ ਗੁਰਦਾਸ ਜੀ ਵਰਗੇ ਸੰਜੀਦਾ ਮੁਖੀ ਜਿਹੜੇ ਸਨ, ਉਹ ਇਹ ਗੱਲ ਸਮਝਦੇ ਨੇ ਕਿ ਸਿੱਖਾਂ ਦਾ ਨਾਤਾ ਕਾਹਦੇ ਆਸਰੇ ਜੁੜਦਾ ਹੈ? ਸ਼ਬਦ ਦੇ ਆਸਰੇ। ਸਿੱਖਾਂ ਨੂੰ ਹਕੂਮਤ ਦੇ ਖੌਫ ਤੋਂ ਕੌਣ ਬਚਾ ਸਕਦਾ ਹੈ? ਸਿੱਖਾਂ ਦੇ ਅੰਦਰ ਜ਼ੁਲਮ ਵਿਰੁੱਧ ਜੂਝਣ ਦੀ ਸ਼ਕਤੀ ਕੌਣ ਪੈਦਾ ਕਰ ਸਕਦਾ? ਗੁਰੂ ਦਾ ਸ਼ਬਦ। ਤੇ ਬਾਬਾ ਬੁੱਢਾ ਜੀ ਨੇ ਕਮਾਲ ਕਰ ਦਿੱਤੀ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼ਬਦੀ ਜਥੇ ਤੁਰਨੇ, ਗਵਾਲੀਅਰ ਦੇ ਕਿਲੇ ਤੱਕ ਪਹੁੰਚਣੇ, ਸ਼ਬਦ ਗਾਇਨ ਕਰਦਿਆਂ ਕਰਦਿਆਂ ਪਰਿਕਰਮਾ ਕਰਨੀਆਂ, ਨਮਸਕਾਰ ਕਰਨੀ ਤੇ ਸ਼ਬਦ ਪੜ੍ਹਦਿਆਂ ਵਾਪਸ ਆਉਣਾ। ਜਿਹੜੇ ਸਿੱਖ ਉਂਗਲਾਂ ਤੇ ਗਿਣੇ ਜਾਣ ਵਾਲੀ ਗਿਣਤੀ 'ਚ ਤੁਰਦੇ ਸੀ ਤੇ ਗਵਾਲੀਅਰ ਤੋਂ ਪਰਤਦਿਆਂ ਤੱਕ ਫਿਰ ਉਹ ਸੈਂਕੜੇ ਤੇ ਹਜ਼ਾਰਾਂ ਦੀ ਗਿਣਤੀ 'ਚ ਹੋ ਜਾਂਦੇ ਸੀ। ਇਹ ਸੀ ਚੇਤਨਾ। ਕਮਾਲ ਕਰ ਦਿੱਤੀ ਜੀ। ਗੁਰੂ ਸਾਹਿਬ ਦੇ ਸਰੀਰ ਕਰਕੇ ਦੀਦਾਰ ਨਹੀਂ ਹੋ ਰਹੇ, ਪਰ ਬਾਬਾ ਬੁੱਢਾ ਜੀ ਵਰਗੇ ਗੁਰੂ ਘਰ ਦੇ ਗ੍ਰੰਥੀ ਨੇ ਸਿੱਖਾਂ 'ਚੋਂ ਚੇਤਨਾ ਨਹੀਂ ਮਰਨ ਦਿੱਤੀ। ਸਾਨੂੰ ਸਮਝ ਆਏਗੀ ਕਿ ਗ੍ਰੰਥੀ ਦਾ ਯੋਗਦਾਨ ਕੀ ਹੁੰਦਾ ਹੈ। ਕੱਲਾ ਗੁਰੂ ਸਾਹਿਬ ਦੇ ਰੁਮਾਲੇ ਬਦਲਨੇ ਨਹੀਂ ਸਾਧ ਸੰਗਤ, ਸਿੱਖਾਂ ਦੇ ਅੰਦਰ ਚੇਤਨ ਸਤਾ ਨੂੰ ਜਿੰਦਾ ਰੱਖਣਾ, ਸਿੱਖਾਂ ਦੀ ਸੁਰਤ ਨੂੰ ਗੁਰੂ ਸ਼ਬਦ ਨਾਲ ਜੋੜ ਕੇ ਰੱਖਣਾ, ਵਕਤ ਦੀਆਂ ਹਕੂਮਤਾਂ ਦੇ ਭੈ ਤੋਂ ਮੁਕਤ ਕਰਕੇ ਰੱਖਣਾ, ਤੇ ਕਰਮਕਾਂਡ ਦੇ ਖਾਰੇ ਸਮੁੰਦਰ 'ਚ ਡੁੱਬਣ ਤੋਂ ਬਚਾਉਣਾ। ਬਹੁਤ ਕੁਝ ਸਿਖਾਉਂਦਾ ਸਾਨੂੰ ਸਾਡਾ ਇਤਿਹਾਸ। ਉਹ ਵੱਖਰੀ ਗੱਲ ਹੈ ਕਿ ਸਾਨੂੰ ਸਿਰਫ ਦੀਵੇ ਜਗਾਉਣੇ ਤੇ ਪਟਾਕੇ ਚਲਾਉਣੇ ਆਉਂਦੇ ਆ। ਜਿਹੜੀ ਸਾਨੂੰ ਸਿੱਖਿਆ ਦੇ ਰਿਹਾ ਇਤਿਹਾਸ, ਉਹਨੂੰ ਅਸੀਂ ਸਮਝਣ ਤੇ ਵਿਚਾਰਨ ਦਾ ਯਤਨ ਬਹੁਤ ਘੱਟ ਕਰ ਰਹੇ ਹਾਂ। ਬਾਬਾ ਬੁੱਢਾ ਜੀ ਨੇ ਐਸੀ ਚੇਤਨ ਸਤਾ ਸਿੱਖਾਂ ਦੇ ਅੰਦਰ ਪੈਦਾ ਕੀਤੀ। ਸਿੱਖਾਂ ਦਾ ਦਿਨ ਰਾਤ ਜਾਗਣਾ, ਜਿਨ੍ਹਾਂ ਨੂੰ ਭੈ ਭੀਤ ਕਰਨਾ ਚਾਹੁੰਦਾ ਸੀ ਬਾਦਸ਼ਾਹ, ਉਹ ਆਪ ਭੈ ਭੀਤ ਹੋ ਗਿਆ। ਭਾਈ ਜੇਠਾ ਜੀ ਵਰਗੇ ਸਿੱਖਾਂ ਦਾ ਖੌਫ ਸਤਾਉਣ ਲੱਗਾ। ਸਿੱਖਾਂ ਦੇ ਰੋਹ ਦੇ ਅੱਗੇ ਜਹਾਂਗੀਰ ਨੂੰ ਕਾਂਬਾ ਛੜਨ ਲੱਗਾ। ਤੇ ਫਿਰ ਲੰਬੇਰਾ ਇਤਿਹਾਸ ਹੈ, ਮੈਂ ਆਪਣੇ ਸਮੇਂ ਦੀ ਸੀਮਾ 'ਚ ਸਮਾਪਤੀ ਕਰਾਂ। ਫਿਰ ਓੜ ਇੱਕ ਦਿਨ ਉਹ ਆਉਂਦਾ ਕਿ ਜਦੋਂ ਹਰ ਹੀਲਾ ਅਸਫਲ ਹੋ ਜਾਂਦਾ, ਦਿਨ ਪ੍ਰਤੀ ਦਿਨ ਪੰਜਾਬ ਦੀ ਧਰਤੀ, ਜਿੱਥੇ ਗੈਰਤ ਦਾ ਬੀਜ ਬੀਜਿਆ ਗੁਰੂ ਨਾਨਕ ਸਾਹਿਬ ਨੇ, ਜਿਨ੍ਹਾਂ ਨੂੰ ਸਰ ਮੁਹੰਮਦ ਇਕਬਾਲ ਕਹਿੰਦਾ, ਫਿਰ ਉੱਠੀ ਤੌਹੀਦਗੀ ਆਖਰ ਪੰਜਾਬ ਸੇ, ਹਿੰਦ ਕੋ ਜਗਾਇਆ ਇੱਕ ਮਰਦੇ ਕਾਮਲ ਨੇ ख्वाब ਸੇ। ਜੇ ਕੋਈ ਜਗਾਉਣ ਵਾਲਾ ਸੀ ਤੇ ਗੁਰੂ ਨਾਨਕ ਦਾ ਸ਼ਬਦ ਸੀ। ਉਸ ਗੈਰਤਮੰਦ ਧਰਤੀ ਦੇ ਅੰਦਰ ਇੰਨਾ ਜਜ਼ਬਾ ਜਾਗਿਆ ਕਿ ਜਹਾਂਗੀਰ ਬਾਦਸ਼ਾਹ ਨੂੰ ਫੈਸਲਾ ਬਦਲਣਾ ਪਿਆ। ਭੈ ਭੀਤ ਹੋਇਆ ਜਿਹੜਾ ਦੂਜਿਆਂ ਨੂੰ ਡਰਾਉਣ ਵਾਲਾ ਸੀ। ਸਿੱਖਾਂ ਦੀ ਚੇਤਨਾ ਅੱਗੇ, ਸਿੱਖਾਂ ਦੇ ਰੋਹ ਅੱਗੇ, ਸਿੱਖਾਂ ਦੇ ਜਜ਼ਬੇ ਦੇ ਅੱਗੇ। ਤੇ ਫਿਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਛੱਡਣ ਦਾ ਇਹ ਕੌਲ ਕਰਦਾ, ਬੇਨਤੀ ਕਰਦਾ। ਤੇ ਮੇਰੇ ਦੀਨ ਦਿਆਲ ਸੱਚੇ ਪਾਤਸ਼ਾਹ ਕਹਿੰਦੇ ਨੇ, ਨਹੀਂ, ਅਸੀਂ ਇਕੱਲੇ ਨਹੀਂ ਜਾਵਾਂਗੇ। ਜਿਹੜੇ 52 ਰਾਜੇ ਕੈਦ ਮੌਤ ਨੂੰ ਤਿਲ ਤਿਲ ਕਰਕੇ ਉਡੀਕ ਰਹੇ ਸਨ, ਤਿਲ ਤਿਲ ਕਰਕੇ ਮਰ ਰਹੇ ਸਨ, ਉਹਨਾਂ ਦਾ ਕੋਈ ਸਹਾਰਾ ਨਹੀਂ ਸੀ। ਤੁਸੀਂ ਸ਼ਬਦ ਸੁਣ ਰਹੇ ਸੀ, ਗਈ ਬਹੋੜ ਬੰਦੀ ਛੋੜ। ਇਹ ਸ਼ਬਦ ਦੇ ਅਰਥ ਬੜੇ ਪਿਆਰੇ ਨੇ। ਗਈ ਹੋਈ ਸਤਾ ਨੂੰ ਵਾਪਸ ਦਵਾ ਦਿਓ, ਗਈ ਹੋਈ ਬਹੋੜ ਪਏ ਫਿਰ ਮੁੜ ਪਵੇ। ਹੇ ਬੰਧਨ ਕੱਟਣ ਵਾਲੇ ਪਾਤਸ਼ਾਹ, ਮੇਰੀ ਗਈ ਹੋਈ ਜਿਹੜੀ ਆਤਮਕ ਅਵਸਥਾ ਸੀ, ਮੇਰੀ ਗਈ ਹੋਈ ਜਿਹੜੀ ਸਤਾ ਸੀ, ਉਹ ਵਾਪਸ ਆ ਜਾਏ। ਮੈਂ ਤੇਰੇ ਚਰਨਾਂ 'ਚ ਜੋਦੜੀ ਕਰਦਾ। ਹੁਣ ਉਹਨਾਂ ਨੇ ਵੀ ਤਰਲਾ ਲਿਆ,
ਕਹਿੰਦੇ ਮਾਲਕ ਜੀ ਤੁਸੀਂ ਇੱਥੇ ਸੀ, ਇਹ ਜੇਲ੍ਹ ਸੱਚਖੰਡ ਬਣੀ ਹੋਈ ਸੀ, ਤੁਸੀਂ ਇੱਥੇ ਸੀ, ਸਾਡੇ ਅੰਦਰੋਂ ਮੌਤ ਦਾ ਭੈ ਮੁੱਕ ਗਿਆ ਸੀ, ਤੁਸੀਂ ਇੱਥੇ ਸੀ, ਸਾਨੂੰ ਜ਼ੁਲਮ ਦੇ ਜ਼ਾਲਮ ਦੇ ਜ਼ੁਲਮ ਦਾ ਖੌਫ ਨਹੀਂ ਸੀ ਸਤਾਉਂਦਾ, ਤੇ ਜੇ ਤੁਸੀਂ ਚਲੇ ਜਾਓਗੇ ਅਸੀਂ ਉਸੇ ਦਿਨ ਹੀ ਮਰਨ ਹੋ ਜਾਏਗਾ ਸਾਡਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਲਾਨ ਕੀਤਾ ਕਿ ਅਸੀਂ ਤਾਂ ਬਾਹਰ ਜਾਵਾਂਗੇ ਜੇ ਇਹਨਾਂ ਨੂੰ ਵੀ ਬਾਹਰ ਛੱਡਿਆ ਜਾਵੇ। ਇਹ ਹੈ ਮੇਰੇ ਗੁਰੂ ਦਾ ਪਰਉਪਕਾਰ, ਇਹ ਹੈ ਮੇਰੇ ਗੁਰੂ ਦਾ ਨਿਆਂ। ਇਹ ਦਿਹਾੜਾ ਸੱਚ ਪੁੱਛੋ ਕਰੁਣਾ ਦਾ, ਕਠੋਰਤਾ ਨੂੰ ਜਿੱਤਣ ਦਾ ਦਿਨ ਹੈ। ਵਧਾਈਆਂ ਦੇਣ ਨਾਲ ਨਹੀਂ ਸਰਨਾ। ਉਹੀ ਕਠੋਰਤਾ ਜਿਹੜੀ ਜਹਾਂਗੀਰ ਵਾਲੀ ਸੀ, ਉਹ ਅੱਜ ਦਾ ਹਾਕਮ ਆਪਣੇ ਸੀਨੇ 'ਚ ਲੈ ਕੇ ਬਿਨਾਂ ਦੋਸ਼ ਤੋਂ ਜੇਲ੍ਹਾਂ ਦੇ ਅੰਦਰ ਡੱਕੀ ਫਿਰਦਾ। ਤੇ ਜੇ ਕਹੀਏ ਵੀ ਅਸੀਂ ਵਧਾਈਆਂ ਦੇ ਕੇ ਕਿਸੇ ਦੀ ਹਮਦਰਦੀ ਲੈ ਲਵਾਂਗੇ, ਇਹ ਵਾਜਬ ਨਹੀਂ ਹੈ। ਸਾਧ ਸੰਗਤ, ਗੁਰੂ ਸਾਹਿਬ ਜੀ ਕਰੁਣਾ ਦੀ ਮੂਰਤ ਨੇ। ਇਹ ਅਰਥ ਨਹੀਂ ਹੈ ਕਿ ਇਹ ਪਹਾੜੀ ਰਾਜੇ ਹਰੀ ਹਰੀ ਕਹਿੰਦੇ ਨੇ ਕਿ ਭਗਵਾਨ ਭਗਵਾਨ ਕਹਿੰਦੇ ਨੇ। ਇਹਨਾਂ ਦਾ ਧਾਰਮਿਕ ਅਕੀਦਾ ਕੀ ਹੈ, ਇਹ ਆਪਣੇ ਧਰਮ ਨੂੰ ਛੱਡ ਕੇ ਸਿੱਖੀ ਅਖਤਿਆਰ ਕਰਦੇ ਨੇ ਕਿ ਨਹੀਂ ਕਰਦੇ, ਇਹ ਕੋਈ ਪੈਮਾਨਾ ਨਹੀਂ ਹੈ। ਸਾਧ ਸੰਗਤ, ਗੁਰੂ ਨੇ ਸਾਨੂੰ ਕੀ ਸਿਖਾਇਆ ਅੱਜ ਦੇ ਦਿਨ, ਕਿ ਸਿੱਖ ਆਪਣੇ ਸੁਭਾਅ ਨੂੰ ਨਹੀਂ ਤਿਆਗਦਾ, ਅਗਲੇ ਪਾਸੇ ਭਾਵੇਂ ਕੋਈ ਕਿਸੇ ਵੀ ਅਕੀਦੇ ਦਾ ਮਨੁੱਖ ਹੋਵੇ। ਤੇ ਮਹਾਰਾਜ ਨੇ ਕਿਹਾ ਅਸੀਂ ਬਾਹਰ ਨਹੀਂ ਜਾਵਾਂਗੇ, ਇਹ ਛੁੱਟਣਗੇ ਤੇ ਅਸੀਂ ਜਾਵਾਂਗੇ। ਜਹਾਂਗੀਰ ਬਾਦਸ਼ਾਹ ਕਹਿਣ ਲੱਗਾ ਚਲੋ ਓਨੇ ਕੁ ਛੱਡ ਦਿਆਂਗੇ ਜਿੰਨੇ ਕਿ ਤੁਹਾਡਾ ਪੱਲਾ ਫੜ ਲੈਣਗੇ। ਤੇ ਕਿੰਨਿਆਂ ਨੇ ਪੱਲਾ ਫੜਿਆ ਜੀ? ਅਸੀਂ ਕਹਿੰਦੇ ਹਾਂ 52 ਨੇ। ਬਹੁਤ ਵੱਡਾ ਭੁਲੇਖਾ ਸਾਡਾ। ਸਾਧ ਸੰਗਤ, ਗੁਰੂ ਦਾ ਬਿਰਦ 52 ਨੂੰ ਛਡਾਉਣਾ ਨਹੀਂ ਹੈ। ਸਾਧ ਸੰਗਤ, ਗੁਰੂ ਦਾ ਬਿਰਦ ਜਿੰਨੇ ਵੀ ਗੁਰੂ ਦਾ ਲੜ ਫੜਿਆ ਨਾ, ਇੱਕ ਗੱਲ ਚੇਤੇ 'ਚ ਰੱਖਣਾ, ਇਹ ਦਿਹਾੜਾ ਸਿਰਫ ਉਦਣ ਨਹੀਂ ਮੁੱਕ ਗਿਆ ਵੀ ਜਿੱਦਣ ਗੁਰੂ ਨੇ 52 ਛਡਾਏ ਸੀ। ਗੁਰੂ ਦਾ ਬਿਰਦ ਸਦਾ ਕਾਇਮ ਹੈ। ਗੁਰੂ ਕਦੀ ਵੀ ਆਪਣਾ ਸੁਭਾਅ ਨਹੀਂ ਬਦਲਦਾ, ਬਿਰਦ ਨਹੀਂ ਬਦਲਦਾ। ਜਦੋਂ ਵੀ ਗੁਰੂ ਦੇ ਲੜ ਲੱਗੇਗਾ, ਗੁਰੂ ਬੰਧਨ ਕੱਟਣ ਵਾਲਾ ਹੈ ਤੇ ਉਹ ਅੱਜ ਵੀ ਕੱਟਦਾ, ਉਹਨੇ ਉਦਣ ਵੀ ਕੱਟੇ ਸੀ। ਤੂੰ ਅਰਦਾਸ ਕਰਕੇ ਵੇਖ, ਤੂੰ ਜੋਦੜੀ ਕਰਕੇ ਵੇਖ ਕੇ ਹੇ ਸੱਚੇ ਪਾਤਸ਼ਾਹ ਮੈਨੂੰ ਵੀ ਆਪਣਾ ਪੱਲਾ ਫੜਾਓ ਤਾਂ ਕਿ ਮੇਰੇ ਬੰਧਨ ਕੱਟੇ ਜਾਣ। ਹਾਕਮ ਦੀ ਇਹ ਬਹੁਤ ਵੱਡੀ ਭੁੱਲ ਸੀ। ਉਹ ਕਹਿੰਦਾ ਕਿੰਨਿਆਂ ਕੁ ਨੂੰ ਛਡਾ ਲੈਣਗੇ, ਪਰ ਗੁਰੂ ਦੀ ਪਰਉਪਕਾਰ ਦੀ ਵਿਸ਼ਾਲਤਾ 52 ਤੱਕ ਸੀਮਤ ਨਹੀਂ ਹੈ। ਸਾਰੀ ਕਾਇਨਾਤ ਵੀ ਜਦੋਂ ਗੁਰੂ ਦੇ ਰਾਹ ਤੇ ਤੁਰਦੀ ਹੈ ਗੁਰੂ ਦਾ ਪੱਲਾ ਫੜ ਕੇ, ਤੇ ਫਿਰ ਉਹ ਸਾਰੀ ਕਾਇਨਾਤ ਵੀ ਛੁੱਟ ਸਕਦੀ ਹੈ। ਕਿਉਂਕਿ ਸਤਿਗੁਰ ਜੀ ਦਾ ਬਿਰਦ ਕੀ ਹੈ? ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਇਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਤੇ ਫਿਰ ਗੁਰੂ ਕੀ ਕਰਦਾ ਜੀ? ਜਦੋਂ ਖੋਟੀ ਮਤ ਖਤਮ ਹੁੰਦੀ ਹੈ, ਸਿੱਖ ਗੁਰੂ ਦਾ ਦਿੱਤਾ ਹੋਇਆ ਨਾਮ ਦ੍ਰਿੜ ਕਰ ਲੈਂਦਾ, ਪੱਲਾ ਪਕੜ ਲੈਂਦਾ ਗੁਰੂ ਦਾ, ਤੇ ਫਿਰ ਗੁਰੂ ਦਾ ਬਿਰਦ ਬਣ ਜਾਂਦਾ ਸਤਿਗੁਰ ਸਿੱਖ ਕੇ। ਬੋਲੋ ਨਾ ਸਾਰੇ, ਸਤਿਗੁਰ ਸਿੱਖ ਕੇ ਬੰਧਨ ਕੱਟੈ। ਸਿੱਖ ਕੇ ਬੰਧਨ ਕਾਟੈ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਸਿੱਖ ਕੇ ਬੰਧਨ ਕਾਟੈ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਗੁਰ ਕਾ ਸਿੱਖ ਵਿਕਾਰ ਤੇ ਹਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਗੁਰ ਕਾ ਸਿੱਖ ਵਿਕਾਰ ਤੇ ਹਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਿੱਖ ਕੇ ਬੰਧਨ ਕਾਟੈ, ਸਤਿਗੁਰ ਸਿੱਖ ਕੇ ਬੰਧਨ ਕਾਟੈ।
ਸਿੱਖ ਕੇ ਬੰਧਨ ਕਾਟੈ, ਸਤਿਗੁਰ ਸਿੱਖ ਕੇ ਬੰਧਨ ਕਾਟੈ। ਗੁਰੂ ਦਾ ਬਿਰਦ ਅੱਜ ਵੀ ਕਾਇਮ ਹੈ ਸਾਧ ਸੰਗਤ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਇਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀਏ ਨਾਲ ਸਮਾਰੈ। ਤੇਰੇ ਤੇ ਜੀੜੇ ਦੇ ਕੋਲ ਵਸਦਾ ਗੁਰੂ। ਫਰਕ ਕੀ ਪੈ ਗਿਆ ਸਾਧ ਸੰਗਤ? ਬੰਧਨ ਚ ਫਸ ਗਏ। ਕਿਹੜੇ ਕਿਹੜੇ ਬੰਧਨ ਨੇ ਅੱਜ ਜੀ? ਉਹਨਾਂ ਦੇ ਤੇ ਸੰਗਲ ਵੱਜੇ ਹੋਣਗੇ ਨਾ ਖੁਲਾਲੇ। ਅਸੀਂ ਸੰਗਲਾਂ ਤੋਂ ਬਿਨਾਂ ਬੰਧਨ ਚ ਪਏ ਹੋਏ ਹਾਂ। ਯਾਦ ਰੱਖਣਾ, ਜੇ ਕਿੰਨੇ ਸਾਰੇ ਪਹਿਲੂ ਨੇ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਤੁਸੀਂ ਸਜਗ ਗੁਰਸਿੱਖ ਬੈਠੇ ਹੋ। ਉਹ ਤੇ ਰਾਜਸੀ ਕੈਦੀ ਸਦਵਾਉਂਦੇ ਸੀ ਤੇ ਉਹਨਾਂ ਦੇ ਸਰੀਰ ਨੂੰ ਬੰਨਿਆ ਹੋਇਆ ਸੀ। ਅੱਜ ਬਦਕਿਸਮਤੀ ਪਤਾ ਕੀ ਹੈ? ਸਰੀਰ ਖੁੱਲੇ ਹੀ ਨੇ, ਬਾਹਰ ਤੁਰੇ ਫਿਰਦੇ ਆ, ਸੋਚ ਨੂੰ ਬੰਨਿਆ ਹੋਇਆ। ਵਿਪਰਵਾਦ ਦੇ ਸੰਗਲ 'ਚ ਸੋਚ ਬੱਝੀ ਹੋਈ ਹੈ। ਜਿਹੜੇ ਕਰਮਕਾਂਡ ਪੱਥਰਾਂ ਦੀ ਪੂਜਾ ਕਰਦੇ ਆ ਸੰਸਾਰ ਕਰਦਾ ਸੀ, ਉਹ ਕਰਮਕਾਂਡ ਅਸੀਂ ਗੁਰਦੁਆਰਿਆਂ 'ਚ ਕਰਨੇ ਸ਼ੁਰੂ ਕਰ ਦਿੱਤੇ। ਜਿਹੜੇ ਦੁਸ਼ਕਰਮ ਤੋਂ ਸਾਨੂੰ ਗੁਰੂ ਨੇ ਕੱਢਿਆ ਸੀ, ਉਸੇ ਦੁਸ਼ਕਰਮ 'ਚ ਅਸੀਂ ਫਸ ਗਏ। ਜਿਹੜੇ ਭਰਮ 'ਚੋਂ ਗੁਰੂ ਨੇ ਮੁਕਤ ਕੀਤਾ ਸੀ, ਸਾਡੇ ਬੰਧਨ ਕੱਟ ਕੇ। ਜਿਹੜੀ ਅਗਿਆਨਤਾ 'ਚੋਂ ਮੁਕਤ ਕੀਤਾ ਸੀ, ਬੰਧਨ ਕੱਟ ਕੇ। ਜਿਹੜੀ ਜਾਤ ਪਾਤ 'ਚੋਂ ਮੁਕਤ ਕੀਤਾ ਸੀ, ਬੰਧਨ ਕੱਟ ਕੇ। ਜਿਹੜੀ ਊਚ ਨੀਚ ਸੁੱਚ ਭਿੱਟ ਤੋਂ ਮੁਕਤ ਕੀਤਾ ਸੀ, ਬੰਧਨ ਕੱਟ ਕੇ। ਇੱਕ ਖੰਡੇ ਦੀ ਬਾਟੇ ਦੀ ਪੌਲ ਬਖਸ਼ ਕੇ, ਇੱਕ ਨਿਤਨੇਮ ਬਖਸ਼ ਕੇ, ਇੱਕੋ ਜਿਹੇ ਕਕਾਰ ਬਖਸ਼ ਕੇ ਵਾਸੀ ਆਨੰਦਪੁਰ ਸਾਹਿਬ ਦੇ ਹੋਣ ਦਾ ਮਾਣ ਦਿੱਤਾ। ਮਾਤਾ ਸਾਹਿਬ ਕੌਰ, ਪਿਤਾ ਬੋਲੋ ਨਾ ਸਾਰੇ, ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਸਾਰੇ ਬੰਧਨ ਕੱਟ ਕੇ ਦੁਨੀਆ ਦੇ ਸਿੱਖਾਂ ਨੂੰ ਕਿਹਾ, ਤੁਸੀਂ ਆਨੰਦਪੁਰ ਸਾਹਿਬ ਗੁਰੂ ਦੇ ਵਿਹੜੇ 'ਚ ਖੇਲਦੇ ਗੁਰੂ ਦਾ ਪਰਿਵਾਰ ਹੋ, ਗੁਰੂ ਦੇ ਪੁੱਤਰ ਹੋ। 4 ਪੁੱਤਰ ਕੁਰਬਾਨ ਕਰਕੇ ਇਹ ਬੰਧਨ ਕੱਟਣ ਦੀ ਸਿਖਰ ਸੀ। ਕੋਈ ਬੰਧਨ ਤੁਹਾਨੂੰ ਹੁਣ ਜਕੜ ਨਹੀਂ ਸਕੇਗਾ ਜੇ ਤੁਸੀਂ ਵਾਸੀ ਆਨੰਦਪੁਰ ਹੋ। ਤੇ ਮਹਾਰਾਜ ਕਹਿੰਦੇ, ਮੈਂ ਆਪਣੇ ਬੰਧਨ ਮੁਕਤ ਹੋਣ ਵਾਲੇ ਪੁੱਤਰਾਂ ਨੂੰ ਸਰਟੀਫਿਕੇਟ ਦਿੰਦਾ। ਉਦੋਂ ਤੁਸੀਂ ਮੇਰੇ ਪੁੱਤਰ, ਜਦੋਂ ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚਿਹਰਾ। ਉਦਨ ਬੰਧਨ ਕੱਟਣ ਦਾ ਸਰਟੀਫਿਕੇਟ ਮਿਲਣਾ ਜਦੋਂ ਗੁਰੂ ਦੇ ਬੋਲ ਪੁਗਾਲੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀਂ। ਤੇ ਜੇ ਗੁਰੂ ਨੂੰ ਪੁੱਛੀਏ ਵੀ ਕਿਹੜੀ ਕਿਹੜੀ ਰਹਿਤ ਜੀ, ਕਿਹੜੀ ਕਿਹੜੀ ਰਹਿਤ, ਅਸੀਂ ਤੇ ਇੱਥੇ ਜੇ ਆ ਕੇ ਅੜ ਗਏ ਨਾ ਵੀ ਮੇਰੇ ਵਾਲਾ ਪਾਠ ਲੰਬਾ ਕਿ ਤੇਰੇ ਵਾਲਾ ਪਾਠ ਛੋਟਾ। ਨਹੀਂ, ਪ੍ਰਥਮ ਰਹਿਤ ਜੇ ਜਾਣ ਖੰਡੇ ਕੀ ਪਹੁਲ ਸ਼ਕੈ, ਤੇਰੇ ਬੰਧਨ ਕੱਟੇ ਜਾਣਗੇ। ਗੁਰੂ ਕਹਿ ਰਿਹਾ ਵੀ ਆ ਮੈਂ ਤੇਰੇ ਬੰਧਨ ਕੱਟਣੇ ਚਾਹੁੰਦਾ, ਪਰ ਕਿਸਮਤ ਕਿੰਨੀ ਮਾੜੀ ਹੈ। ਗੁਰੂ ਵਾਲੇ ਪਾਸੇ ਮੂੰਹ ਕਰਨ ਦੀ ਬਜਾਏ ਅਸੀਂ ਬੰਧਨਾਂ ਵਾਲੇ ਪਾਸੇ ਮੂੰਹ ਕਰ ਲਿਆ। ਸਾਧ ਸੰਗਤ, ਕੀ ਜਾਤ ਪਾਤ ਮੁੱਕ ਗਈ ਹੈ? ਕੀ ਧੜਿਆਂ ਦੀ ਵੰਡ ਮੁੱਕ ਗਈ ਸਾਡੇ ਚੋਂ? ਕੀ ਈਰਖਾ ਨਫ਼ਰਤ ਵੈਰ ਮੁੱਕ ਗਿਆ? ਸਾਧ ਸੰਗਤ, ਕੀ ਕਰਮਕਾਂਡ ਮੁੱਕ ਗਏ ਸਾਡੇ ਘਰਾਂ ਚੋਂ? ਵਹਿਮ ਭਰਮ ਮੁੱਕ ਗਏ ਸਾਡੇ ਘਰਾਂ ਚੋਂ? ਬੰਧਨ ਕੱਟਣ ਵਾਲੇ ਸਤਿਗੁਰ ਨੇ ਕਿਹਾ ਸੀ, ਉਦਣ ਸਿੱਖ ਜਿੱਦਣ ਭਰਮ ਭੇਖ ਤੇ ਰਹਿ ਨਿਆਰਾ, ਸੋ ਖਾਲਸਾ ਸਤਿਗੁਰੂ ਹਮਾਰਾ। ਅਸੀਂ ਆਪਣੇ ਪੈਰਾਂ ਨੂੰ ਆਪ ਬੰਨਿਆ ਹੋਇਆ। ਸਾਧ ਸੰਗਤ, ਗੁਰੂ ਨੂੰ ਆਵਾਜ਼ ਦੇ ਕੇ ਕਹਿ ਕਿ ਸੱਚੇ ਪਾਤਸ਼ਾਹ ਮੈਨੂੰ ਵੀ ਪੱਲਾ ਫੜਾ, ਮੈਂ ਅੰਨਾ ਕੁਰਾਏ ਪੈ ਗਿਆ। ਮਹਾਰਾਜ, ਉਹ ਧੰਨ ਸਨ ਜਿਨ੍ਹਾਂ ਨੇ ਤੇਰਾ ਪੱਲਾ ਫੜ ਲਿਆ, ਪਰ ਅਸੀਂ ਕਰਜ਼ਾ ਲਾ ਦਿੱਤਾ, ਅਸੀਂ ਦੀਵੇ ਜਗਾ ਲਏ ਨੇ, ਬਸ ਹੋਰ ਕੀ ਕਰੀਏ? ਅਸੀਂ ਬਰੂਦ ਨੂੰ, ਪਟਾਕਿਆਂ ਨੂੰ ਅੱਗ ਲਾ ਲਈ ਹੈ, ਹੋਰ ਕੀ ਕਰੀਏ? ਇਹਦੇ ਤੋਂ ਵੱਧ ਦੀਵਾਲੀ ਮਨਾ ਲਈਏ, ਚਲੋ ਦੀਵਾਲੀ ਦੀ ਬਜਾਏ ਬੰਦੀ ਛੋੜ ਦਿਵਸ ਕਹਿ ਲਾਂਗੇ, ਠੀਕ ਹੈ ਜੀ, ਜੇ ਬੜੀ ਵੱਡੀ ਗੱਲ ਹੈ ਤੇ। ਨਹੀਂ ਇੱਦਾਂ ਗੁਜ਼ਾਰਾ ਹੋਣਾ। ਸਾਧ ਸੰਗਤ, ਮਾਲਕ ਜੀ ਅੰਨੇ ਹੋ ਕੇ ਕੁਰਾਏ ਪੈ ਗਏ ਆ, ਤੇਰਾ ਪੱਲਾ ਨਹੀਂ ਫੜਿਆ। ਜਿਹੜਾ ਪੱਲਾ ਫੜਦਾ ਉਹਦੇ ਬੰਧਨ ਕੱਟੇ ਜਾਂਦੇ ਆ। ਸੁਨੇਹਾ ਤੇ ਇਹੀ ਸੀ ਨਾ ਜੀ। ਆਪਣੀ ਬਹਿਸ ਨੂੰ ਪਾਸੇ ਰੱਖ ਲਈਏ, ਥਿੱਤਾਂ ਦੀ ਬਹਿਸ, ਤਰੀਕਾਂ ਦੀ ਬਹਿਸ, ਤਰੀਕੇ ਦੀ ਬਹਿਸ,
ਇਹਨੂੰ ਪਾਸੇ ਰੱਖ ਕੇ ਸੱਚੀ ਮੁੱਚੀ ਅੰਦਰੋਂ ਨਿਰਣਾ ਕਰੀਏ ਕਿ ਪੱਲਾ ਫੜ ਲਿਆ ਗੁਰੂ ਦਾ। ਜਿੱਦਣ ਗੁਰੂ ਦਾ ਪੱਲਾ ਫੜਿਆ ਨਾ, ਉਹਦੀ ਨਿਸ਼ਾਨੀ ਪਤਾ ਕੀ ਹੋਣੀ ਹੈ? ਸਗਲ ਦੁਆਰ ਕੋ, ਬੋਲੋ ਸਾਰੇ, ਸਗਲ ਦੁਆਰ ਕੋ ਛੱਡਿਆ ਹੋਇਆ ਕਿ ਫੜਿਆ ਹੋਇਆ? ਦਰ ਦਰ ਦਾ ਪੱਲਾ ਫੜਨ ਵਾਲਾ ਕਦੀ ਜੀਵਨ ਮੁਕਤ ਨਹੀਂ ਹੋ ਸਕਦਾ। ਜੀਵਨ ਮੁਕਤ ਕਰੇ ਉਡੀਨਾ ਮੇਰਾ ਸਤਿਗੁਰੂ ਅੱਜ ਵੀ ਆਪਣੀ ਕਲਾ ਵਰਤਾ ਰਿਹਾ। ਪਰ ਤੂੰ ਪੱਲੇ ਹੀ ਬਹੁਤ ਸਾਰੇ ਫੜੇ ਹੋਏ ਆ। ਮੇਰਾ ਸਾਹਿਬ ਕਹਿੰਦਾ ਸਗਲ ਦੁਆਰ ਕੋ ਛਾੜ ਕੇ ਤੇ ਪਕੜਨਾ ਕੀ ਗਹਿਓ ਤੁਹਾਰੋ ਦੁਆਰ। ਇਹ ਪਕੜਨਾ ਸੀ ਤੇਰੇ ਦਰ ਨੂੰ। ਪਰ ਜਦੋਂ ਅੱਖਾਂ ਤੇ ਪੱਟੀ ਵੱਜੀ ਹੋਵੇ ਨਾ, ਬੰਦਾ ਅੰਨਾ ਹੋਵੇ, ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਫੜਨਾ ਕੀ ਸੀ, ਮੈਂ ਪੱਲਾ ਕਿਹੜਾ ਫੜਨਾ ਸੀ। ਹਮ ਅੰਧਲੇ ਗਿਆਨਹੀਨ ਅਗਿਆਨੀ ਕਿਉਂ ਚਾਲੈ ਮਾਰਗ ਪੰਥਾ। ਹੇ ਸਤਿਗੁਰ ਜੀ, ਅਸੀਂ ਤੇ ਅੰਨੇ ਹਾਂ, ਤੂੰ ਤਰਸ ਕਰ, ਆਪਣਾ ਪੱਲਾ ਫੜਾ। ਅੰਨੇ ਵੀ ਤੇਰਾ ਲੜ ਫੜ ਕੇ ਤੇਰੇ ਮੰਜ਼ਲ ਤੇ ਤੁਰਦੇ, ਤੇਰੇ ਮਾਰਗ ਦੇ ਤੁਰ ਤੇ ਮੁਕਾਮ ਤੇ ਪਹੁੰਚ ਸਕਣ। ਹਮ ਅੰਧਲੇ ਕਉ ਗੁਰ ਅੰਚਲ ਦੀਜੈ। ਆਪਣਾ ਪੱਲਾ ਫੜਾ ਮਹਾਰਾਜ। ਸਾਡੇ 'ਚ ਮਾਣ ਨਹੀਂ ਹੈ, ਸਾਡੇ 'ਚ ਸੱਤਿਆ ਨਹੀਂ ਹੈ, ਸਾਨੂੰ ਸੋਝੀ ਨਹੀਂ ਰਹੀ ਸੱਚੇ ਪਾਤਸ਼ਾਹ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚੱਲੈ ਮਿਲੰਥਾ। ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉਂ ਚਾਲੈ ਗੁਰ ਚਾਲੀ। ਮਾਫ ਕਰਿਓ, ਜਿਨ੍ਹਾਂ ਨੇ ਗੁਰੂ ਦਾ ਪੱਲਾ ਫੜਨਾ ਸੀ, ਉਹਨਾਂ ਨੇ ਆ ਗੁਰੂ ਦੇ ਤਾਜ ਵਾਲਾ ਸਿਰ ਪਤਾ ਨਹੀਂ ਕਿਹਦੇ ਕਿਹਦੇ ਪੈਰਾਂ ਵਿੱਚ ਰੱਖਿਆ ਹੋਇਆ, ਪਤਾ ਨਹੀਂ ਕਿਹਦੇ ਕਿਹਦੇ ਅੱਗੇ ਗਹਿਣੇ ਪਾਇਆ ਹੋਇਆ, ਤੇ ਗਹਿਣੇ ਪਏ ਸਿਰ ਨੂੰ ਅੱਗੇ ਫਿਰ ਕਿਹਦੇ ਅੱਗੇ ਵੇਚ ਦੇਣ, ਉਹ ਇਹ ਵੀ ਨਹੀਂ ਸਾਨੂੰ ਪਤਾ। ਜੋ ਦੁਨੀਆ ਦਾ ਪਖੰਡੀ ਸੀ, ਅਸੀਂ ਗੁਰੂ ਦੇ ਬਰਾਬਰ ਲਿਆ ਕੇ ਬਿਠਾ ਦਿੱਤਾ। ਸਾਧ ਸੰਗਤ, 4 ਟਕੇ ਦੀ ਚੀਜ਼ ਮੁੱਲ ਖਰੀਦ ਕੇ ਲਿਆਓ ਤੁਸੀਂ, ਭਾਵੇਂ ਕੱਪੜੇ ਵਾਲੀ ਦੁਕਾਨ ਤੋਂ ਕੱਪੜੇ ਦਾ ਥਾਨ ਖਰੀਦ ਕੇ ਲਿਆਉਂਦੇ ਹੋ, ਤੇ ਉਹ ਕੱਪੜਾ ਭੇਟਾ ਕਰਕੇ ਵੀ ਕਹਿੰਦੇ ਰੁਮਾਲਾ ਸਾਹਿਬ ਹੈ, ਰੁਮਾਲਾ ਸਾਹਿਬ। ਤੇ ਰੁਮਾਲਾ ਸਾਹਿਬ ਨੂੰ ਕਿਸੇ ਦੇ ਪੈਰਾਂ 'ਚ ਰੱਖ ਦਿਓ। ਜੇ ਕੋਈ ਗੁਸਤਾਖੀ ਕਰੇ ਤੇ ਮੈਨੂੰ ਪਤਾ ਸਿੱਖ ਜਜ਼ਬਾਤੀ ਹੋ ਕੇ ਸਿਰ ਵੱਢ ਦੇਣ ਉਹਦਾ। ਪਰ ਇਹ ਅਧਿਕਾਰ ਕਿਹਨੇ ਦਿੱਤਾ ਵੀ ਜੇ ਭੇਟਾ ਹੋਣ ਵਾਲਾ ਕੱਪੜਾ ਕਿਸੇ ਦੇ ਪੈਰਾਂ 'ਚ ਨਹੀਂ ਰੱਖਿਆ ਜਾ ਸਕਦਾ, ਤੇ ਗੁਰੂ ਨੂੰ ਭੇਟਾ ਹੋਣ ਵਾਲਾ ਸਿਰ ਜੀ ਦੇ ਮਰਜ਼ੀ ਪੈਰਾਂ 'ਚ ਰੱਖ ਦਿਓ। ਇਹਦਾ ਮਤਲਬ ਗੁਰੂ ਦਾ ਪੱਲਾ ਹੀ ਨਹੀਂ ਫੜਿਆ ਅਜੇ ਤੱਕ। ਅਜੇ ਤੱਕ ਕੁਰਾਏ ਪਏ ਭਟਕ ਰਹੇ ਹਾਂ, ਆਸਰੇ ਲੱਭਦੇ ਫਿਰਦੇ ਹਾਂ ਅਸੀਂ। ਹੇ ਸੱਚੇ ਪਾਤਸ਼ਾਹ ਮਹਾਰਾਜ ਜੀ, ਸਾਡਾ ਕੋਈ ਟਿਕਾਣਾ ਨਹੀਂ ਹੈ, ਤੇ ਅਸੀਂ ਅੱਖਾਂ ਤੋਂ ਹੀਣੇ, ਗਿਆਨ ਤੋਂ ਸਖਣੇ ਹੋਏ ਭਟਕਦੇ ਹਾਂ। ਸਾਡੇ ਤੇ ਤਰਸ ਕਰੋ ਸੱਚੇ ਪਾਤਸ਼ਾਹ, ਆਪਣਾ ਪੱਲਾ ਫੜਾ ਦਿਓ। ਦਇਆ ਕਰੇ ਗੁਰੂ ਤੁਹਾਡੇ ਸਾਰਿਆਂ ਦੇ ਉੱਤੇ। ਇੱਕ ਵਾਰੀ ਮੇਰਾ ਜੀ ਕਰਦਾ ਸਾਰੇ ਰਲ ਕੇ ਸਰਦਾਰ 'ਚ ਸ਼ਾਮਲ ਹੋਈਏ। ਦਇਆ ਕਰੇ ਸੁਖ ਦਾਤਾ, ਸਤਿਗੁਰ ਦਇਆ ਕਰੇ ਸੁਖ ਦਾਤਾ। ਦਇਆ ਕਰੇ ਸੁਖ ਦਾਤਾ, ਸਤਿਗੁਰ ਦਇਆ ਕਰੇ ਸੁਖ ਦਾਤਾ। ਹਮ ਲਾਵੈ ਆਪਣ ਪਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ। ਹਮ ਲਾਵੈ ਆਪਣ ਪਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ। ਹਮ ਸਾਨੂੰ ਆਪਣੇ ਪੱਲੇ ਲਾ ਲੈ, ਸਾਨੂੰ ਲੜ ਫੜਾ ਦੇ ਸੱਚੇ ਪਾਤਸ਼ਾਹ ਮਹਾਰਾਜ। ਸ਼੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕਰਕੇ ਮੇਰੇ ਸਤਿਗੁਰੂ ਜੀ ਨੇ ਸਿੱਖਾਂ ਨੂੰ ਦਰ ਦਰ ਦੇ ਉੱਤੇ ਭਟਕਣ ਤੋਂ ਛੁਡਾ ਲਿਆ, ਬਚਾ ਲਿਆ। ਸਿੱਖਾਂ ਦੇ ਧਾਰਮਿਕ ਫੈਸਲੇ, ਸਿੱਖਾਂ ਦੇ ਰਾਜਸੀ ਫੈਸਲੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਹੁੰਦੇ ਸੀ। 1759 ਦੇ ਵਿੱਚ ਅੱਧੀ ਕੌਮ ਸ਼ਹੀਦ ਹੁੰਦੀ ਹੈ, ਅੱਧੀ ਕੌਮ ਫਰਵਰੀ ਦੇ ਮਹੀਨੇ 'ਚ, ਤੇ ਅਕਤੂਬਰ ਦੇ ਮਹੀਨੇ 'ਚ ਦੀਵਾਲੀ ਆਉਂਦੀ ਹੈ। ਤੇ ਇਤਿਹਾਸ ਕਹਿੰਦਾ 60,000 ਦਾ ਇਕੱਠ। ਜਦੋਂ ਸ਼ਹੀਦਾਂ ਦੀ ਗਿਣਤੀ ਗਿਣਦੇ ਆ ਤੇ ਜ਼ਿਕਰ ਆਉਂਦਾ 40,000 ਸਿੱਖ ਸ਼ਹੀਦ ਹੁੰਦਾ ਕੁੱਪਰਹੇੜੇ ਵੱਡੇ ਘੱਲੂਘਾਰੇ 'ਚ। ਅੱਧੀ ਕੌਮ ਇੱਕ ਦਿਨ ਸ਼ਹੀਦ ਹੁੰਦੀ ਹੈ, ਇਹ ਗਿਣਤੀ ਲਿਖਦੇ ਇਤਿਹਾਸਕਾਰ। ਤੇ ਜਦੋਂ ਚੰਦ ਮਹੀਨਿਆਂ ਦੇ ਬਾਅਦ ਫਿਰ ਅਕਤੂਬਰ 'ਚ ਦਰਬਾਰ ਸਾਹਿਬ ਇਕੱਠੇ ਹੁੰਦੇ ਨੇ, ਉਸ ਦਿਨ ਗਿਣਤੀ 60,000 ਕੀ ਸੀ ਜੀ?
ਸਿੱਖੀ ਦਾ ਫੈਲਾਅ। ਤੇ ਦੂਸਰਾ, ਇਤਿਹਾਸਕਾਰ ਇਹ ਕਹਿੰਦੇ ਆ ਵੀ ਹਰ ਸਿੱਖ ਜਿਹੜਾ ਤੁਰ ਸਕਦਾ ਸੀ, ਕੋਈ ਘਰ ਨਹੀਂ ਰਿਹਾ। ਕੌਮੀ ਜਜ਼ਬਿਆਂ ਨਾਲ ਭਰੇ ਹੋਏ, ਮੌਤ ਤੋਂ ਬੇਖੌਫ ਹੋਏ ਸਿੱਖ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਂਡ ਹੇਠਾਂ ਸ਼੍ਰੀ ਅਕਾਲ ਤਖਤ ਸਾਹਿਬ ਇਕੱਠੇ ਹੋ ਗਏ। ਤੇ ਸਿੱਖਾਂ ਦੇ ਇਸ ਜਜ਼ਬੇ ਨੂੰ ਵੇਖ ਕੇ ਅਬਦਾਲੀ ਪੱਤਰ ਭੇਜਦਾ ਕਿ ਮੈਂ ਤੁਹਾਡੇ ਨਾਲ ਸਮਝੌਤਾ ਕਰਨ ਵਾਸਤੇ ਤਿਆਰ ਹਾਂ। ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਦੀਵਾਲੀ ਦੇ ਤਿਉਹਾਰ। ਕੌਮ ਦੇ ਯੋਧੇ ਜਰਨੈਲ ਨੇ ਜਵਾਬ ਦਿੱਤਾ ਸੀ ਉਸ ਵਕਤ ਦੇ ਜ਼ਾਲਮ ਹੁਕਮਰਾਨ ਨੂੰ ਕਿ ਮਲਬਿਆਂ ਦੇ ਢੇਰ ਤੇ ਖੜੇ ਹੋ ਕੇ ਕੌਮਾਂ ਦੇ ਫੈਸਲੇ ਨਹੀਂ ਹੁੰਦੇ, ਸਮਝੌਤੇ ਨਹੀਂ ਹੁੰਦੇ, ਮੈਦਾਨੇ ਜੰਗ ਵਿੱਚ ਟੱਕਰਾਂਗੇ। ਇਹ ਦਿਨ ਕੇਵਲ ਦੀਵੇ ਜਗਾਉਣ ਦਾ ਦਿਨ ਨਹੀਂ, ਕੌਮੀ ਭਵਿੱਖ ਸਿਰਜਣ ਦਾ ਦਿਨ ਹੈ। ਪੰਥ ਇਕੱਠਾ ਹੁੰਦਾ ਸੀ ਸਰਬੱਤ ਖਾਲਸਾ ਦੇ ਰੂਪ ਵਿੱਚ ਦੀਵਾਲੀ ਤੇ, ਵਿਸਾਖੀ ਤੇ ਪੀਜ਼ਿਆਂ ਤੇ ਬਰਗਰਾਂ ਦੇ ਲੰਗਰਾਂ ਵਾਸਤੇ ਨਹੀਂ ਸੀ ਹੁੰਦਾ, ਕੇਵਲ ਪਟਾਕੇ ਚਲਾਉਣ ਵਾਸਤੇ ਨਹੀਂ ਹੁੰਦਾ। ਕਿਹੜੇ ਪਾਸਿਓਂ ਆਉਂਦੇ ਜ਼ਾਲਮ ਦੁਸ਼ਮਣ ਦੇ ਪਟਾਕੇ ਪਾਉਣੇ ਆ, ਇਹ ਸਮਝੌਤੇ ਕੀਤੇ ਜਾਂਦੇ ਸੀ ਬਹਿ ਕੇ। ਭਵਿੱਖ ਦੀ ਪਲਾਨਿੰਗ ਹੁੰਦੀ ਸੀ ਉੱਥੇ ਬੈਠ ਕੇ, ਯੋਜਨਾਵਾਂ ਘੜੀਆਂ ਜਾਂਦੀਆਂ ਸੀ। ਮਾਫ ਕਰਿਓ, ਸਾਡੇ ਇਕੱਠ ਮੇਲੇ ਬਣ ਕੇ ਰਹਿ ਗਏ ਅੱਜ, ਮੇਲੇ ਬਣ ਕੇ। ਮੈਨੂੰ ਖੁਸ਼ੀ ਹੈ ਕਿ ਤੁਸੀਂ ਸੰਜੀਦਗੀ ਦੇ ਨਾਲ ਸਿਰ ਜੋੜ ਕੇ ਬੈਠੇ ਹੋ ਗੁਰਸਿੱਖੋ। ਕੌਮ ਦਾ ਭਵਿੱਖ ਤੁਹਾਡੇ ਹੱਥ ਹੈ। ਇਹ ਜਿਹੜਾ ਯੂਬਾ ਸਿਟੀ ਦਾ ਇੱਕ ਐਡਾ ਵੱਡਾ ਇਕੱਠ ਹੈ ਨਾ, ਜੇ ਥੋੜੇ ਜਿਹੇ ਗੰਭੀਰਤਾ ਦੇ ਨਾਲ ਪੈਰ ਪੁੱਟ ਲਈਏ ਤੇ ਕੌਮ ਦਾ ਭਵਿੱਖ ਸਿਰਜਣ ਦੀ ਸ਼ਕਤੀ ਰੱਖਦਾ ਇਹ ਇਕੱਠ ਵਿਦੇਸ਼ਾਂ ਦੀ ਧਰਤੀ ਤੇ। ਤੁਹਾਡਾ ਇਕੱਠ ਪੰਜਾਬ ਦੀ ਧਰਤੀ ਨੂੰ ਪ੍ਰਭਾਵਿਤ ਕਰ ਸਕਦਾ ਹੈ, ਪਰ ਉਹਦੇ ਵਾਸਤੇ ਬਹੁਤ ਸੰਜੀਦਗੀ ਦੀ ਲੋੜ ਹੈ, ਕੌਮ ਪ੍ਰਸਤੀ ਦੀ ਲੋੜ ਹੈ। ਗੁਰੂ ਕਰੇ ਤੁਸੀਂ ਆਉਣ ਵਾਲੇ ਯੂਥ ਨੂੰ, ਕੌਮ ਦੇ ਵਾਰਸਾਂ ਨੂੰ ਉਸ ਸੰਜੀਦਗੀ ਦਾ ਅਹਿਸਾਸ ਕਰਵਾ ਸਕੋ। ਤੇ ਸਭ ਤੋਂ ਵੱਡੀ ਚੁਣੌਤੀ ਕਿ ਸਾਰੇ ਦਰ ਛੱਡ ਕੇ ਗੁਰੂ ਦੇ ਦਰ ਨਾਲ ਜੁੜ ਜਾਈਏ, ਸਾਰੇ ਲੜ ਛੱਡ ਕੇ ਗੁਰੂ ਦਾ ਲੜ ਫੜੀਏ। ਸਗਲ ਦੁਆਰ ਕੋ ਛੱਡ ਕੇ ਇੱਕ ਵਾਅਦਾ ਕਰ ਲਓ। ਅੱਜ ਮੈਂ ਸਮਝਾਂਗਾ ਦੀਵਾ ਜਗ ਗਿਆ ਤੁਹਾਡੇ ਅੰਦਰ। ਇੱਕ ਵਾਅਦਾ ਕਰੋ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਤੋੜਦਾ ਉਹ ਪੰਥ ਦਾ ਹਿੱਤੂ ਨਹੀਂ ਹੈ, ਦੁਸ਼ਮਣ ਹੈ। ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਬੈਠਾ, ਜਿਨ੍ਹਾਂ ਦਾ ਘਰ ਆਨੰਦਪੁਰ ਸਾਹਿਬ, ਜਿਨ੍ਹਾਂ ਦੀ ਮਾਂ ਮਾਤਾ ਸਾਹਿਬ ਕੌਰ, ਜਿਨ੍ਹਾਂ ਦੇ ਪਿਤਾ ਧੰਨ ਗੁਰੂ ਗੋਬਿੰਦ ਸਿੰਘ। ਤੇ ਜੇ ਕੋਈ ਧੜਿਆਂ ਦੀ ਦਲਦਲ ਵਾਲਾ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ ਤੋੜਨ ਵਾਸਤੇ ਆਉਂਦਾ ਤੇ ਨਿਰਣਾ ਕਰ ਲਓ, ਉਹ ਸਿੱਖੀ ਦਾ ਹਿੱਤੂ ਨਹੀਂ ਹੋ ਸਕਦਾ, ਸਿੱਖੀ ਦਾ ਦੁਸ਼ਮਣ ਹੈ। ਲੜ ਗੁਰੂ ਦਾ ਫੜਨਾ, ਕਿਸੇ ਹੋਰ ਦਾ ਨਾ ਫੜ ਲਿਓ। ਤੇ ਫਿਰ ਗੁਰੂ ਦਾ ਬਿਰਧ ਹੈ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਨਾ। ਉਹ ਆਪਣਾ ਬਿਰਧ ਨਹੀਂ ਤਿਆਗਦਾ। ਬੰਧਨ ਕੱਟੇ ਜਾਣਗੇ, ਬੰਦ ਖਲਾਸੀ ਹੋ ਜਾਏਗੀ, ਨਿੱਜੀ ਤੌਰ ਤੇ ਵੀ ਤੇ ਕੌਮੀ ਤੌਰ ਤੇ ਵੀ ਸਾਧ ਸੰਗਤ, ਕਿਉਂਕਿ ਇਹ ਦੇਣੀ ਆਜ਼ਾਦੀ ਦਾ ਦਿਨ ਹੈ। ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਵਲਵਲੇ ਨੇ ਕੁਝ ਮੈਂ ਤੁਹਾਡੇ ਨਾਲ ਜੋ ਗੁਰੂ ਨੇ ਅਖਵਾਇਆ ਸਾਂਝੇ ਕਰ ਲਏ। ਕੌਮ ਦੇ ਆਦਰਯੋਗ ਢਾਡੀ ਸਾਹਿਬਾਨ ਬੈਠੇ, ਨੌਜਵਾਨ ਇਹਨਾਂ ਨੂੰ ਸੁਣਦੇ ਆ ਤੇ ਮੈਨੂੰ ਖੁਸ਼ੀ ਹੁੰਦੀ ਆ ਕਿ ਕੇਸਾਂ ਦੀ ਬਾਤ, ਦਸਤਾਰਾਂ ਦੀ ਬਾਤ ਜਦੋਂ ਇਹ ਪਾਉਂਦੇ ਆ ਤੇ ਇੱਕ ਨਵੀਂ ਲਹਿਰ ਪੈਦਾ ਹੋ ਜਾਂਦੀ ਆ। ਵਾਹਿਗੁਰੂ ਕਰੇ ਇੱਦਾਂ ਹੀ ਕੌਮ ਜਾਗਦੀ ਰਹੇ ਤੇ ਚੌਕੀਦਾਰਾ ਕਰਦੇ ਰਹਿਣ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ ਮੁਬਾਰਕ। ਸਤਿਗੁਰੂ ਅਸੀਸਾਂ ਨਾਲ ਨਿਵਾਜਣ, ਪਿਆਰ ਅਸੀਸ ਦਿੰਦੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੰਦੀ ਛੋੜ ਦਿਵਸ ਦਾ ਇਤਿਹਾਸ ਆਪ ਸੰਗਤਾਂ ਨਾਲ ਸਾਂਝਾ ਕੀਤਾ। ਨਾਲ ਦੀ ਨਾਲ ਬਹੁਤ ਵੱਡਾ ਸੁਨੇਹਾ ਸਾਨੂੰ ਲਾਇਆ ਕਿ ਦਿਨ ਤਿਉਹਾਰ ਮਨਾਏ ਤਾਂ ਹੀ ਸਫਲ ਨੇ ਜੇ ਅਸੀਂ ਗੁਰੂ ਦੇ ਲੜ ਲੱਗੀਏ, ਗੁਰੂ ਦੀ ਮੱਤ ਨੂੰ ਅਪਣਾਈਏ। ਏਡੇ ਏਡੇ ਵੱਡੇ ਇਕੱਠ ਕੀਤੇ ਤਾਂ ਹੀ ਸਫਲ ਨੇ ਜੇ ਅਸੀਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੀਸ ਨਿਭਾਉਂਦੇ ਹਾਂ ਤੇ ਬਾਕੀ ਦੰਬੀਆਂ ਪਖੰਡੀਆਂ ਤੋਂ ਕਿਨਾਰਾ ਕਰੀਏ। ਬਹੁਤ ਮਹੱਤਵਪੂਰਨ ਮੈਸੇਜ ਦਿੱਤਾ। ਨਾਲ ਦੀ ਨਾਲ ਗੱਲ ਕਰਦੇ ਹਾਂ ਆਪਣੇ ਉਹਨਾਂ ਸ਼ਹੀਦਾਂ ਦੀ, ਉਹਨਾਂ ਯੋਧਿਆਂ ਦੀ, ਉਹਨਾਂ ਸੂਰਵੀਰਾਂ ਦੀ, ਜਿਨ੍ਹਾਂ ਨੇ ਕੌਮ ਦੀ ਖਾਤਰ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਤੇ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਨੇ। ਬੰਦੀ ਛੋੜ ਦਿਵਸ ਦੇ ਉੱਤੇ ਸਦਾ ਆਪਾਂ ਯਾਦ ਕਰਦੇ ਹਾਂ ਆਪਣੇ ਉਹਨਾਂ ਜਥੇਦਾਰਾਂ ਨੂੰ, ਉਹਨਾਂ ਜਰਨੈਲਾਂ ਨੂੰ ਜਿਹੜੇ ਹਿੰਦੁਸਤਾਨ ਦੀਆਂ ਜੇਲ੍ਹਾਂ ਦੇ ਵਿੱਚ 30-30, 32-32 ਸਾਲ ਤੋਂ ਡੱਕੇ ਹੋਏ ਨੇ। ਸਾਡੇ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ,
ਰਾਜੋਆਣਾ, ਹੋਰ ਕਿੰਨੇ ਸਿੰਘ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੇ ਨਾਲ ਉਹਨਾਂ ਨੂੰ ਛਡਾਉਣ ਦੇ ਲਈ ਤੁਸੀਂ ਮੋਰਚੇ ਲਾਉਂਦੇ ਰਹੇ, ਤੇ ਨਵੇਂ ਸਿੰਘ ਹੋਰ ਜੇਲ੍ਹਾਂ ਵਿੱਚ ਡੱਕੇ ਗਏ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਉਹਨਾਂ ਦੇ ਸਾਥੀ। ਜੇ ਆਪਾਂ ਹਿੰਦੁਸਤਾਨ ਦੀ ਗੱਲ ਕਰੀਏ, ਜੇ ਅਸੀਂ ਉਹਨਾਂ ਨੂੰ ਵਧਾਈਆਂ ਦੇਣੀਆਂ ਦੀਵਾਲੀ ਦੀਆਂ ਜਾਂ ਉਹਨਾਂ ਤੋਂ ਵਧਾਈਆਂ ਲੈਣੀਆਂ, ਮੇਰੇ ਹਿਸਾਬ ਦੇ ਨਾਲ ਇਹ ਸਾਨੂੰ ਸੋਭਦੀਆਂ ਨਹੀਂ। ਜੇ ਸਿੱਖ ਰਾਜ ਦੀ ਗੱਲ ਹੋਈ ਸੀ ਤਾਂ ਸਿੱਖ ਰਾਜ ਦੇ ਵਿੱਚ ਤੁਸੀਂ ਹਦਾ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹੋ ਕਿ ਉਸ ਦੇ ਰਾਜ ਦੇ ਵਿੱਚ ਕਿਸੇ ਦੇ ਨਾਲ ਬੇਇਨਸਾਫੀ ਨਹੀਂ ਹੋਈ, ਪਰ 1947 ਤੋਂ ਲੈ ਕੇ ਹੁਣ ਤੱਕ ਹਿੰਦੂ ਰਾਜ ਹਿੰਦੁਸਤਾਨ ਦੇ ਵਿੱਚ ਰਾਜ ਕਰ ਰਿਹਾ ਹੈ। ਸਾਡੇ ਪੰਜਾਬ ਦੇ ਵਿੱਚ ਉਹ ਸਿੱਖ ਰਾਜ ਕਰ ਰਹੇ ਨੇ ਜਿਨ੍ਹਾਂ ਨੂੰ ਅਸੀਂ ਮੰਤਰੀ ਸੰਤਰੀ ਬਣਾਉਂਦੇ ਹਾਂ, ਮੁੱਖ ਮੰਤਰੀ ਬਣਾਉਂਦੇ ਹਾਂ। ਉਹਨਾਂ ਦੇ ਸਿਰਾਂ ਦੇ ਉੱਤੇ ਪੱਗਾਂ ਨੇ, ਮੂੰਹ ਦੇ ਉੱਤੇ ਦਾੜੇ ਰੱਖੇ ਹੋਏ ਨੇ, ਪਰ ਅਸਲ ਦੇ ਵਿੱਚ ਉਹ ਸਿੱਖਾਂ ਦੇ ਲੀਡਰ ਨਹੀਂ। ਉਹ ਸਿਰਫ ਉਹਨਾਂ ਨੇ ਇੱਕ ਬਾਣਾ ਪਾਇਆ ਹੈ ਸਿੱਖੀ ਦਾ, ਪਰ ਉਹਨਾਂ ਵਿੱਚ ਸਿੱਖੀ ਨਹੀਂ, ਕਿਉਂਕਿ ਉਹਨਾਂ ਨੇ ਅੱਜ ਤੱਕ ਕੋਈ ਵੀ ਉਪਰਾਲਾ ਇਹ ਨਹੀਂ ਕੀਤਾ ਕਿ ਕੌਮ ਨੂੰ ਕੋਈ ਇਨਸਾਫ ਦਿਵਾਇਆ ਜਾ ਸਕੇ। ਚਾਹੇ 1984 ਦਾ ਇਨਸਾਫ ਸੀ, ਚਾਹੇ ਹੁਣ ਬੰਦੀ ਸਿੰਘਾਂ ਦਾ ਇਨਸਾਫ ਸੀ, ਚਾਹੇ ਹੁਣ ਜਿਹੜੇ ਪਿਛਲੇ 3 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ। ਪਰ ਇੱਕ ਸਵਾਲ ਤੇ ਬਣਦਾ ਹੈ ਨਾ ਵੀ ਇਹ ਯੋਧਿਆਂ ਤੋਂ ਕੀ ਡਰਿਆ ਸਰਕਾਰਾਂ ਨੂੰ ਜਿਹੜੇ ਹੁਣ ਤੱਕ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ? ਉਹ ਡਰ ਹੈ ਉਹਨਾਂ ਦੇ ਬਾਣੇ ਦਾ, ਉਹ ਡਰ ਹੈ ਉਹਨਾਂ ਦੀ ਬਾਣੀ ਦਾ, ਉਹ ਡਰ ਹੈ ਕਿਉਂਕਿ ਕਲਗੀਧਰ ਪਾਤਸ਼ਾਹ ਨੂੰ ਆਪਣਾ ਸੀਸ ਦੇ ਚੁੱਕੇ ਨੇ। ਉਹ ਡਰ ਹੈ ਪਾਈਆਂ ਉਹਨਾਂ ਦੀਆਂ ਗਾਤਰੇ ਤਲਵਾਰਾਂ ਦਾ, ਉਹ ਡਰ ਹੈ ਉਹਨਾਂ ਦੇ ਸਿਮਰਨ ਦਾ, ਉਹ ਡਰ ਹੈ ਉਹਨਾਂ ਦੀ ਨਿਡਰਤਾ ਦਾ ਕਿ ਉਹ ਅਸਲੀ ਖਾਲਸੇ ਨੇ। ਜੇ ਕਿਤੇ ਜੇਲ੍ਹਾਂ ਤੋਂ ਬਾਹਰ ਆ ਗਏ ਤਾਂ ਕੌਮ ਨੂੰ ਇਕੱਠਾ ਕਰ ਲੈਣਗੇ, ਕੌਮ ਦੀ ਅਗਵਾਈ ਕਰਨਗੇ, ਤਾਂ ਉਹ ਦਿਨ ਦੂਰ ਨਹੀਂ ਹੋਵੇਗਾ ਜਿਸ ਦਿਨ ਸਿੱਖ ਕੌਮ ਆਪਣਾ ਘਰ ਲੈ ਲਵੇਗੀ। ਉਸ ਡਰ ਦੇ ਤਹਿਤ ਹਰ ਤਰੀਕੇ ਦੇ ਨਾਲ ਉਹ ਸਿੱਖਾਂ ਨੂੰ ਦਬਾਉਂਦੇ ਨੇ। ਜਿਹੜੇ ਵਿਕਦੇ ਨਹੀਂ ਉਹ ਜੇਲ੍ਹਾਂ ਦੇ ਵਿੱਚ ਡੱਕੇ ਜਾਂਦੇ ਨੇ ਜਾਂ ਉਹਨਾਂ ਨੂੰ ਸ਼ਹਾਦਤ ਕਰ ਦਿੱਤਾ ਜਾਂਦਾ ਹੈ। ਜਿਹੜੇ ਸਿੱਖ ਇਸ ਸਰਕਾਰ ਦੀਆਂ ਨੀਤੀਆਂ ਤੋਂ ਜਾਣੂ ਹੋ ਜਾਂਦੇ ਨੇ, ਜਿਵੇਂ ਸਾਡਾ ਵੀਰ ਦੀਪ ਸਿੱਧੂ ਦੀ ਗੱਲ ਕਰਦੇ ਆ, ਉਸ ਦੇ ਬੋਲਾਂ ਨੂੰ ਜਦੋਂ ਅੱਜ ਵੀ ਸੁਣਦੇ ਆ ਤੇ ਨੌਜਵਾਨਾਂ ਦੇ ਡੌਲੇ ਫੜਕਣ ਲੱਗ ਪੈਂਦੇ, ਲੂਈ ਖੜੀ ਹੋ ਜਾਂਦੀ ਹੈ। ਉਹਨਾਂ ਨੂੰ ਪਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਕੌਮ ਦੀ ਅਗਵਾਈ ਕਰ ਸਕਦਾ, ਉਸ ਨੂੰ ਸ਼ਹੀਦ ਕਰ ਦਿੱਤਾ ਗਿਆ। ਇੰਗਲੈਂਡ ਦੇ ਵਿੱਚ ਖੰਡੇ ਵੀਰ ਨੂੰ ਸ਼ਹੀਦ ਕੀਤਾ ਗਿਆ। ਪਾਕਿਸਤਾਨ ਦੇ ਵਿੱਚ ਪੰਜਵੜ ਵੀਰ ਨੂੰ ਸ਼ਹੀਦ ਕੀਤਾ ਗਿਆ, ਤੇ ਇੱਥੇ ਅਮਰੀਕਾ ਦੇ ਵਿੱਚ ਗੁਰਪਤ ਸਿੰਘ ਪੰਨੂ ਨੂੰ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਕੋਈ ਨਿੱਕੀਆਂ ਸਾਜ਼ਿਸ਼ਾਂ ਨਹੀਂ, ਪਰ ਸਾਨੂੰ ਸਮਝਣਾ ਪਵੇਗਾ ਕਿ ਜੇ ਅਸੀਂ ਕੌਮ ਦੇ ਨਾਲ ਹਾਂ ਤੇ ਅਸੀਂ ਕੌਮ ਦੇ ਲੀਡਰਾਂ ਨੂੰ ਸਮਝੀਏ, ਉਹਨਾਂ ਦੀ ਸਪੋਰਟ ਕਰੀਏ। ਸੋ ਮੈਂ ਬੇਨਤੀ ਕਰਦਾ ਸਾਰੀਆਂ ਸੰਗਤਾਂ ਦੇ ਸਦਾ ਆਪਾਂ ਗੱਲ ਕਰਦੇ ਹਾਂ ਭਾਈ ਅਮਰਪਾਲ ਸਿੰਘ ਜੀ ਦੀ। ਸੋ ਉਹਨਾਂ ਦੀ ਪਾਰਟੀ ਵੱਲੋਂ ਤਰਨਤਾਰਨ ਦੇ ਵਿੱਚ ਸਾਡਾ ਵੀਰ ਚੋਣ ਲੜ ਰਿਹਾ ਹੈ, ਸੰਦੀਪ ਸਿੰਘ ਸਨੀ ਦਾ ਭਰਾ ਮਨਦੀਪ ਸਿੰਘ। ਸੋ ਜਿਹੜੀਆਂ ਵੀ ਸੰਗਤਾਂ ਤਰਨਤਾਰਨ ਏਰੀਆ ਨੂੰ ਬਿਲੋਂਗ ਕਰਦੀਆਂ ਨਾ, ਆਪਣੇ ਪਰਿਵਾਰਾਂ ਨੂੰ ਜ਼ਰੂਰ ਕਰਨਾ ਕਰੋ, ਆਪਣੇ ਰਿਸ਼ਤੇਦਾਰਾਂ ਜ਼ਰੂਰ ਕਰਨਾ ਕਰੋ ਕਿ ਉਸ ਯੋਧੇ ਦੇ ਭਰਾ ਦੀ ਸਪੋਰਟ ਕੀਤੀ ਜਾਵੇ। ਅਸੀਂ ਇਹਨਾਂ ਰਾਜਿਆਂ ਦੀਆਂ, ਇਹਨਾਂ ਲੀਡਰਾਂ ਦੇ ਪਰਿਵਾਰਾਂ ਦੀਆਂ ਸਪੋਰਟਾਂ ਕਰ ਬਹੁਤ ਦੇਖ ਲਿਆ, ਹੁਣ ਆਪਣੇ ਯੋਧਿਆਂ ਦੇ ਪਰਿਵਾਰਾਂ ਦੀਆਂ ਸਪੋਰਟਾਂ ਕਰੀਏ। ਸੋ ਬੇਨਤੀ ਕਰਦੇ ਹਾਂ ਕਿ ਤਾਂ ਦੀ ਸੰਗਤ ਨੂੰ ਕਿ ਇਸ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਵੱਡੀ ਲੀਡ ਦੇ ਨਾਲ ਉਸ ਯੋਧੇ ਨੂੰ ਜਿਤਾਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਈ ਸੋਚ ਸਕੀਏ ਕਿ ਸਿੱਖਾਂ ਦੇ ਨਾਲ ਕੋਈ ਇਨਸਾਫ ਹੋ ਸਕਦਾ। ਕਿਉਂਕਿ ਕਹਿੰਦੇ ਹੁੰਦੇ ਵੀ ਕੋਈ ਵੀ ਜਗ੍ਹਾ ਖਾਲੀ ਨਹੀਂ ਛੱਡਣੀ ਚਾਹੀਦੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਿੱਖਾਂ ਦਾ ਆਪਣੇ ਘਰ ਤੋਂ ਬਿਨਾਂ ਕੋਈ ਚਾਰਾ ਨਹੀਂ, ਪਰ ਸਾਨੂੰ ਜਿੰਨਾ ਚਿਰ ਕੌਮੀ ਘਰ ਨਹੀਂ ਮਿਲਦਾ ਉਹਨਾਂ ਚਿਰ ਸਾਨੂੰ ਉਹਨਾਂ ਦੇ ਬਣਾਏ ਹੋਏ ਤਰੀਕਿਆਂ ਨੂੰ ਵੀ ਜਿੱਤਣਾ ਪਵੇਗਾ। ਜਿਹੜੀਆਂ ਜਗ੍ਹਾ ਦੇ ਉੱਤੇ ਆਪ ਬਹਿੰਦੇ ਨੇ ਉਹਨਾਂ ਜਗ੍ਹਾ ਦੇ ਉੱਤੇ ਆਪਣੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਬਿਠਾਈਏ, ਜਿਹੜੀਆਂ ਕੁਰਸੀਆਂ 'ਤੇ ਉਹ ਆਪ ਬਹਿੰਦੇ ਨੇ ਉੱਥੇ ਆਪਣੇ ਸ਼ਹੀਦਾਂ ਦੇ ਬੱਚਿਆਂ ਨੂੰ ਬਿਠਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੌਮੀ ਘਰ ਦਾ ਸੁਪਨਾ ਦੇਖਿਆ ਜਾ ਸਕੇ। ਸੋ ਇੰਨੀਆਂ ਕਿ ਬੇਨਤੀਆਂ ਦਰ ਪ੍ਰਵਾਨ ਕਰਨ ਆਓ। ਦਾਸ ਬੇਨਤੀ ਕਰਦਾ ਪੰਥ ਦੇ ਮਹਾਨ ਢਾਡੀ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਂਦੜਾ ਵਾਲੇ ਤੇ ਉਹਨਾਂ ਦਾ ਜਥਾ 7:30 ਤੱਕ ਆਪ ਸਾਹਿਬ ਨੂੰ ਢਾਡੀ ਵਾਲਾ ਸਰਬਣ ਕਰਾਉਣਗੇ। ਉਸ ਉਪਰੰਤ ਜੋ ਕੀਰਤਨੀ ਜਥੇ ਆਪ ਸੰਗਤਾਂ ਦੇ ਸੱਦੇ ਦੇ ਉੱਤੇ ਗੁਰੂ ਘਰ ਵਿੱਚ ਪਹੁੰਚੇ ਨੇ, ਉਹ ਆਪ ਸੰਗਤਾਂ ਨੂੰ ਕੀਰਤਨ ਦੇ ਨਾਲ ਜੋੜਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ ਜੀ ਵਾਹਿਗੁਰੂ। ਵਾਹਿਗੁਰੂ ਜੀ। ਵਾਹਿਗੁਰੂ ਜੀ ਵਾਹਿਗੁਰੂ। बोलना
ਦੇ ਸੋਹਣੇ ਫਰਜ਼ੰਦ ਜੋ, ਪੰਜਵੇਂ ਗੁਰਾਂ ਦੇ ਸੋਹਣੇ ਫਰਜ਼ੰਦ ਜੋ, ਗੰਗਾ ਮਾਤਾ ਜੀ ਦੇ ਅਖਵਾਏ ਨੰਦ ਜੋ, ਗੰਗਾ ਮਾਤਾ ਜੀ ਦੇ ਅਖਵਾਏ ਨੰਦ ਜੋ। ਸੁੰਦਰ ਦਿਸਾਂਗ ਵੀ ਤੁਹਾਡੇ ਜੋੜ ਨੂੰ ਜੀ ਵੀ ਤੁਹਾਡੇ ਜੋੜ ਨੂੰ, ਬੰਦਨਾ ਨੀ ਮਾਣ ਦੀ ਬੰਦੀ ਛੋੜ ਨੂੰ, ਬੰਦਨਾ ਹੈ ਢਾਡੀਆਂ ਦੀ ਬੰਦੀ ਛੋੜ ਨੂੰ। ਛਾਤੀ ਨਾਲ ਲਾਉਣ ਵਾਲੇ ਜੋ, ਸੀਨਾ ਕਹਿ ਕੇ ਛਾਤੀ ਨਾਲ ਲਾਉਣ ਵਾਲੇ ਜੋ, ਰੱਬ ਗਿਆਨ ਵਾਲੀ ਗੱਲ ਦੇ ਨਿਚੋੜ ਨੂੰ ਜੀ ਗੱਲ ਦੇ ਨਿਚੋੜ ਨੂੰ, ਬੰਦਨਾ ਨੀ ਮਾਣੀ ਦੀ ਬੰਦੀ ਛੋੜ ਨੂੰ, ਬੰਦਨਾ ਹੈ ਢਾਡੀਆਂ ਦੀ ਬੰਦੀ ਛੋੜ ਨੂੰ। उपकार है कमाया जिसने। काटियां नु हाथी पे बिठाया जिसने, पर उपकार है कमाया जिसने, पर उपकार है कमाया जिसने। हाँ किता जिसने एक थोड़ नू एक थोड़ नू, बंदरा दी मानिया दी बंदी छोड़ नू, बंदरा है काटियां दी बंदी छोड़ नू।
ਗਵਾਲੀਅਰ ਦੇ ਉਹ ਰਾਜੇ ਸੀ 52 ਉਹ ਜਿਹੜੇ 22 ਧਾਰ ਦੇ 22 ਧਾਰ ਦੇ ਉਹ 22 ਧਾਰ ਦੇ ਰਾਜੇ ਸੀ 52 ਜਿਹੜੇ 22 ਧਾਰ ਦੇ ਰਾਜੇ ਸੀ 52 ਜਿਹੜੇ 22 ਧਾਰ ਦੇ ਆ ਗਿਆ ਤਰਸ ਗਈ ਤੇ ਬਹਾੜ ਨੂੰ ਜੀ ਗਈ ਤੇ ਬਹਾੜ ਨੂੰ ਬਦਨਾ ਦੀ ਮਾਣਿਆ ਦੀ ਬੰਦੀ ਛੋੜ ਨੂੰ ਬਦਨਾ ਹੈ ਢਾਡੀਆਂ ਦੀ ਬੰਦੀ ਛੋੜ ਨੂੰ ਸਰ ਫਿਰ ਆਏ ਪਾਤਸ਼ਾਹ ਰਾਜੇ ਸਭੇ ਕੈਦ ਤੋਂ ਛੁਡਾਏ ਪਾਤਸ਼ਾਹ ਅੰਮ੍ਰਿਤਸਰ ਫਿਰ ਆਏ ਪਾਤਸ਼ਾਹ ਅੰਮ੍ਰਿਤਸਰ ਫਿਰ ਆਏ ਪਾਤਸ਼ਾਹ ਮਿਲੇ ਬੈਂਕਾ ਸੰਗਤਾਂ ਦੀ ਲੋੜ ਦੂਜੀ ਸੰਗਤਾਂ ਦੀ ਲੋੜ ਬੰਦਨਾ ਦੀ ਮਾਣਿਆਂ ਦੀ ਬੰਦੀ ਛੋੜ ਬੰਦਨਾ ਢਾਡੀਆਂ ਦੀ ਬੰਦੀ ਛੋੜ ਬੰਦਨਾ ਦੀ ਮਾਣਿਆਂ ਦੀ ਬੰਦੀ ਛੋੜ ਉਹ ਬੰਦਨਾ ਹੈ ਢਾਡੀਆਂ ਦੀ ਬੰਦੀ ਛੋੜ ਉਹ ਬੰਦੀ ਛੋੜ रोगन ते और सोगन ते जल जोगन ते वो पांत बचावे सतर अनेक चलावत कहावत तन एक न लागन पावे रखत है अपनों कर बहकर पाप सबू न पेटन पावे और की बात कहां कहे तो सो पेट ही के पट बीच बचावे दस्तगीर हो पंज पीर हर गुर हर गोबिंद अतुल दीन दुनी दा पातशाह डोला बंदी छोड़ पातशाह सतगुर बंदी छोड़ है जीवन मुक्त करे उड़ीना 52 राजे जेड़े महाराज का पल्ला फड़ के गवालियर के किले चो बाहर आए ने तो महाराज ने जेड़े 52 संगलां दे नाल थम्मां दे नाल बन्ने होए सी उन्हां 52 नूं गवालियर के किले चो रिहा करवाया पर सच जाणियो 52 की 52 लाख की अगर 52 करोड़ सतगुर दा पल्ला फड़ लैण तो महाराज भव सागर तो बेड़ा पार कर देणगे ऐसे सतगुरां दी पावन पवित्र गोच सजे हैं बंदी छोड़ दिवस दिवाली दा दिहाड़ा मना रहे हैं जिन्नियां भी संगतां सच्चे पातशाह जी दी गोद दे अंदर जुड़ के बैठियां ने फतेह बुलंद आवाज च गजायो क्योंकि कलगीधर ने खालसा पंथ सजाया कलगीधर ने बब्बर शेर बनाया खंडे की धारों जन्म देके साधा मौतों परे ला दिता डेरा अमृत छका के अमर किया सानू हनेरे चों कढिया खाया सवेरा फड़ाया हमेशा ली बाणी दा पल्ला ते बज्जर क्रेतां तो बचना सिखाया जी सिर नूं रख के तली दे उत्ते उत्ते कांदियां तारां ते नचना सिखाया बई जे किते शांति विखाउणी भी पै जे बई वाह सानू बंद अपना कटाउणा भी हुंदा है जे किते लोड़ पै जे वीरता दी बिना सिरां तो लड़ के विखाउणा भी हुंदा है किसे ने बहादुर कौमां दी लिस्ट बनाई ਉਹਦੇ ਵਿੱਚ ਪਹਿਲੇ ਨੰਬਰ ਤੇ ਨਾਂ ਲਿਖਤਾ ਮਰਹੱਟਿਆਂ ਦਾ ਵਾਹ ਕਹਿੰਦਾ ਮਰਹੱਟਾ ਕੌਮ ਉਹ ਕੌਮ ਹੈ ਜਿਹੜੀ ਮਰ ਕੇ ਮੈਦਾਨੀ ਜੰਗ ਚ ਪਿੱਛੇ ਹਟਦੀ ਆ ਤੇ ਫੇਰ ਕੋਈ ਚੜ੍ਹਦੀ ਕਲਾ ਵਾਲਾ ਮਿਲਿਆ ਉਹ ਕਹਿੰਦਾ ਤਖਤ ਦੇ ਨਾਮ ਮਰਹੱਟਿਆਂ ਦਾ ਇੱਥੇ ਨਾਮ ਲਿਖਦੇ ਗੁਰੂ ਗੋਬਿੰਦ ਸਿੰਘ ਦੇ ਖਾਲਸੇ ਦੇ ਵਾਹ ਤੂੰ ਤੇ ਕਿਉਂ ਨਾ ਮਰਹੱਟਾ ਕੌਮ ਉਹ ਕੌਮ ਹੈ ਜਿਹੜੀ ਮਰ ਕੇ ਮੈਦਾਨੀ ਜੰਗ ਚ ਪਿੱਛੇ ਹਟਦੀ ਆ ਕਹਿੰਦੇ ਪਰ ਵੀ ਖਾਲਸੇ ਦਾ ਇਤਿਹਾਸ ਉਹ ਤੇ ਮਰ ਕੇ ਵੀ ਨਹੀਂ ਹਟਦੇ ਸਾਜਿਆ ਜੀ ਉਹ ਤੇ ਮਰੇ ਹੋਏ ਵੀ ਲੜੀ ਜਾਂਦੇ ਆ ਅਮਰ ਸ਼ਹੀਦ
ਧੰਨ ਬਾਬਾ ਦੀਪ ਸਿੰਘ ਜੀ ਸੀਸ ਤੋਂ ਅਲੱਗ ਹੋ ਜਾਂਦੇ ਆ ਤੇ ਫਿਰ ਵੀ ਖੰਡਾ ਖੜਕਾਈ ਜਾਂਦੇ। ਵਾਹ ਵਾਹ, ਨਾਲੇ ਦੱਸਦੇ ਨੇ ਕਿ ਖੰਡੇ ਨੂੰ ਹੱਥ ਹੈਰੀ ਨੂੰ ਨੱਥ, ਲੋਹ ਦੇ ਵਿੱਚ ਮੈਦਾਨ ਦੇ ਪਾ ਲੈਂਦੇ। ਅਣਖਾਂ ਗੈਰਤਾਂ ਦੇ ਕਿਸੇ ਆਮ ਸਾਡੇ ਲੋਕੀ ਐਵੇਂ ਨਹੀਂ ਸਾਨੂੰ ਐਵੇਂ ਸਰਦਾਰ ਨਹੀਂ ਸਾਨੂੰ ਸਰਦਾਰ ਕਹਿੰਦੇ। ਆ ਦੁਨੀਆ ਦਾ ਇਤਿਹਾਸ ਸਿਆਹੀ ਦੇ ਨਾਲ ਲਿਖਿਆ ਗਿਆ, ਪਰ ਤੁਸੀਂ ਜਿਨ੍ਹਾਂ ਦੇ ਵਾਰਸ ਬੈਠੇ ਹੋ ਸਾਡੇ ਵੱਡਿਆਂ ਦਾ ਇਤਿਹਾਸ ਲਹੂ ਦੇ ਨਾਲ ਲਿਖਿਆ ਗਿਆ। ਵਾਹ, ਸਿੰਘੇ ਜੀ ਕਲਗੀਆਂ ਵਾਲੇ ਨੇ ਖੰਡੇ ਦੀ ਧਾਰੋਂ ਜਨਮ ਦੇ ਕੇ ਮੌਤੋਂ ਭਰੇਲਾ ਦਿੱਤਾ ਡੇਰਾ। ਅੰਮ੍ਰਿਤ ਛਕਾ ਕੇ ਅਮਰ ਕੀਤਾ ਹਨੇਰੇ ਚੋਂ ਕੱਢਿਆ, ਖਾਇਆ ਸਵੇਰਾ, ਖਵਾਇਆ ਹਮੇਸ਼ਾ ਲਈ ਬਾਣੀ ਦਾ ਪੱਲਾ ਤੇ ਬੱਜਰ ਕਰੂਗਾ ਤੋਂ ਬਚਣਾ ਸਿਖਾਇਆ, ਸਿਰ ਨੂੰ ਰੱਖ ਕੇ ਤਲੀ ਦੇ ਉੱਤੇ ਤੇਗਾਂ ਦੀਆਂ ਧਾਰਾਂ ਤੇ ਨੱਚਣਾ ਸਿਖਾਇਆ। ਜੇ ਕਿਤੇ ਸ਼ਾਂਤੀ ਵਿਖਾਉਣੀ ਵੀ ਪੈ ਜੇ ਸਾਨੂੰ ਬੰਦ ਬੰਦ ਆਪਣਾ ਕਟਾਉਣਾ ਵੀ ਆਉਂਦਾ ਜੀ, ਜੇ ਕਿਤੇ ਲੋੜ ਪੈ ਜੇ ਵੀਰਤਾ ਦੀ ਬਿਨਾਂ ਸਿਰਾਂ ਤੋਂ ਲੱਗ ਲੜ ਕੇ ਕੇ ਵਿਖਾਉਣਾ ਵਿਖਾਉਣਾ ਵੀ ਆਉਂਦਾ। ਇਹ ਕਰ ਦਿੰਦੇ ਖੁੰਡੀਆਂ ਰੰਬੀ ਦੀਆਂ ਧਾਰਾਂ ਧੱਕਦੇ ਨਹੀਂ ਕਦੇ ਖੋਪਰ ਲਹੁੰਦੇ, ਤੇ ਲੈ ਜੇ ਕੋਈ ਖੋ ਕੇ ਗੈਰਾਂ ਦੇ ਡੋਲੇ ਇਹ ਰੋਟੀ ਦੀ ਬੁਰਕੀ ਵੀ ਮੂੰਹ ਚ ਨਹੀਂ ਪਾਉਂਦੀ। ਵਿੱਚ ਨਹੀਂ ਪਾਉਂਦੇ। ਚੜ ਆਵੇ ਹਿੰਦਤ ਤੇ ਨਾਦਰ ਦਾ ਚਾਚਾ ਇਹ ਗੈਰਾਂ ਦੀਆਂ ਲੁੱਟਾਂ ਨੂੰ ਰੋਕਣ ਦੀ ਬਣਿਆ। ਮੌਲੀ ਅੱਖੇ ਜੇ ਕੋਈ ਪੰਥ ਵੱਲ ਵੇਖੇ ਫੇਰ ਕੀ ਹੁੰਦਾ ਤੇ ਜੀ, ਫੇਰ ਅੱਖ ਸੁਣ ਜ਼ਾਲਮ ਦੀਆਂ ਦਾੜਾਂ ਤੇ ਠੋਕਣ ਦੀ ਬਣਿਆ। ਇਹ ਪੰਥ ਜਿੰਦਾ ਰਿਹਾ ਹੈ ਜਿੰਦਾ ਰਹੇਗਾ, ਇਹ ਕੜਕਦਾ ਰਿਹਾ ਹੈ ਕੜਕਦਾ ਰਹੇਗਾ। ਰਹੇਗਾ ਤੇ ਕਲੀਆਂ ਤੋਂ ਕੋਮਲ ਪੱਥਰਾਂ ਤੋਂ ਕਰਦਾ ਕੜਕਦਾ ਭੜਕਦਾ ਖੜਕਦਾ ਰਹੇਗਾ ਜੀ। ਇਹ ਦੁੱਖਾਂ ਸੁੱਖਾਂ ਜਿਵੇਂ ਮੰਗਲਾਂ ਚ ਰੋੜਾ ਚ ਰੱਖਾਂ ਚ ਬੰਜਰਾਂ ਚੱਕਾਂ ਚ ਗਰਾਂ ਚ ਨੀਆਂ ਸਰਹੰਦ ਵਿੱਚ ਮੁਸ਼ਕਲ ਦੀ ਘੜੀ ਵਿੱਚ ਚਮਕੌਰ ਦੀ ਘੜੀ ਵਿੱਚ ਸਦਾ ਚੜ੍ਹਦੀ ਕਲਾ ਤੇ ਰਿਹਾ ਤੇ ਚੜ੍ਹਦੀ ਕਲਾ ਤੇ ਚੜ੍ਹਦੀ ਰਹੇਗਾ। ਕਲਾ ਚ ਰਹੂਗਾ ਜੀ। ਚੜ੍ਹਦੀ ਕਲਾ ਚ ਅੱਜ ਖਾਲਸੇ ਦੇ ਨਿਸ਼ਾਨ ਸਾਹਿਬ ਝੁਲ ਰਹੇ ਆ, ਅੱਜ ਮਹਾਰਾ ਦੇ ਪੰਥ ਦੇ ਨਿਸ਼ਾਨ ਝੁਲ ਰਹੇ ਆ। ਚੜ੍ਹਦੀ ਕਲਾ ਜਿੱਥੇ ਪੰਜਾਬ ਦੀ ਧਰਤੀ ਤੇ ਬੰਦੀ ਛੋੜ ਦਿਵਸ ਮਨਾਇਆ ਗਿਆ, ਇੱਥੇ ਵਿਦੇਸ਼ਾਂ ਵਿੱਚ ਯੂਨੀਵਰਸਿਟੀ ਦੇ ਅੰਦਰ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਮਨਾਉਂਦੇ ਆ, ਅੱਜ ਬੰਦੀ ਛੋੜ ਦਿਵਸ ਦਿਹਾੜਾ ਮਨਾਇਆ ਜਾ ਰਿਹਾ। ਜਿੰਨੀਆਂ ਵੀ ਸੰਗਤਾਂ ਜੁੜ ਕੇ ਬੈਠੀਆਂ ਨੇ ਬੁਲੰਦ ਆਵਾਜ਼ ਚ ਫਤਿਹ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਸਮਾਂ ਰਫਤਾਰ ਦੇ ਨਾਲ ਤੁਰਿਆ ਜਾ ਰਿਹਾ, ਹੱਲੇ ਦੇ ਨਾਲ ਹੱਲਾ ਕਰਨ ਦਾ ਯਤਨ ਕਰਾਂ। ਜ਼ਿਕਰ ਕਰਨ ਲੱਗਾ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਤਤੀ ਤਵੀ ਤੇ ਬੈਠੇ, ਰੁੱਤ ਵੀ ਤਤੀ ਰੇਤ ਵੀ ਤੱਤਾ ਧਰਤ ਆਕਾਸ਼ ਵੀ ਤੱਤੇ ਚੰਦੂ ਵੀ ਤੱਤਾ ਜਹਾਂਗੀਰ ਵੀ ਤੱਤਾ, ਹੋਰ ਤੇ ਹੋਰ ਸਾਈਂ ਮੀਆਂ ਮੀਰ ਵੀ ਤੱਤਾ ਹੋ ਗਏ। ਪਰ ਜੇ ਕੋਈ ਸ਼ਾਂਤ ਜਿੱਤ ਬੈਠਾ ਉਹਦੇ ਭਾਣੇ 'ਚ ਬੈਠਾ ਜਿਹੋ ਜਿਹਾ ਚੌਂਕੜਾ ਉਹਨਾਂ ਦਾ ਹਰਮੰਦਰ ਸਾਹਿਬ ਲੱਗਾ ਨਾ, ਉਹੋ ਜਿਹਾ ਚੌਂਕੜਾ ਤੱਤੀ ਤਵੀ ਤੇ ਲਾਇਆ। ਚਰਬੀ ਢਲ ਢਲ ਕੇ ਪੱਠੀ 'ਚ ਪੈ ਗਈ, ਪਰ ਚਿਹਰੇ ਤੇ ਉਦਾਸੀ ਜਾਂ ਗਮੀ ਦਾ ਕੋਈ ਚਿੰਨ੍ਹ ਨਹੀਂ। ਕਹਿ ਰਹੇ ਨੇ ਤੇਰਾ ਕੀਆ ਮਿੱਠਾ ਲੱਗਾ ਹਰ ਨਾਮ ਪਦਾਰਥ ਹੈ ਨਾਨਕ ਮੰਗੇ, ਉਹ ਲਾਹ ਨੂੰ ਮੈਂ ਕਾਹੂ ਨਾ ਦਿਓ ਮਨ ਮੀਤ ਮਨ ਮੀਤ ਤੁਹਾਰੇ ਕੀਓ। ਪਰ ਮਰਦ ਕਹਿੰਦੇ ਜਹਾਂਗੀਰ ਬੜਾ ਤੱਤਾ ਬੜਾ ਭੜਕ ਭੁੜਕੇ ਪੀਨੇ। ਇਹ ਗੱਲ ਯਾਦ ਰੱਖੀ, मेरी सदा तो दबाना तो मुमकिन है, मगर हयात की ललकार कौन रोके? कौन रोकेगा? फसीले आतिश बआहिन बहुत बुलंद सही, मगर बदलते वक्त की रफ्तार कौन रोकेगा? और मेरे ख्यालों की परवाज को रोकने वालों, हर गोबिंद की तलवार कौन रोके? कौन रोकेगा भाई? कौन रोकेगा उसकी तलवार ਨੂੰ? तो फिर जब महाराज जी हो गए शहीद, धन धन गुरु हरगोबिंद साहब सच्चे पातशाह जी ਬੰਦੀ ਛੋੜ ਬਾਜਾਂ ਵਾਲੇ ਤਾਜਾਂ ਵਾਲੇ ਤਖਤਾਂ ਵਾਲੇ ਕਰਤਵੀਆਂ ਆਵਾਜ਼ਾਂ ਵਾਲੇ ਅਕਾਲ ਤਖਤ ਦੇ ਸਿਰਜਣਹਾਰੇ ਤੇ ਢਾਡੀਆਂ ਦੇ ਸਿੱਖ ਸਟੇਜਾਂ ਦੇ ਜਨਮਦਾਤੇ ਜਦੋਂ ਬੈਠੇ ਤਖਤ ਤੇ ਨਾ ਭਾਈ ਗੁਰਦਾਸ ਜੀ ਨੇ ਲਿਖਿਆ ਪੰਜ ਪਿਆਲੇ ਪੰਜ ਪੀਰ ਛੱਡਮ ਪੀਰ ਬੈਠਾ ਗੁਰ ਭਾਰੀ ਅਰਜੁਨ ਕਾਇਆ ਪਲਟ ਕਹੇ ਮੂਰਤ ਹਰ ਗੋਬਿੰਦ ਸਵਾਰੀ ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਬੱਡ ਜੋਗਾ ਪਰਿ ਉਪਕਾਰੀ ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਮਹਾਰਾਜ ਨੇ ਆਖਿਆ ਅਕਾਲ ਤਖਤ ਦੀ ਸਿਰਜਣਾ ਕਰੋ, ਰਾਜ ਮਜ਼ਦੂਰ ਨਹੀਂ ਹਾਥ ਲਗਾਇਓ, ਬੁੱਢਾ ਔਰ ਗੁਰਦਾਸ ਬਣਾਓ। ਗੁਰਦਾਸ ਇਹ ਸੇਵਾ ਧੰਨ ਬਾਬਾ ਬੁੱਢਾ ਸਾਹਿਬ ਨੂੰ ਤੇ ਭਾਈ ਗੁਰਦਾਸ ਜੀ ਨੂੰ ਦਿੱਤੀ। ਜਦੋਂ ਅਕਾਲ ਤਖਤ ਤਿਆਰ ਹੋ ਗਿਆ, ਮਹਾਰਾਜ ਖੜ ਕੇ ਤਖਤ ਅਕਾਲ ਤੇ ਕਹਿੰਦੇ ਇੱਕ ਢਾਡੀ ਜਥਾ ਲੈ ਕੇ ਆਓ। ਅੰਮ੍ਰਿਤ ਵੇਲੇ ਰਾਗੀ ਗੁੰਡੇ ਨੇ ਆਸਾ ਦੀ ਵਾਰ ਲੋਟੇ ਪੈਰ ਢਾਡੀ ਗਾਉਣਗੇ ਜਸ਼ੀਲੀਆਂ ਵਾਰਾਂ, ਜਦੋਂ ਇਹ ਵਾਰਾਂ ਗਾਉਣਗੇ ਜਿਹੜਾ ਨਾੜਾ ਵਿੱਚ ਜੰਮਿਆ ਲਹੂ ਢਾਡੀ ਪੰਗਲਾਉਣਗੇ। ਪਹਿਲੇ ਢਾਡੀ ਬਾਬਾ ਨੱਥਮਲ ਜੀ, ਬਾਬਾ ਅਬਦੁਲ ਜੀ, ਉਹਨਾਂ ਨੂੰ
ਸੁਰ ਸਿੰਘ ਤੋਂ ਬਾਬਾ ਬੁੱਢੀ ਚੰਦ ਸਾਹਿਬ ਹਾਥੀ ਤੇ ਬਿਠਾ ਕੇ ਲੈ ਕੇ ਮਹਾਰਾਜ ਦੇ ਦਰ ਤੇ ਆਏ, ਆ ਕੇ ਚਰਨਾਂ ਤੇ ਮੱਥਾ ਟੇਕਿਆ ਤੇ ਸਾਜ ਸੁਰ ਕਰਨ। ਮਰਦ ਕਹਿੰਦੇ ਦੇਖ ਲੋ ਢਾਡੀਆਂ ਦਾ ਰਾਗ ਨੀਵੀਆਂ ਸੁਰਾਂ 'ਚ ਚੰਗਾ ਨਹੀਂ ਲੱਗਣ, ਸੱਚ ਆ ਬਈ ਉੱਚੇ ਕੂਕੇ ਬਾਬਾ ਗਾਵੇ ਚੌਦਾ ਕਾ ਵਿਚਾਰ ਕਹਿੰਦੇ ਢਾਡੀ ਵਾਰ ਉੱਚੀ ਉੱਚੀ ਸੁਰਾਂ 'ਚ ਗਾਇਓ। ਉਹ ਕਹਿੰਦੇ ਮਹਾਰਾਜ ਹੈ ਤੇ ਉੱਚੀ ਗਾਉਣਾ ਬੜਾ ਔਖਾ, ਵਾਹਿਗੁਰੂ ਪਰ ਜੇ ਤੇਰੀ ਕਿਰਪਾ ਹੋਵੇ, ਇੱਥੇ ਤੇ ਗੱਲ ਕਿਰਪਾ ਦੀ ਆ, ਸੱਚ ਆ ਜੇ ਤੇਰੀ ਨਦਰ ਹੋਵੇ ਤਾਂ ਹੀ ਉੱਚੀ ਗਾਇਆ ਜਾਂਦਾ। ਬਿਲਕੁਲ ਬਈ ਮਰਦ ਕਹਿੰਦੇ ਅੱਜ ਤੋਂ ਢਾਡੀਆਂ ਦੀ ਪ੍ਰਥਾ ਚਲਾ ਚੱਲੇ ਆ, ਰਹਿੰਦੀ ਦੁਨੀਆ ਤੱਕ ਢਾਡੀ ਗਾਉਣਗੇ ਮਰਦਾਂ ਦੀਆਂ ਵਾਰਾਂ। ਸੱਚ ਆ ਜੀ ਜਦੋਂ ਵਾਰਾਂ ਗਾਉਣਗੇ ਅਸੀਂ ਸੰਗਤ 'ਚ ਬੈਠੇ ਸੁਣਦੇ ਹੋਵਾਂਗੇ, ਕਦੇ ਵੱਖ ਨਹੀਂ ਹੋਵਾਂਗੇ। ਉਹਨਾਂ ਨੇ ਪਹਿਲੀ ਵਾਰ ਪੜ੍ਹੀ ਸੱਚਾ ਤਖਤ ਸੁਹਾਇਓ श्री गुरु पाए गए, शब बरनी में जाए कहूं क्या गाए गए, रब सस भय मुनीन सो दर्श दिखाए कै सिर गुर तख्त बराजे प्रभु ते आए गए, मीर अब्दुल और नथा जस कह बनाए कै। मर्द कहते ठीक आ, पर इन्हां वारां दे नाल हले डोले नहीं फड़के। वाह नथमल जी थोड़ी ढड्ड चों पंदियां टुनकारां, अब्दुल जी अब फेरो सरंगी ते गज, ਜਦੋਂ ਇਹ ਤਾਰਾ ਕੰਬਣ ਤੇ ਵਾਈਬ੍ਰੇਟ ਕਰਨ, ਜਿਹੜੇ ਮਰਦ ਬੈਠੇ ਆ ਉਹਨਾਂ ਹੱਥਾਂ ਵਿੱਚ ਆ ਜਾਣ ਖੰਡੇ। ਤੇ ਹੁਣ ਭਾਈ ਨਥਮਲ ਤੇ ਅਬਦੁਲ ਜੀ ਉਹਨਾਂ ਨੇ ਟੰਗੀਆਂ ਸਰੰਗੀ ਦੀਆਂ ਤਾਰਾਂ ਉੱਚੀ ਸੁਰ ਚ ਗਾਈਆਂ ਵਾਰਾਂ। ਉਹਨੀ ਵਾਰ ਗਾਈ ਦੋ ਤਲਵਾਰਾਂ ਪੱਤੀਆਂ, ਇੱਕ ਮੇਰੀ ਦੀ ਇੱਕ ਪੀਰੀ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟ ਕੜ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਾਲ ਮਾਰ ਦੁਸ਼ਟਾਂ ਕਰੇ ਤਾਗੀਰ ਦੀ, ਸਾਹਿਬਾ ਪੱਗ ਤੇਰੀ ਕੀ ਜਹਾਂਗੀਰ ਦੀ। ਪੱਗ ਕਹਿੰਦੇ ਤਾਜ ਨੂੰ, ਕਹਿੰਦੇ ਮਹਾਰਾਜ ਤਾਜ ਤੁਹਾਡਾ ਜਹਾਂਗੀਰ ਦਾ ਕਾਹਦਾ ਤਾਜ। ਜਦੋਂ ਸੁਣੀਆਂ ਢਾਡੀਆਂ ਕੋਲੋਂ ਜੋ ਛਿੱਲੀਆਂ ਵਾਰਾਂ, ਮਹਾਰਾਜ ਦੇ ਚਿਹਰੇ ਤੇ ਜਲਾਲ, ਅੱਖੀਆਂ 'ਚ ਵੀਰ ਰਸ, ਉਹਨਾਂ ਨੇ ਜ਼ਰ ਕਰੀ ਧੂਣੀ ਮਿਆਨ 'ਚੋਂ ਤਲਵਾਰ ਕੇ ਅਕਾਲ ਤਖਤ ਦੇ ਵਿਚਕਾਰ ਸ਼ਸਤਰਧਾਰੀ ਹੋਣ ਦਾ ਐਲਾਨ ਹੈ ਰੋਕ ਕੀਤਾ ਜੀ।
ਚੰਦੜੀ ਮਾਰ ਕੇ ਲਵੇ ਆਪਣਾ ਜਨਮ ਸਵਾਰ ਆਖੇ ਲੱਗ ਜਾ ਮੇਰੀਆਂ ਮੰਨ ਲੈ ਫੇਰ ਨੀ ਬੜੀ ਪਛਤਾਵਾ ਸ਼ਸਤਰ ਚੁੱਕ ਲੈ मर्द कहते कोई किसी को राज न दे है जो ले है निज बल से ले राज बिना में धर्म चले हैं धर्म बिना सब दले मले राज भाग तख्तो ताज कदे तरलियां नाल नहीं मिलती कौम दियां जरनीलां नूं रण तत्ते विच जूझना पैंदा ते सिर धर दियां बाजियां लाउणियां पैंदियां जिन्हां ने सिर धर दियां बाजियां लाईयां उन्हां दा जस अज स्टेजां दे उत्ते गाया जांदा महाराज ने शस्त्रधारी होने का ऐलान किया सिखो जेडे चाहते साडियां खुशियां पेटा च हथियार लेके मैनू लोड़ पै गई हथियारों की मैनू लोड़ पै गई नस्ली घोड़ियों की मैनू लोड़ पै गई इहो जे मर्दां की जेडे सिर तली ते धर के अपने प्यारे नू मनो वाह भाई वाह तत्तियां तबियां ते बह के देख लिया रिज दियां देगां च उबल के देख लिया हुण हत्थां वाज करा रहे बैरी नहीं होने मित हुण खंडे काटणगे जो दे गजणगे ते बारी मैदान छड्ड के भजणगे लातों के भूत बातों से कह मानते महाराज ने जदों ए ऐलान कीता ना ते दिल्ली दा तख्त कंब गया मुर्तजा खां जेड़ा गुरु अर्जन देव नूं शहीद करवाउण वाला शेख अहमद सरहंदी गुरु अर्जन देव दे खिलाफ हुकूमत नूं चिट्ठियां लिख के भेजदा रहा शेख मुहम्मद बाकी बिल्ला अपना भरा परथिया महाराज दा विरोधी बने इन्हां सारियां दा भाईवाल चंदू लाल दीवान वह भी महाराज के खिलाफ होया उन्हें मुर्तजा खां दे नाल रल के गुरु अर्जन देव नूं शहीद कीता ते जदों गुरु हरगोबिंद साहब बैठे तख्त ते इन्हां ने जाके जहांगीर बादशाह दे कंन भरने शुरू कर दिते कहते बादशाह सलामत गुरु हरगोबिंद साहब ने फौजा रख लिया शस्त्रधारी होने का ऐलान करता ओदे दर पे खड़ के ढाडी गा रहे बार ओ समा दूर नहीं जदों दिल्ली के तख्त पे सिखां दा राज होवे उन्हें उस वेले अपने वजीरां नूं कोल बुलाया किंचित वेग वजीर खां के जाओ गुरु हरगोबिंद साहब नूं दिल्ली की धरती ते लैके आओ वजीर खां गुरु नानक दे दर दा श्रद्धालु सी ओदा जलोतर दा जिहड़ी बीमारी सी सुखमनी साहब दी बाणी पढ़ के ठीक होई सी ते ओ गुरु नानक दे दर दी जिहड़ी मान मर्यादा उहनूं ठेस नहीं पहुंचाउणी चाहुंदा सी बड़े आदर सत्कार दे नाल उन्हां आके गुरु हरगोबिंद साहब नूं बेनती कीती कि महाराज आप जी नूं दिल्ली बादशाह सद रहे आप जीआं दे दर्शन दिदारिਆਂ ਲਈ दिल्ली ਦੀਆਂ ਸੰਗਤਾਂ आप जी के दर्शन दिदारे करना चाਹੁੰਦੀਆਂ ਤੇ ਜਦੋਂ गुरु हरगोबिंद साहब दिल्ली ਨੂੰ ਤੁਰਨ ਲੱਗੇ ਸੰਗਤਾਂ ਬੇਵਲ ਹੋ ਗਈਆਂ ਕਿ ਜਦੋਂ गुरु अर्जन साहब ਤੁਰੇ ना ਸ਼ਹਾਦਤਾਂ ਦੇ ਜਾਮ ਨਹੀਂ ਪੀਤੇ ਉਹ ਮੁੜ ਕੇ वापस ਅੰਮ੍ਰਿਤਸਰ ਦੀ ਧਰਤੀ ਤੇ ਨਹੀਂ ਆਏ ਕਿਤੇ आप जी ਦੇ ਨਾਲ ਇਹ ਕੋਈ ਉਹਨਾਂ ਨੇ ਸਕੀਮ ਨਾ ਬਣਾਈ ਹੋਵੇ ਮਹਾਰਾਜ ਜੀ ਆਉਣ ਵਾਲੇ ਸਮੇਂ ਨੂੰ ਜਾਣਦੇ ਨੇ महाराज चंदू दियां चालां नूं जाणदे ने ते चंदू चंडाल दा उन्होंने भांडा भजना है ते महाराज कहंदे सिखो घबराउणा नहीं 5 सिख नाल जाणगे बाबा जेठा बाबा पेड़ा बाबा पुराना बाबा राजू ते धन बाबा बिधि चंद साहब ये 5 सिखां नूं नाल लेके गुरु हरगोबिंद साहब जिन्हें दिल्ली वल तुरे ने दिल्ली मजनू टीला जिथे दिल्ली ਦੀਆਂ ਸੰਗਤਾਂ महाराज ਦੇ दर्शन दिदारिਆਂ ਨੂੰ ਆਈਆਂ जिथे पीर फकीर महाराज ਦੇ ਨਾਲ ਵਿਚਾਰ ਕਰਨ ਵਾਸਤੇ ਆਏ ਪਰ ਗੁਰੂ ਹਰਗੋਬਿੰਦ ਸਾਹਿਬ ਦੀ ਵਿਚਾਰ ਅੱਗੇ ਉਹ ਟਿਕ ਨਾ ਸਕੇ ਉਹ ਸਾਰੇ ਹੀ ਸੀਨ ਲਾਂਡਰਾ ਵਾਲਿਆਂ ਦਾ ਢਾਡੀ ਜਥਾ ਹੁਣ ਕਹਿ ਰਿਹਾ
जब सतगुरु छेवें पातशाह ओ दिल्ली पहुंचे सी जब सतगुरु छेवें पातशाह ओ मजनू बिल्ले उत्ते आन सी डेरा लाया गोबिंद गुरां नूं उत्थे सी पहुंचाया बिच किले दे अगे हो कैद 52 राजे सी देश बगावत वाला जुल्म उन्हां ते ढाया इस किले विच आ वड़िया ओ कहंदे जोड़ा कोई बाहर कदे ना आया हरिदास दरोगा श्रद्धालु इस करदा सी हरिदास दरोगा श्रद्धालु इस करदा सी ओ सेवा करके जिसने जीवन नूं सफलाया कोई चाल भी सफल होई दुष्टां दी सच आखां पर कोई चाल भी सफल होई दुष्टां दी होवे सदा हमेशा जो मालिक नूं पाया ओ होवे सदा हमेशा जो मालिक नूं पाया हुंदी जित सदा निर्दोष प्रभु दे भगतां दी जित सदा निर्दोष प्रभु दे भगतां दी सूरज बदला हेठा राजा वेश पाया सूरज बदला हेठा सदा न जयश पाया सदा न जयश पाया सदा न जयश पाया एक बारी मेरा सारी संगत मुखारबिंद तो आखो धन श्री गुरु हरगोबिंद साहब धन श्री गुरु हरगोबिंद साहब महाराज जी ने दिल्ली की धरती पे मजनू टिल्ले ते आन के डेरा लाया जिन्ने भी पीर फकीर आए मेरा भी बचार अगे टिक ना सके उधर किंचित वेग वजीर खान ने गुरु नानक के दर दी बड़ियाई जहांगीर बादशाह के सामने की
ਮਹਾਰਾਜ ਦੀਆਂ ਸਿਫਤਾਂ ਕੀਤੀਆਂ। ਉਹਨੇ ਆ ਕੇ ਮਹਾਰਾਜ ਦੇ ਦਰਸ਼ਨ ਦਿਦਾਰੇ ਕੀਤੇ ਤੇ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਕੇ ਉਹਦਾ ਤਪਦਾ ਹਿਰਦਾ ਠਰ ਗਿਆ, ਤਨ ਮਨ ਸੀਤਲ ਹੋ ਗਿਆ। ਉਹਨੂੰ ਇਸ ਗੱਲ ਦਾ ਯਕੀਨ ਹੋ ਗਿਆ ਕਿ ਮਹਾਰਾਜ ਕਿਸੇ ਮੁਲਕ ਤੇ ਕਬਜ਼ਾ ਨਹੀਂ ਕਰਨਾ ਚਾਹੁੰਦੇ, ਉਹ ਤੇ ਸਿੱਖੀ ਦਾ ਪ੍ਰਚਾਰ, ਸੱਚ ਦਾ ਪ੍ਰਚਾਰ ਕਰਨਾ ਚਾਹੁੰਦੇ ਨੇ। ਤੇ ਹੁਣ ਹਰ ਰੋਜ਼ ਜਹਾਂਗੀਰ ਬਾਦਸ਼ਾਹ ਮਹਾਰਾਜ ਦੇ ਨੇੜੇ ਰਹਿੰਦਾ, ਮਹਾਰਾਜ ਦੇ ਦਰਸ਼ਨ ਦਿਦਾਰੇ ਕਰਦਾ, ਹਰ ਰੋਜ਼ ਲੰਗਰਾਂ ਲਈ ਮਹਾਰਾਜ ਦੇ ਚਰਨਾਂ ਦੇ ਵਿੱਚ 500 ਰੁਪਏ ਭੇਟਾ ਧਰਦਾ। ਦਿਨੋ ਦਿਨ ਨੇੜਤਾ ਵੱਧਦੀ ਜਾ ਰਹੀ ਸੀ। ਇੱਕ ਦਿਨ ਬਾਦਸ਼ਾਹ ਜਹਾਂਗੀਰ ਗੁਰੂ ਹਰਗੋਬਿੰਦ ਸਾਹਿਬ ਨੂੰ ਨਾਲ ਲੈ ਕੇ ਨਾ ਸ਼ਿਕਾਰ ਖੇਡਣ ਵਾਸਤੇ ਨਿਕਲੇ। ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਗਿਆ। ਅੱਗੇ ਇੱਕ ਖੂੰਖਾਰ ਸ਼ੇਰ ਜਿਹਨੇ ਬਾਦਸ਼ਾਹ ਦੇ ਤੇ ਹੱਲਾ ਬੋਲ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਜਦੋਂ ਨੇਤਰਾਂ ਦੇ ਨਾਲ ਤੱਕਿਆ ਨਾ, ਹੱਲਾ ਬੋਲਿਆ ਬਾਦਸ਼ਾਹ ਜਹਾਂਗੀਰ ਤੇ, ਪਰ ਗੁਰੂ ਹਰਗੋਬਿੰਦ ਸਾਹਿਬ ਐਡੇ ਜੋਸ਼ ਦੇ ਵਿੱਚ ਆਏ, ਉਹਨਾਂ ਬੜੀ ਫੁਰਤੀ ਦੇ ਨਾਲ ਕਰਦੀ ਧੂਕੇ ਮਿਆਨ ਚੋਂ ਤਲਵਾਰ ਤੇ ਸ਼ੇਰ ਤੇ ਕੀਤਾ ਵਾਰ। ਸ਼ੇਰ ਦੇ 2 ਟੁਕੜੇ ਕਰਤੇ ਗੁਰੂ ਹਰਗੋਬਿੰਦ ਸਾਹਿਬ। ਬਾਦਸ਼ਾਹ ਜਹਾਂਗੀਰ ਇਸ ਗੱਲ ਦਾ ਸ਼ੁਕਰ ਮਨਾਉਂਦਾ ਕਿ ਜੇ ਸੱਚੇ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਸਾਹਿਬ ਅੱਜ ਨਾ ਹੁੰਦੇ ਤੇ ਮੈਂ ਮਾਰਿਆ ਜਾਂਦਾ। ਇਹ ਮਹਾਰਾਜ ਦਾ ਪੱਕਾ ਮੁਰੀਦ ਬਣਦਾ ਜਾ ਰਿਹਾ। ਇਹਨਾਂ ਗੱਲਾਂ ਦਾ ਪਤਾ ਲੱਗਾ ਚੰਦੂ ਲਾਲ ਦੀਵਾਨ ਨੂੰ, ਮੁਰਤਜ਼ਾ ਖਾਨ ਨੂੰ। ਉਹਨਾਂ ਦੀ ਚਿੰਤਾ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਇੱਧਰ ਕੁਦਰਤ ਦਾ ਅਨੋਖਾ ਕ੍ਰਿਸ਼ਮਾ ਵਾਪਰਿਆ। ਬਾਦਸ਼ਾਹ ਜਹਾਂਗੀਰ ਗੁਰੂ ਹਰਗੋਬਿੰਦ ਸਾਹਿਬ ਨੂੰ ਨਾਲ ਲੈ ਕੇ ਆਗਰੇ ਦੀ ਧਰਤੀ ਤੇ ਗਿਆ। ਉਹਨਾਂ ਦਿਨਾਂ ਦੇ ਅੰਦਰ ਉਹ ਕੁਦਰਤੀ ਬਿਮਾਰ ਹੋ ਗਿਆ। ਇਹਨਾਂ ਬੰਦਿਆਂ ਨੇ ਜਿਹੜੇ ਮਹਾਰਾਜ ਦੇ ਵਿਰੋਧੀ ਨੇ, ਜਿਨ੍ਹਾਂ ਨੇ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਾਇਆ, ਉਹ ਹੁਣ ਨਵੀਂ ਚਾਲ ਚੱਲਣ ਲੱਗੇ ਆ। ਨਜ਼ੂਮੀ ਦੇ ਕੋਲੇ 500 ਨਜ਼ਰਾਨਾ ਦੇ ਕੇ ਉਹਨੂੰ ਬਾਦਸ਼ਾਹ ਦੇ ਕੋਲੇ ਭੇਜਿਆ ਕਿ ਜਾ ਕੇ ਕਹਿ ਕਿ ਜਿਹੜੀ ਆ ਤੈਨੂੰ ਬਿਮਾਰੀ ਆਈ ਆ, ਤੇਰੇ ਸਿਰ ਤੇ ਸਾੜ ਸਤੀ ਬਣੀ ਹੋਈ ਆ, ਤੇ ਤੂੰ ਜੇ ਚਾਹੁੰਦੇ ਤੇਰੀ ਜ਼ਿੰਦਗੀ ਸੁਰੱਖਿਅਤ ਰਵੇ, ਕੋਈ ਧਰਮਾਤਮਾ ਪੁਰਸ਼ ਇਸ਼ਾਰਾ ਸੀ ਗੁਰੂ ਹਰਗੋਬਿੰਦ ਸਾਹਿਬ ਵੱਲ ਕਿ ਉਹਨਾਂ ਨੂੰ ਗਵਾਲੀਅਰ ਦੇ ਕਿਲੇ 'ਚ ਭੇਜੋ। ਗਵਾਲੀਅਰ ਦਾ ਕਿਲਾ ਜਿਹੜਾ ਮਾਨ ਸਿੰਘ ਤੋਮਰ ਨੇ ਬਣਾਇਆ ਸੀ, ਇੱਕ ਬਦਨਾਮ ਕਿਲਾ ਸੀ। ਜਿਹੜਾ ਬੰਦਾ ਇਸ ਕਿਲੇ ਵਿੱਚ ਇੱਕ ਵਾਰੀ ਚਲਾ ਜਾਂਦਾ ਸੀ ਉਹ ਵਾਪਸ ਮੁੜ ਕੇ ਨਹੀਂ ਆਉਂਦਾ ਸੀ। ਜੇ ਆਉਂਦਾ ਸੀ ਉਹਦੀ ਲਾਸ਼ ਹੀ ਵਾਪਸ ਆਉਂਦੀ ਸੀ। ਉੱਥੇ ਇੱਕ ਖੂਹ ਦੁਨੀਆ ਵੇਖਣ ਵਾਸਤੇ ਅੱਜ ਵੀ ਜਾਂਦੀ ਆ। ਉਹ ਖੂਹ ਦੇ ਵਿੱਚ ਇੱਕ ਪੋਇਜ਼ਨ ਜ਼ਹਿਰ ਪਾ ਦਿੰਦੇ ਸੀ। ਹੌਲੀ ਹੌਲੀ ਜ਼ਹਿਰ ਬੰਦੇ ਦੇ ਸਰੀਰ ਦੇ ਵਿੱਚ ਜਾਣੀ ਤੇ ਹੌਲੀ ਹੌਲੀ ਸਰੀਰ ਬੰਦੇ ਦਾ ਨਕਾਰਾ ਹੋ ਜਾਂਦਾ ਸੀ। ਉਸ ਗਵਾਲੀਅਰ ਦੇ ਕਿਲੇ ਵਿੱਚ ਇਹ ਗੁਰੂ ਹਰਗੋਬਿੰਦ ਸਾਹਿਬ ਨੂੰ ਭੇਜਣਾ ਚਾਹੁੰਦੇ। ਨਜ਼ੂਮੀ ਆ ਗਿਆ ਬਾਦਸ਼ਾਹ ਜਹਾਂਗੀਰ ਦੇ ਕੋਲੇ। ਬਾਦਸ਼ਾਹ ਜਹਾਂਗੀਰ ਜੋ ਇੱਕ ਵਹਿਮੀ ਬੰਦਾ ਸੀ, ਉਹਨੂੰ ਜਦੋਂ ਆ ਕੇ ਨਜ਼ੂਮੀ ਨੇ ਆਖਿਆ, ਬਾਦਸ਼ਾਹ ਸਲਾਮਤ, ਤੁਹਾਡੇ ਸਿਰ ਤੇ ਬਿਪਤਾ ਬਣੀ ਹੋਈ ਆ, ਤੁਹਾਡੇ ਸਿਰ ਤੇ ਸਾੜ ਸਤੀ ਆਈ ਹੋਈ ਆ। ਇਹ ਸਾੜ ਸਤੀ ਤਾਂ ਟਲ ਸਕਦੀ ਆ ਅਗਰ ਕੋਈ ਧਰਮਾਤਮਾ ਪੁਰਸ਼ ਜਿਹਨੂੰ ਸਭ ਧਰਮਾਂ ਦੇ ਲੋਕ ਆਪਣਾ ਗੁਰੂ ਮੰਨਦੇ ਹੋਣ, ਮੱਥਾ ਟੇਕਦੇ ਹੋਣ, ਤੇ ਉਹ ਗਵਾਲੀਅਰ ਦੇ ਕਿਲੇ 'ਚ ਜਾ ਕੇ 40 ਦਿਨ ਆਪ ਦੇ ਲਈ ਤਪ ਕਰੇ। ਉਹ ਕਹਿੰਦਾ ਐਸਾ ਕੌਣ? ਉਹਨੇ ਇਸ਼ਾਰਾ ਕਰਤਾ ਗੁਰੂ ਹਰਗੋਬਿੰਦ ਸਾਹਿਬ ਵੱਲ। ਗੁਰੂ ਹਰਗੋਬਿੰਦ ਸਾਹਿਬ ਨੂੰ ਬਾਦਸ਼ਾਹ ਨੇ ਬੁਲਾਇਆ। ਕਹਿੰਦਾ ਮਹਾਰਾਜ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲੱਗੇ ਆ ਕਿ ਮੇਰੇ ਸਿਰ ਤੇ ਬਣੀ ਹੋਈ ਆ ਸਾੜ ਸਤੀ, ਮੇਰੀ ਸਾੜ ਸਤੀ ਕੱਟਣ ਲਈ ਆਪ ਜੀ ਨੂੰ ਗਵਾਲੀਅਰ ਦੇ ਕਿਲੇ 'ਚ ਜਾਣਾ ਪਵੇਗਾ। 40 ਦਿਨ ਮੇਰੇ ਲਈ ਤਪ ਕਰਨਾ ਪਵੇਗਾ। ਤੇ ਮਹਾਰਾਜ ਚੰਦੂ ਦੀਆਂ ਚਾਲਾਂ ਨੂੰ ਸਮਝ ਚੁੱਕੇ ਸੀ। ਮਹਾਰਾਜ ਚੰਦੂ ਦਾ ਭਾਂਡਾ ਭੰਨਣਾ ਚਾਹੁੰਦੇ ਸੀ। ਮਹਾਰਾਜ ਕਹਿੰਦੇ ਬਾਦਸ਼ਾਹ ਅਸੀਂ ਗਵਾਲੀਅਰ ਦੇ ਕਿਲੇ 'ਚ ਜਾਵਾਂਗੇ, ਪਰ ਉੱਥੇ ਜਿਹੜਾ ਲੰਗਰ ਬਣੇਗਾ ਨਾ, ਜਿਹੜੇ ਗੁਰਸਿੱਖ ਪਿਆਰੇ ਸਾਡੇ ਨਾਲ ਆਏ ਨੇ, ਉਹ ਆਪਣੀ 10 ਨੋਹਾਂ ਦੀ ਕਿਰਤ ਕਰਨਗੇ। ਉਹ ਮਾਇਆ ਦੇ ਨਾਲ ਉਸ ਕਿਲੇ ਦੇ ਵਿੱਚ ਲੰਗਰ ਤਿਆਰ ਕੀਤਾ ਜਾਵੇਗਾ। ਤੇ ਲੋ ਜੀ, ਹੁਣ ਜਦੋਂ ਮਹਾਰਾਜ ਦਾ ਆਉਣਾ ਸੁਣਿਆ, 103 ਕੈਦੀ ਉੱਥੇ ਸਨ। 52 ਧਾਰ ਦੇ ਰਾਜੇ, ਹਿੰਦੂ ਰਾਜੇ ਜਿਹੜੇ ਗਵਾਲੀਅਰ ਦੇ ਕਿਲੇ 'ਚ ਬੰਦ ਸੀ, 51 ਹੋਰ ਕੈਦੀ ਜਿਨ੍ਹਾਂ ਦੀ ਜ਼ਿੰਦਗੀ ਨਰਕ ਬਣ ਚੁੱਕੀ ਸੀ। ਜਦੋਂ ਮਹਾਰਾਜ ਦਾ ਆਉਣਾ ਸੁਣਿਆ ਨਾ, ਉਹਨਾਂ ਦੇ ਦਿਲ ਨੂੰ ਚਾਹ ਚੜ ਗਿਆ ਤੇ
ਤੇ ਉੱਥੋਂ ਦਾ ਦਰੋਗਾ ਜਿਹੜਾ ਹਰੀਦਾਸ ਨਾ ਬਹੁਤ ਨੇਕ ਦਿਲ ਇਨਸਾਨ ਸੀ। ਮਹਾਰਾਜ ਜਦੋਂ ਗਵਾਲੀਅਰ ਦੇ ਕਿਲੇ 'ਚ ਪਹੁੰਚੇ, ਉਹਨਾਂ ਰਾਜਿਆਂ ਨੇ, ਦਰੋਗੇ ਨੇ ਮਹਾਰਾਜ ਦੇ ਦਰਸ਼ਨ ਦਿਦਾਰੇ ਕੀਤੇ ਤੇ ਉਹਨਾਂ ਦੇ ਤਪਦੇ ਹਿਰਦੇ ਠਰ ਗਏ। ਤੇ ਹੁਣ ਗਵਾਲੀਅਰ ਦੇ ਕਿਲੇ 'ਚ ਜਿੱਥੇ ਜ਼ਿੰਦਗੀ ਨਰਕ ਬਣ ਚੁੱਕੀ ਸੀ, ਉੱਥੇ ਰੋਜ਼ ਸਤਸੰਗ ਦੀਆਂ ਘੜੀਆਂ ਹੋਣ ਲੱਗੀਆਂ, ਉੱਥੇ ਕੀਰਤਨ ਹੋਣ ਲੱਗਾ, ਉੱਥੇ ਗੁਰੂ ਦੀਆਂ ਬਾਤਾਂ ਹੋਣ ਲੱਗੀਆਂ ਤੇ ਉਹਨਾਂ ਰਾਜਿਆਂ ਦੀ ਜ਼ਿੰਦਗੀ ਸਵਰਦੀ ਜਾ ਰਹੀ ਸੀ। ਤੇ ਇਹਨਾਂ ਨੇ ਇੱਕ ਹੋਰ ਚਾਲ ਚੱਲੀ। ਦਰੋਗੇ ਹਰੀਦਾਸ ਦੇ ਕੋਲੇ ਇੱਕ ਜ਼ਹਿਰ ਦੀ ਪੁੱਠ ਵਾਲੀ ਉਹਨੇ ਪੋਸ਼ਾਕ ਭੇਜੀ, ਇੱਕ ਚਿੱਠੀ ਲਿਖੀ ਕਿ ਜਿੰਨੀ ਮਾਇਆ ਤੈਨੂੰ ਚਾਹੀਦੀ ਆ ਤੈਨੂੰ ਮਾਇਆ ਮਿਲ ਜਾਵੇਗੀ, ਇਹ ਪੋਸ਼ਾਕ ਗੁਰੂ ਹਰਗੋਬਿੰਦ ਸਾਹਿਬ ਨੂੰ ਪਹਿਨਾ ਦੇ ਤੇ ਉਹ ਜ਼ਹਿਰ ਦੀ ਤਾਰ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਮੁੱਕ ਜਾਣਗੇ। ਤੇ ਦਰੋਗੇ ਨੇ ਸਾਰੀ ਗੱਲ ਸੱਚੋ ਸੱਚ ਗੁਰੂ ਹਰਗੋਬਿੰਦ ਸਾਹਿਬ ਨੂੰ ਦੱਸੀ। ਉਹਨੇ ਚਿੱਠੀ ਗੁਰੂ ਹਰਗੋਬਿੰਦ ਸਾਹਿਬ ਨੂੰ ਵਿਖਾਈ ਤੇ ਉੱਥੇ ਦਿਨੋਂ ਦਿਨ ਪ੍ਰਤਾਪ ਵੱਧਦਾ ਜਾ ਰਿਹਾ। ਪਰ ਉਧਰ ਅੰਮ੍ਰਿਤਸਰ ਦੀਆਂ ਸੰਗਤਾਂ ਮਹਾਰਾਜ ਦਾ ਵਿਛੋੜਾ ਝੱਲਿਆ ਨਹੀਂ ਸੀ ਜਾ ਰਿਹਾ। ਕਹਿੰਦੇ ਬਗਾਵਤ ਕਰ ਦਿੱਤੀ ਸੀ ਦੱਖਣ ਦੇ ਅੰਦਰ ਸਿੱਖਾਂ ਨੇ। ਇੱਥੋਂ ਤੱਕ ਸੰਗਤਾਂ ਚੱਲ ਕੇ ਗਵਾਲੀਅਰ ਦੇ ਕਿਲੇ ਤੱਕ ਆ ਗਈਆਂ। ਸ਼ਾਹੀ ਸੈਨਾ ਨੂੰ ਵਕਤ ਪੈ ਗਿਆ। ਉਧਰ ਰਾਤਾਂ ਨੂੰ ਬਾਦਸ਼ਾਹ ਜਹਾਂਗੀਰ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਜਿਹੜੇ ਮਹਾਰਾਜ ਦੇ ਸਿੱਖ ਨੇ ਨਾ, ਇੱਕ ਪਾਸੇ ਚੰਦੂ ਦੀ ਚੰਡਾਲ ਚੌਂਕੜੀ ਮਰਦ ਨੂੰ ਖਤਮ ਕਰਨਾ ਚਾਹੁੰਦੀ ਆ, ਇੱਕ ਪਾਸੇ ਧੰਨ ਬਾਬਾ ਬੁੱਢਾ ਸਾਹਿਬ, ਧੰਨ ਭਾਈ ਗੁਰਦਾਸ ਜੀ, ਸਾਈਂ ਮੀਆਂ ਮੀਰ ਜੀ, ਐਸੇ ਪਿਆਰੇ ਲੋਕ ਜਿਹੜੇ ਮੌਜ ਨੂੰ ਗਵਾਲੀਅਰ ਦੇ ਕਿਲੇ ਚੋਂ ਬਾਹਰ ਲੈ ਕੇ ਆਉਣਾ ਚਾਹੁੰਦੇ ਆ। ਮਹਾਰਾਜ ਦੀਆਂ ਜਿਹੜੀਆਂ ਅਜ਼ਮਤਾਂ, ਭਾਈ ਰਾਜੂ, ਭਾਈ ਪੈੜਾ, ਭਾਈ ਪੁਰਾਣਾ, ਕਹਿੰਦੇ ਉਹ ਸ਼ੇਰ ਦਾ ਰੂਪ ਧਾਰਨ ਕਰਕੇ ਅੱਧੀ ਰਾਤ ਨੂੰ ਜਹਾਂਗੀਰ ਦੀ ਛਾਤੀ ਤੇ ਚੜ ਜਾਂਦੇ ਸੀ ਤੇ ਜਹਾਂਗੀਰ ਦੀ ਰਾਤਾਂ ਦੀ ਨੀਂਦ ਹਰਾਮ ਹੋ ਗਈ। ਉਹਦੀ ਜ਼ਿੰਦਗੀ ਦੇ ਵਿੱਚ ਚੈਨ ਨਹੀਂ ਰਿਹਾ, ਰੋ ਰਹੇ ਨੇ, ਕੁਰਲਾ ਰਹੇ ਨੇ। ਤੇ ਉਸ ਵੇਲੇ ਸਾਈਂ ਮੀਆਂ ਮੀਰ ਜਦੋਂ ਜਾ ਕੇ ਨੂਰ ਜਹਾਂ ਨੂੰ ਮਿਲੇ ਨਾ, ਇਹਦੀ ਬੇਗਮ ਨੂੰ ਮਿਲੇ, ਉਹ ਕਹਿਣ ਲੱਗੇ ਘਰ ਦੇ ਵਿੱਚ ਚਿੰਤਾ ਦਿਨੋਂ ਦਿਨ ਵੱਧਦੀ ਜਾ ਰਹੀ, ਕੋਈ ਟਿਕਾ ਨਹੀਂ, ਕੋਈ ਆਨੰਦ ਨਹੀਂ। ਉਸ ਫਕੀਰ ਨੇ ਇੱਕ ਗੱਲ ਕਹੀ, ਕਹਿੰਦੇ ਅੱਲਾਹ ਤਾਲਾ ਨੂੰ ਕੈਦ ਕਰਕੇ ਘਰ ਦੇ ਵਿੱਚ ਸੁੱਖ ਕਿਵੇਂ ਆ ਸਕਦੀ, ਘਰ ਦੇ ਵਿੱਚ ਖੁਸ਼ੀਆਂ ਕਿਵੇਂ ਆ ਸਕਦੀਆਂ। ਜੇ ਚਾਹੁੰਦੇ ਹੋ ਤੁਹਾਡੀ ਸਾਰ ਸਤੀ ਖਤਮ ਹੋ ਜੇ, ਤੁਹਾਡੀ ਚਿੰਤਾ ਖਤਮ ਹੋ ਜੇ, ਘਰ ਦੇ ਵਿੱਚ ਸੁੱਖ ਆ ਜਾਣ, ਤੇ ਫਿਰ ਗੁਰੂ ਹਰਗੋਬਿੰਦ ਸਾਹਿਬ ਨੂੰ ਗਵਾਲੀਅਰ ਦੇ ਕਿਲੇ ਚੋਂ ਰਿਹਾ ਕਰੋ। ਜਿਵੇਂ ਸਾਈਂ ਮੀਆਂ ਮੀਰ ਕਹਿੰਦੇ ਜਹਾਂਗੀਰ ਬਾਦਸ਼ਾਹ ਦੀ ਬੇਗਮ ਨੂੰ ਚੰਦ ਲਫ਼ਜ਼ ਸਮਝਾਉਂਦੇ ਆ ਔਰ ਹੱਲੇ ਦੇ ਨਾਲ ਇੱਕ ਇਹ ਨਗਮਾ। ਇਹ ਤੋਂ ਬਾਅਦ ਜਿਵੇਂ 52 ਰਾਜਿਆਂ ਨੂੰ ਮਹਾਰਾਜ ਜੀ ਬਾਹਰ ਲੈ ਕੇ ਆਉਂਦੇ ਆ, ਆਪ ਜੀ ਨਾਲ ਸਾਂਝਾ ਕਰਾਂਗੇ। ਆਓ ਸੁਣੋ। ਫਕੀਰਾਂ ਨੂੰ ਸਤਾਉਣਾ ਛੱਡ ਦੇ ਤੂੰ ਛੇਵੇਂ ਗੁਰਾਂ ਨੂੰ, ਚੰਗਾ ਹੁੰਦਾ ਨਹੀਂ ਫਕੀਰਾਂ ਨੂੰ ਸਤਾਉਣਾ ਛੱਡ ਦੇ ਤੂੰ ਛੇਵੇਂ ਗੁਰਾਂ ਨੂੰ, ਜੇ ਤੂੰ ਦੁੱਖਾਂ ਤੋਂ ਮੁਕਤ ਹੈ ਪਾਉਣਾ ਛੱਡ ਦੇ ਤੂੰ ਛੇਵੇਂ ਗੁਰਾਂ ਨੂੰ, ਛੱਡ ਦੇ ਤੂੰ ਛੇਵੇਂ ਗੁਰਾਂ ਨੂੰ। ਦੱਸ ਹੋਇਆ ਐਨਾ ਦਿਲਗੀਰ ਜੀ, ਕਿਹੜੀ ਗੱਲੋਂ ਦੱਸ ਹੋਇਆ ਐਨਾ ਦਿਲਗੀਰ ਜੀ, ਸਦਾ ਨਾ ਰਹਿਣਾ ਛੱਡ ਦੇ ਤੂੰ ਛੇਵੇਂ ਗੁਰਾਂ
ਚੰਗਾ ਹੁੰਦਾ ਨਹੀਂ, ਹੋ ਚੰਗਾ ਹੁੰਦਾ ਨਹੀਂ। ਪੀਰਾਂ ਫਕੀਰਾਂ ਦੀਆਂ ਬਦਦੁਆਵਾਂ ਤੋਂ ਡਰਦੇ ਹੋਏ ਜਹਾਂਗੀਰ ਬਾਦਸ਼ਾਹ ਨੇ ਮਹਾਰਾਜ ਦੀ ਰਿਹਾਈ ਦਾ ਪਰਵਾਨਾ ਭੇਜ ਦਿੱਤਾ। ਪਰਵਾਨੇ ਨੂੰ ਪੜਿਆ, ਦਰੋਗੇ ਹਰੀਦਾਸ ਨੂੰ ਬੜਾ ਪ੍ਰਸੰਨ ਹੋਇਆ। ਪਰ ਜਦੋਂ ਇਸ ਗੱਲ ਦਾ ਪਤਾ ਰਾਜਿਆਂ ਨੂੰ ਲੱਗਾ, ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਹਾਰਾਜ ਨਰਕਾਂ ਚੋਂ ਕੱਢਤੀ ਸੀ ਸਾਡੀ ਜ਼ਿੰਦਗੀ, ਤੇ ਹੁਣ ਜਦੋਂ ਆਪ ਜੀ ਚਲੇ ਜਾਵੋਗੇ ਅਸੀਂ ਫੇਰ ਨਰਕਾਂ ਦੀ ਜ਼ਿੰਦਗੀ ਵਿੱਚ ਪੈ ਜਾਵਾਂਗੇ। ਮਹਾਰਾਜ ਜੀ ਸਾਡੇ ਤੇ ਵੀ ਕਿਰਪਾ ਕਰੋ, ਰਹਿਮਤ ਕਰੋ। ਲੋਹਾ ਗਰਮ ਸੀ, ਮਹਾਰਾਜ ਨੇ ਸਖਤ ਮਾਰੀ। ਮਹਾਰਾਜ ਨੇ ਜਹਾਂਗੀਰ ਬਾਦਸ਼ਾਹ ਨੂੰ ਕਿਹਾ ਅਸੀਂ ਉਦੋਂ ਤੱਕ ਬਾਹਰ ਨਹੀਂ ਆਉਂਦੇ ਜਿੰਨੇ ਕੈਦੀ ਕਿਲੇ ਦੇ ਵਿੱਚ ਬੰਦ ਨੇ, ਜਦੋਂ ਤੱਕ ਉਹ ਬਾਹਰ ਨਹੀਂ ਆਉਂਦੇ। ਉਹਨੇ 51 ਕੈਦੀ ਬਿਨਾਂ ਸ਼ਰਤ ਤੋਂ ਰਿਹਾ ਕਰ ਦਿੱਤੇ। ਰਹਿ ਗਏ 52 22 ਧਾਰ ਦੇ ਰਾਜੇ, ਰਹਿ ਗਏ 52 ਹਿੰਦੂ ਰਾਜੇ, ਪਰ ਜਿਨ੍ਹਾਂ ਨੇ ਮੁੱਲ ਕੋਈ ਨਹੀਂ ਪਾਇਆ। ਅਨੰਦਪੁਰ ਸਾਹਿਬ ਤੇ ਚੜ ਕੇ ਆਉਂਦੇ ਰਹੇ, ਕਦੇ ਅਨੰਦਪੁਰ ਸਾਹਿਬ ਤੇ ਚੜ ਕੇ ਆਏ ਤੇ ਕਦੇ 84 ਦੇ ਅੰਦਰ ਅਕਾਲ ਤਖਤ ਤੇ ਚੜ ਕੇ ਆਏ। ਪਰ ਸੱਚ ਜਾਣਿਓ, ਤੁਹਾਡੀਆਂ ਤੋਪਾਂ ਟੈਂਕਾਂ ਦੇ ਗੋਲੇ ਅਕਾਲ ਤਖਤ ਨੂੰ ਢਾ ਨਹੀਂ ਸਕਦੇ। ਕਿਉਂਕਿ ਤੇ ਜੁਗੋ ਜੁਗ ਟਾਲੇ। ਆ ਦਿੱਲੀ ਦੇ ਤਖਤ ਦਾ ਕੀ ਪਤਾ ਅੱਜ ਹੈ ਜਾਂ ਕੱਲ ਹੈ, ਕਿਉਂਕਿ ਮਹਾਰਾਜ ਦਾ ਤਖਤ ਉਹ ਤੇ ਜੁਗੋ ਜੁਗ ਅਟਲ ਰਹਿਣਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਸਿੱਖਾਂ ਦੀ ਸੁਪਰੀਮ ਪਾਵਰ ਸ੍ਰੀ ਅਕਾਲ ਤਖਤ ਸਾਹਿਬ। ਆਓ 5 ਮਿੰਟ ਦਾ ਮੇਰਾ ਸਮਾਂ ਬਾਕੀ ਆ, ਅਕਬ ਤੱਕ ਇੱਕ ਸਮਾਪਤੀ ਕਰਨ ਲੱਗਾ। ਮਹਾਰਾਜ ਨੇ ਜਦੋਂ ਇਹ ਚਿੱਠੀ ਭੇਜੀ ਨਾ, ਉਹਨੇ ਆਖਿਆ ਜਿੰਨੇ ਰਾਜੇ ਮਹਾਰਾਜ ਦਾ ਪੱਲਾ ਫੜ ਕੇ ਬਾਹਰ ਆ ਸਕਣਗੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ। ਤੇ ਮਹਾਰਾਜ ਨੇ 52 ਕਲੀਆਂ ਵਾਲਾ ਸਪੈਸ਼ਲ ਚੋਲਾ ਤਿਆਰ ਕਰਵਾਇਆ। ਤੇ ਸੰਗਤ ਜੀ ਜਿਹੜੀ ਉਹ ਦੀਵਾਲੀ ਫਿਰ ਬੰਦੀ ਛੋੜ ਦਿਵਸ ਅੰਮ੍ਰਿਤਸਰ ਦੀ ਧਰਤੀ ਤੇ ਦੀਪਮਾਲਾ ਹੋਈ। ਜਦੋਂ ਮਹਾਰਾਜ ਆਏ, ਚੰਦੂ ਲਾਲ ਦੀਵਾਨ ਦਾ ਸੱਚ ਸਾਹਮਣੇ ਆਇਆ। ਜਹਾਂਗੀਰ ਬਾਦਸ਼ਾਹ ਨੇ ਉਹਨੂੰ ਮਹਾਰਾਜ ਦੇ ਹਵਾਲੇ ਕੀਤਾ। ਉਹਦੀ ਨੱਕ ਚਮਕੈਲ ਪਾ ਕੇ ਬਾਬੇ ਪਿੱਟੀ ਚੰਦ ਨੇ ਗਲ ਵਿੱਚ ਪਾ ਕੇ ਛਿੱਤਰਾਂ ਦਾ ਹਾਰ ਲਾਹੌਰ ਦੀਆਂ ਗਲੀਆਂ ਦੇ ਵਿੱਚ ਕੌਡੀਆਂ ਮੰਗਵਾਈਆਂ। ਗੁਰਦਿੱਤੇ ਭੜਪੁੰਜੇ ਦੇ ਕੋਲੋਂ ਉਹ ਜਿਹੜਾ ਕੜਛਾ ਸੀ ਨਾ, ਉਹਦੇ ਸਿਰ ਵਿੱਚ ਮਾਰ ਕੇ ਇਹਨੂੰ ਝਾੜਦਾ ਗੱਡੀ। ਤੇ ਮੈਂ ਉਹ ਨਗਮਾ ਕਹਿਣ ਲੱਗਾ, 52 ਰਾਜੇ 52 ਕਲੀਆਂ ਵਾਲਾ ਚੋਲਾ ਮਹਾਰਾਜ ਨੇ ਪਹਿਨਿਆ ਹੋਇਆ। 52 ਰਾਜੇ 52 ਕਲੀਆਂ ਨੂੰ ਕੰਨੀਆਂ ਨੂੰ ਫੜ ਕੇ ਜਿਵੇਂ ਗਵਾਲੀਅਰ ਦੇ ਕਿਲੇ ਚੋਂ ਬਾਹਰ ਆਉਂਦੇ ਆ। ਪਹਿਲਾਂ ਵੀ ਬੇਨਤੀ ਕੀਤੀ ਸੀ 52 ਕੀ 52 ਲੱਖ 52 ਲੱਖ ਕੀ 52 ਕਰੋੜ। ਜੇ ਮਹਾਰਾਜ ਦਾ ਪੱਲਾ ਫੜ ਲੈਣਾ, ਮਹਾਰਾਜ ਭਵ ਸਾਗਰ ਤੋਂ ਪਾਰ ਕਰ ਦੇਣਗੇ। ਮਹਾਰਾਜ ਭਵ ਸਾਗਰ ਤੋਂ ਪਾਰ ਕਰ ਦੇਣਗੇ। ਤੇ ਆਓ ਇਸ ਵੇਲੇ ਦਾ ਉਹ ਸੀਨ ਢਾਡੀ ਜਥਾ ਇਉਂ ਕਹਿੰਦਾ। ਇੱਕ ਚੋਲਾ ਲਿਆ ਬਣਾ ਜੀ ਕਲੀਆਂ ਉੱਪਰ ਉਸ ਦੇ ਜੀ ਕਲੀਆਂ ਉੱਪਰ ਉਸ ਦੇ ਲੀਆਂ 52 ਲਾ ਪਈ ਹਰ ਇੱਕ ਰਾਜੇ ਨੂੰ ਗੁਲਾ ਬਈ ਹਰ ਇੱਕ ਰਾਜੇ ਨੂੰ ਗੁਲਾ ਇੱਕ ਬਿੱਤੀ ਕਲੀ ਫੜਾ
ਬੰਦੀ ਛੋੜਦਾ ਰਹੇ ਰਾਜੇ ਸ਼ੁਕਰਮਨਾ ਉਹ ਫਿਰ ਦਿੱਲੀ ਪਹੁੰਚ ਪੰਜਾਬ ਨੂੰ ਉਹ ਫਿਰ ਦਿੱਲੀ ਪਹੁੰਚ ਪੰਜਾਬ ਨੂੰ ਗੁਰਾਂ ਦਿੱਤੇ ਚੱਲ ਪਾ ਉੱਥੇ ਜਹਾਂਗੀਰ ਨੇ ਗੁਰਾਂ ਨੂੰ ਉੱਥੋਂ ਜਹਾਂਗੀਰ ਨੇ ਗੁਰਾਂ ਨੂੰ ਸੀ ਐਦਾਂ ਕਿਹਾ ਸੁਣਾ ਜੀ ਹੈ ਚੰਦੂ ਮੁਜਰਮ ਤੁਸਾਂ ਦਾ ਜੀ ਹੈ ਚੰਦੂ ਮੁਜਰਮ ਤੁਸਾਂ ਦਾ ਤੁਸੀਂ ਆਪੇ ਦਿਓ ਸਦਾ ਬੀਦੀ ਚੰਦ ਨੇ ਨੱਕ ਚੀਰ ਕੇ ਨੱਕ ਚੀਰ ਕੇ ਉਹਦੇ ਲਈ ਨਕੇਲ ਪਾ ਉਹ ਹੱਥ ਵਿੱਚ ਫੀਤਾ ਉਸ ਦੇ ਉਹ ਹੱਥ ਵਿੱਚ ਠੀਠਾ ਉਸ ਦੇ ਬਈ ਸਿੱਖਾਂ ਦਿੱਤਾ ਫੜਾ ਉਹਨੂੰ ਗਲੀਆਂ ਦੇ ਵਿੱਚ ਫੇਰ ਕੇ ਗਲੀਆਂ ਦੇ ਵਿੱਚ ਫੇਰ ਕੇ ਸਿੱਖ ਰਹੇ ਨੇ ਭੀਖ ਮੰਗਾ ਅੰਮ੍ਰਿਤਸਰ ਨਿਰਦੋਸ਼ ਜੀ ਹਾਂ ਉਹ ਜਦ ਗਏ ਗੁਰੂ ਜੀ ਆ ਤਦ ਕਿਉਂ ਦੇ ਦੀਵੇ ਬਾਲ ਕੇ ਗੁਰਾਂ ਸੰਗਤਾਂ ਕੀਤਾ ਚਾ ਗੁਰੂ ਸੰਗਤਾਂ ਕੀਤਾ ਚਾ ਉਹ ਗੁਰੂ ਦੀਆਂ ਸੰਗਤਾਂ ਨੇ ਸੰਗਤ ਜੀ ਕੀਤਾ ਬੜਾ ਹੀ ਚਾਹ ਸਤਿਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੇ ਉਡੀਨਾ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਮਹਾਰਾਜ ਦੀ ਪਵਿੱਤਰ ਕਮਾਈ ਦਾ ਧਿਆਨ ਕਰੋ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਸਮੁੱਚੀਆਂ ਸੰਗਤਾਂ ਵੱਲੋਂ ਬੇਅੰਤ ਮਾਣ ਸਤਿਕਾਰ ਢਾਡੀ ਕਲਾ ਦੇ ਕਦਰਦਾਨਾਂ ਵੱਲੋਂ ਬੇਅੰਤ ਗੱਫੇ ਢਾਡੀ ਜਿੱਥੇ ਲਈ ਭੇਜੇ ਗਏ ਆ ਮਹਾਰਾਜ ਜੀ ਕਿਰਪਾ ਕਰਨ ਸਦਾ ਚੜ੍ਹਦੀ ਕਲਾ ਬਖਸ਼ਣ ਲਾਈਵ ਟੈਲੀਕਾਸਟ ਹੋ ਰਿਹਾ ਇਹਨਾਂ ਵੀਰਾਂ ਦਾ ਧੰਨਵਾਦ ਕੋਟਾਨ ਸ਼ੁਕਰ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਕੇ ਨਜ਼ਰੋਂ ਨਜ਼ਰ ਨਿਹਾਲ ਕਰ ਰਹੇ ਆ ਸਟੇਜ ਸਕੱਤਰ ਸਾਹਿਬ ਦਾ ਧੰਨਵਾਦ ਇਸੇ ਤਰ੍ਹਾਂ ਗੁਰੂ ਕੇ ਮਹਾਨ ਕੀਰਤਨੀਏ ਜਿਨ੍ਹਾਂ ਨੇ ਹੁਣ ਆਨੰਦ ਵਰਤਾਉਣਾ ਕੀਰਤਨ ਦੇ ਨਾਲ ਆਪ ਜੀ ਨੂੰ ਨਿਹਾਲ ਕਰਨਾ ਸਮੁੱਚੇ ਜਥੇ ਨੂੰ ਨਿੱਘਾ ਜੀਉ ਆਇਆ ਵੱਧ ਕੇ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਢਾਡੀ ਗੁਰਪ੍ਰੀਤ ਸਿੰਘ ਜੀ ਲਾਂਘਣਾ ਵਾਲੇ ਉਹਨਾਂ ਦਾ ਜਥੇਦਾਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਇਤਿਹਾਸ ਆਪ ਸੰਗਤ ਨਾਲ ਸਾਂਝਾ ਕੀਤਾ ਬੰਦੀ ਛੋੜ ਦਿਵਸ ਦੀਆਂ ਆਪ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਸਮੂਹ ਸੰਗਤਾਂ ਵੱਲੋਂ ਜਥੇਦਾਰ ਬਹੁਤ ਬਹੁਤ ਧੰਨਵਾਦ ਸੌ ਦਾਸ ਬੇਨਤੀ ਕਰਦਾ ਗੁਰੂ ਘਰ ਦੇ ਕੀਰਤਨੀਏ ਭਾਈ ਸਾਹਿਬ ਭਾਈ ਹਰਬਲਜੀਤ ਸਿੰਘ ਜੀ ਫਰਿਜਨੋਂ ਵਾਲੇ ਦੇ ਭਾਈ ਸਾਹਿਬ ਭਾਈ ਕਰਨਜੀਤ ਸਿੰਘ ਜੀ ਜੂਕੇ ਵਾਲੇ ਦੋਨੋਂ ਜਥੇ 9 ਵਜੇ ਤੱਕ ਆਪ ਸੰਗਤਾਂ ਨੂੰ ਸ਼ਾਦੀ ਕੀਰਤਨ ਸਾਹਿਬ ਨਾਲ ਕਰਾਉਣਗੇ ਉਸ ਉਪਰੰਤ ਗੁਰੂ ਘਰ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਬਿਕਰਮ ਸਿੰਘ ਜੀ ਤੇ ਉਹਨਾਂ ਦਾ ਜਥਾ ਆਪ ਸੰਗਤਾਂ ਨੂੰ ਸ਼ਾਦੀ ਕੀਰਤਨ ਸਾਹਿਬ ਕਰਾਉਣਗੇ ਸੋ ਇੱਕ ਬੇਨਤੀ ਆਪ ਸਾਰੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗੁਰਦਾ ਗੱਦੀ ਨੂੰ ਸਮਰਪਿਤ ਇਸ ਮਹਾਨ 46ਵੇਂ ਨਗਰ ਕੀਰਤਨ ਮੁੱਖ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੰਮ੍ਰਿਤ ਸੰਚਾਰ 1 ਨਵੰਬਰ ਦਿਨ ਸ਼ਨੀਚਰਵਾਰ 5:30 ਦੇ ਦਸ਼ਮੇਸ਼ ਹਾਲ ਵਿੱਚ ਹੋਵੇਗਾ ਸਭ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਕੋਲ ਕੁਝ ਦਿਨ ਰਹਿ ਗਏ ਨੇ ਆਪਣੇ ਆਪ ਨੂੰ ਤਿਆਰ ਕਰੋ ਧੰਨ ਧੰਨ ਕਲਗੀਧਰ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਖੰਡੇ ਦੀ ਪੌਲ ਪ੍ਰਾਪਤ ਕਰਨੇ ਦੇ ਲਈ ਆਪਣੇ ਪਰਿਵਾਰ ਨੂੰ ਤਿਆਰ ਕਰੋ ਤਾਂ ਜੋ ਆਪਾਂ ਜੋ ਏਡੇ ਵੱਡੇ ਸਮਾਗਮ ਕਰਾ ਰਹੇ ਹਾਂ ਉਹਨਾਂ ਦਾ ਹੁਕਮ ਕਰਨਾ ਤਾਂ ਹੀ ਸਫਲ ਹੈ ਜੇ ਅਸੀਂ ਗੁਰੂ ਦੇ ਲੜ ਲੱਗੀਏ ਬਾਕੀ ਮੈਂ ਇੱਕ ਬੇਨਤੀ ਆਪਣੇ ਨੌਜਵਾਨ ਵੀਰਾਂ ਨੂੰ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਭਾਈ ਸਾਹਿਬ ਹੁਣੀ ਗੁਰਪ੍ਰੀਤ ਸਿੰਘ ਲਾਂਧਾ ਵਾਲਿਆਂ ਨੇ ਵੀ ਗੱਲ ਕੀਤੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਜਵਾਨੀਆਂ ਮੰਗੀਆਂ ਸੀ ਸਾਡੇ ਕੋਲੋਂ ਨਾ ਕਿ ਬੁਢਾਪੇ ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਲਗੀਧਰ ਪਾਤਸ਼ਾਹ ਨੇ ਜਦੋਂ ਆਨੰਦਪੁਰ ਦੀ ਧਰਤੀ ਦੇ ਉੱਤੇ
ਵਿਸਾਖੀ ਵਾਲੇ ਦਿਨ ਤਲਵਾਰ ਧੂ ਕੇ ਇੱਕ ਸਿੱਖ ਇੱਕ ਸਿਰ ਦੀ ਖੁਆਇਸ਼ ਜ਼ਾਹਿਰ ਕੀਤੀ ਸੀ, ਇੱਕ ਸਿਰ ਮੰਗਿਆ ਸੀ। ਉਸ ਵੇਲੇ ਉਹ 5 ਪਿਆਰੇ ਜਵਾਨ ਸਨ, ਬੁਢਾਪੇ ਵਿੱਚ ਨਹੀਂ ਸੀ। ਅਸੀਂ ਕਿਹੜੇ ਮਨ ਦੇ ਨਾਲੇ ਸੋਚ ਲੈਂਦੇ ਆ ਵੀ ਆਪਾਂ ਜਵਾਨੀ ਦੇ ਵਿੱਚ ਰੰਗ ਲੜੀਆਂ ਮਲਾਈਏ ਤੇ ਮੁੜ ਕੇ ਬੁਢਾਪੇ ਵਿੱਚ ਜਾ ਕੇ ਅੰਮ੍ਰਿਤ ਛਕ ਲਾਂਗੇ। ਨਹੀਂ, ਜੇ ਕਲਗੀਧਰ ਪਾਤਸ਼ਾਹ ਨੇ ਸੀਸ ਮੰਗਿਆ ਜਵਾਨੀ ਵਿੱਚ ਹੀ ਮੰਗਿਆ, ਬੁਢਾਪੇ ਵਿੱਚ ਲੋੜ ਨਹੀਂ। ਬੁਢਾਪਾ ਕਦੀ ਕੌਮ ਨੂੰ ਸੇਧ ਨਹੀਂ ਦੇ ਸਕਦਾ। ਜਿਹੜੀਆਂ ਅਸੀਂ ਸਕੀਮਾਂ ਸੋਚੀ ਬੈਠੇ ਆ ਉਹਨਾਂ ਦੇ ਨਾਲ ਕੌਮ ਦਾ ਭਲਾ ਨਹੀਂ ਹੋਣਾ। ਜਿੰਨਾ ਚਿਰ ਕੌਮ ਦੇ ਜਵਾਨ ਅੰਮ੍ਰਿਤਧਾਰੀ ਹੋ ਕੇ ਬਾਣੀ ਵਿੱਚ ਨਹੀਂ ਆਉਂਦੇ ਉਹਨਾਂ ਚਿਰ ਕੌਮ ਦੀ ਚੜ੍ਹਦੀ ਕਲਾ ਨਹੀਂ ਹੋਣੀ। ਨਹੀਂ ਤਾਂ ਰਾਜ ਕਰੇਗਾ ਖਾਲਸਾ ਦੇ ਨਾਅਰੇ ਆਪਾਂ ਲਾਈ ਜਾਂਦੇ ਆ, ਪਰ ਰਾਜ ਕਰੇਗਾ ਖਾਲਸਾ ਉਦੋਂ ਹੋਣਾ ਜਦੋਂ ਜਵਾਨੀ ਆਪਣੇ ਸੀਸ ਕਲਗੀਧਰ ਪਾਤਸ਼ਾਹ ਨੂੰ ਭੇਂਟ ਕਰੇਗੀ ਤੇ ਅੰਮ੍ਰਿਤ ਛਕੇਗੀ। ਸੋ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਨੇ ਦਾੜੇ ਕੇਸ ਰੱਖ ਲਏ ਆ, ਆਪਣੇ ਆਪ ਨੂੰ ਤਿਆਰ ਕਰੋ, ਆਪਣੇ ਪਰਿਵਾਰ ਨੂੰ ਤਿਆਰ ਕਰੋ, ਅੰਮ੍ਰਿਤ ਦਾਤ ਪ੍ਰਾਪਤ ਕਰੋ। ਜਿਹੜੇ ਮੇਰੇ ਵੀਰ ਹਾਲੇ ਸਹਿਜ ਤਿਆਰੀ ਆ ਕੇਸ ਕਤਲ ਕਰਦੇ ਆ, ਮੈਂ ਬੇਨਤੀ ਕਰਦਾ ਕਿ ਆਪਣੇ ਆਪ ਨੂੰ ਤਿਆਰ ਕਰੋ। ਨਾਈ ਦੇ ਮੂਹਰੇ ਬੈਠਣ ਦੇ ਨਾਲੋਂ ਕਲਗੀਧਰ ਪਾਤਸ਼ਾਹ ਦਾ ਖੰਡੇ ਬਾਟੇ ਦਾ ਅੰਮ੍ਰਿਤ ਜ਼ਰੂਰ ਪੀਓ। ਸੋ 1 ਨਵੰਬਰ ਦਿਨ ਸ਼ਨੀਚਰਵਾਰ ਨੂੰ 5:30 ਤੇ ਕੇਸੀ ਇਸ਼ਨਾਨ ਕਰਕੇ ਦਸ਼ਮੇਸ਼ ਹਾਲ ਦੇ ਵਿੱਚ ਆਪਣੇ ਪਰਮਾਰਾ ਸਮੇਤ ਪਹੁੰਚੋ। ਜਿਨ੍ਹਾਂ ਸੰਗਤਾਂ ਨੇ ਅੰਮ੍ਰਿਤ ਦਾਤ ਪ੍ਰਾਪਤ ਕਰਨੀ ਹੋਵੇ ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਨੂੰ ਆਪਣੇ ਨਾਮ ਲਿਖਾਓ, ਉਹਨਾਂ ਦੇ ਕੋਲੋਂ ਕਕਾਰ ਪ੍ਰਾਪਤ ਕਰੋ। ਸੋ ਹਰ ਰੋਜ਼ ਆਪਾਂ ਤੁਹਾਡੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਦੇ ਰਹਿਣਾ, ਗੁਰੂ ਮਹਾਰਾਜ ਦੇ ਕੁੱਕਰ ਹੋਣ ਦੇ ਨਾਂ ਤੇ ਆਪਣੇ ਆਪ ਨੂੰ ਤਿਆਰ ਕਰੀਏ, ਖੰਡੇ ਬਾਟੇ ਦੀ ਪਹੁਲ ਛਕੀਏ। ਇਹ ਲੱਖਾਂ ਸੰਗਤਾਂ ਦਾ ਇਕੱਠ ਤਾਂ ਹੀ ਸਫਲ ਹੈ ਜੇ ਵਿੱਚੋਂ ਘੱਟੋ ਘੱਟ 1000-2000 ਪ੍ਰਾਣੀ ਤਾਂ ਗੁਰੂ ਦੇ ਜਹਾਜ਼ੇ ਚੜ੍ਹਨ। ਪਰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਜਦੋਂ ਸਾਡੀ ਗਿਣਤੀ ਬਹੁਤ ਥੋੜੀ ਰਹਿ ਜਾਂਦੀ ਹੈ। ਸੋ ਮੈਂ ਬੇਨਤੀ ਕਰਦਾ ਆਪ ਸਾਰੀਆਂ ਸੰਗਤਾਂ ਨੂੰ ਕਿ ਆਪਣੇ ਆਪ ਨੂੰ ਤਿਆਰ ਕਰੋ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ ਜੀ। ਸੋ ਜਥੇ ਸਟੇਜ ਦੇ ਉੱਤੇ ਸੱਜ ਚੁੱਕੇ ਨੇ, ਉਹਨਾਂ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਜੀ। ਗੁਰੂ ਗੁਰੂ ਗੁਰ ਕਰਮੰ ਗੁਰੂ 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 ਗੁਰ ਕਰ ਮਨ ਮੋਹ
गुर जैसा नहीं को जिस मस्तक भाग सुलगा से गुर बिन कोर अंधार गुरु बिन समझ न आवे गुर बिन सुरत न सिद्ध गुर बिन सुरत ना सिद्ध गुरु बिन मुक्त न पावे निभाने आदमा निताणिया न्यासरियों का आसरा गुणी निधान गुरु गरीब निवार गरीब निवार गरीब ऐसे गुरु को बल बल जा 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 आप मुकत मोगे आप मुकत मोगे तारे ऐसे को बल बल ऐसे गुरु को बल बल आप मुकत मोगे आप मुकत तारे ऐसे गुरु को बल बल ऐसे गुरु को बल बल नारायण नरपत नमस्कार नरपत नमस्कार नरपत नमस्कार नारायण
नमस्कार नरपत नमस्कार ऐसे गुरु का बल बल जाए ऐसे गुरु का बल बल जाए आप मुकत मोहे आप मुकत मोहे तारे ऐसे गुरु को बल बल जाए ऐसे गुरु को बल बल जाए कवन गुण कहिए कवन गुण कहिए अंत नहीं अंत नहीं कवन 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 गुण कहिए अंत नहीं कछ पारे नहीं कछ पारे नहीं कछ पारे कवन कवन गुण कहिए अंत नहीं कछ पारे अंत नहीं कछ पारे लाख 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 कई को है ऐसो बिचारे को है विचार ऐसे गुरु को बल बल जाए ऐसे गुरु को बल बल जाए आप मुकत मोरे आप मुकत मोरे तारे ऐसे गुरु को बल बल जाए ऐसे गुरु को बल बल जाए विषम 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 ही पहिरे लाल गुलाल रंगा विषम विषम
बिसम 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 ही भई है लाल गुलाल रंगा संतन रसवाई है जो चाक घुंगा मुस्कान बेसम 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 ही पही है लाल गुलाल रंगार लाल गुलाल रंगार नानक संतन रस आई है गुंगा मुस्कार जो गुंगा मुस्कार ऐसे गुरु का बल बल जाए ऐसे गुरु का बल बल जाए आप मुकत मोहे आप मुकत मोहे तारे ऐसे गुरु को बल बल जाए ऐसे गुरु को बल बल जाए ऐसे गुरु को बल बल जाए बल बल जाए बल बल जाए सतगुर बंदी छोड़ है सतगुर बंदी छोड़ है सतगुर बंदी छोड़ है सतगुर बंदी छोड़ है जीवन मुक्त करे दीना जीवन मुक्त करे दीना सतगुर बंदी छोड़ है सतगुर बंदी छोड़ है जीवन मुक्त करे दीना जीवन मुक्त करे दीना सतगुर बंदी छोड़ है सतगुर बंदी छोड़ सतगुर पारस परस सतगुर पारस परस कंचन करे मनोर मलिना कंचन करे मनोर मलिना
सतगुर पारस परसिए सतगुर पास परसिए कंचन करे मनूर मलीना कंचन करे मनूर मलीना सतगुर बावन चंदनो सतगुर बावन चंदनो वास सुवास करे लाखीना वास सुवास करे लाखीना वास सुवास करे लाखीना वास सुवास करे लाखीना सतगुर बंदी छोड़ है सतगुर बंदी छोड़ है जीवन मुक्त करे जीवन मुक्त करे सतगुर बंदी छोड़ है सतगुर बंदी छोड़ है। सतगुर पूरा पार जा सतगुर पूरा पार जा सतगुर पूरा पार जा सतगुर पूरा पार जात सिमरन सफल करे संग लीना मान सरोवर सतगुरु मान सरोवर सतगुर कागों हंस जलों दूध पीना सतगुर पूरा पार जा सतगुर पूरा पार जा सिमर सफल करे संग लीना सिमर सफल करे संग लीना मान सरोवर सतगुरु मान सरोवर सतगुरु कागो हंस जलो दूध पीना कागो हंस जलो दूध पीना गोद तीरथ दरिया है गोद तीरथ दरिया है गुर ती
दरियाओ है। पशु परेत करे पर बीणा, तीरथ दरिया है। गुर तीरथ दरिया, तीरथ दरिया है। पशु परे करे पर बीणा। गुरमुख मन अप तेज पतीना, गुरमुख मन अप तेज पतीना। गुरमुख गुरमुख माना अप तेज पतीना। गुर तीरथ दरिया है, गुर तीरथ दरिया है। पशु परेत करे पर बीणा, पशु परेत करे पर बीणा। गुरमुख मन अप तेज पतीना, गुरमुख मन अप तेज पतीना। सतगुर बंदी छोड़ है, सतगुर बंदी छोड़ है। जीवन मुक्त करे बीणा, जीवन मुक्त करे। सतगुर बंदी छोड़ है, सतगुर बंदी छोड़ है। सतगुर बंदी छोड़ है, सतगुर बंदी छोड़ है। वाहेगुरु। दीवे बालियन, दीवे बालियन, दीवे बालियन, दीवे बालियन, दीवे बालियन, दीवे बालियन। दीवाली दीरा दीवे बालियन, दीवाली दीरा दीवे बालियन, दीवाली दीरा दीवे बालियन, दीवाली दीरा दीवे बालियन। दीवे बालियन, दीवे बालियन, दीवे बालियन, दीवे
ਦੀਵੇ ਬਾਲੀਆਂ ਦੀਵੇ ਬਾਲੀਆਂ ਦੀਵੇ ਬਾਲੀਆਂ ਦੀਵਾ ਦੀ ਦੀਵਾ ਦੀਵੇ ਬਾਲੀਆਂ ਦੀਵਾ ਦੀ ਦੀਵਾ ਦੀਵੇ ਬਾਲੀਆਂ तारे जात सुनात अंबर पालियां तारे जात सुनात अंबर पालियां तारे जात सुनात अंबर पालियां फुल्लां दी बागा चुन चुन चचाइयां फुल्लां दी बागा चुन चुन चालियां दीवे बालियां दीवे बालियां दीवे बालियां दीवे बालियां दीवे बालियां दीवे बालियां दीवाली दी रात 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 दीवे बालियां दीवे बालियां दीवे बालियां दीवे बालियां जी दीवे बालियां दीवे बालियां दीवे बालियां दीवाली दी रात दीवे बालियां दीवाली दी रात दीवे बालियां तारे जात सुना अंबर बालियां तारे जात सुना अंबर बालियां फुल्लां दी बागा चुन चुन चालियां फुल्लां दी बागा चुन चुन चालियां तीर्थ जाती जा नैन निगालियां तीरथ जाती जा नैन निहालियां हर चंदियारी चाहत वसाए उचालियां हर चंदियारी चाहत वसाए उचालियां गुरमुख सुख फल दात गुरमुख सुख फल दात शब्द समाधियां गुरमुख सुख फल दात शब्द समाधियां दीवे बालियां दीवे बालियां दीवे बालियां दीवे
बालियम दिवे बालियम दिवे बालियम दीवाली दी रात दिवे बालियम दीवाली दी रात दिवे बालियम दीवाली दी रात दिवे बालियम दिवे बालियम दिवे बालियम। सो सतगुर प्यारा मेरे नाल है, जिथे किथे मैनू ले छड़ाई, जिथे किथे मैनू ले छड़ाई। सो सतगुर प्यारा मेरे नाल है, जिथे किथे मैनू ले छड़ाई, जिथे किथे मैनू ले छड़ाई। सो सतगुर प्यारा मेरे नाल है, जिथे किथे मैनू ले छड़ाई, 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 जिथे किथे मैनू ले छड़ाई। सतगुर प्यारा मेरे नाल है, जिथे किथे मैनू ले छड़ाई। सतगुर प्यारा मेरे नाल है, जिथे किथे मैनू ले तिस गुर को वारिया, तिस गुर को वारिया, तिस गुर को इस गुर को वारिया, जिन हर की हर कथा सुनाई, जिन हर की हर कथा सुनाई, जिन हर की हर कथा सुनाई, जिन हर की हर कथा
ਸੁਣਾਈ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ ਜਿੱਥੇ ਕਿਥੇ ਮਨ ਲੈ ਛਡਾਈ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ ਜਿੱਥੇ ਕਿਥੇ ਮਨ ਲੈ ਛਡਾਈ। ਤਿਸ ਗੁਰ ਕੋ ਸਤ ਬਲਹਾਰਣਾ ਤਿਸ ਗੁਰ ਕੋ ਸਤ ਬਲਹਾਰਣਾ ਤਿਸ ਗੁਰ ਕੋ ਸਤ ਬਲਹਾਰਣਾ ਤਿਸ ਗੁਰ ਕਾ ਸਦ ਬਲਹਾਰ ਸਦ ਬਲਹਾਰ ਸਦ ਬਲਹਾਰ ਤਿਸ ਗੁਰ ਕਾ ਸਤ ਬਲਹਾਰ ਤਿਸ ਗੁਰ ਕਾ ਸਤ ਬਲਹਾਰ ਤਿਸ ਗੁਰ ਕਾ ਸਤ ਬਲਹਾਰ ਜਿਨ ਹਾਜ ਸੇਵਾ ਬਣਤ ਬਣਾਈ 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 ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ ਜਿੱਥੇ ਕਿਥੇ ਮਨ ਲੈ ਛਡਾਈ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ ਜਿੱਥੇ ਕਿਥੇ ਮਨ ਲੈ ਛਡਾਈ। तिस गुर का साबास है तिस गुर का साबास है तिस गुर को साबास है जिन हर सोजी पाई जिन हर सोजी पाई तिस गुर को साबास है
सोची पाई तिस गुर का शाबाश है तिस गुर का शाबाश है जिन हर सोजी पाई जिन हर सोची पाई नानक गुर विटों वारिया नानक गुर विटों जिन हर नाम दिया मेरे मन किया सुपुरा नानक गुर विटों नानक गुर विटों नानक गुर विटों वारिया गुर विटों वारिया गुर विटों वारिया नानक गुर विटों वारिया नानक गुर विटों वारिया जिन हर नाम दिया जिन हर नाम दिया मेरे मन की आस पुराई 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 सो सतगुर प्यारा मेरे नाल है जिथे किथे मैनू ले सतगुर प्यारा मेरे नाल है जिथे किथे सतगुर प्यारा मेरे नाल है सो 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 सतगुर प्यारा मेरे नाल है सतगुर प्यारा मेरे नाल है सो सतगुर प्यारा मेरे नाल है सतगुर प्यारा मेरे नाल है जिथे किथे मैनू ले सदाई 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 सो सतगुर प्यारा मेरे नाल है जिथे किथे मैनू ले जगाई सो सतगुर प्यारा मेरे नाल है जिथे किथे मैनू ले जगाई सो सतगुर प्यारा मेरे नाल है जिथे किथे ले सदाई
ਛਡਾ ਜਿੱਥੇ ਕਿੱਥੇ ਮੈਨੂੰ ਲੈ ਛਡਾ ਗੁਰੂ ਰੂਪ ਗੁਰ ਪਿਆਰੀ ਸਾਧ ਸੰਗਤ, ਆਓ ਹੁਣ ਇਦਾਂ ਹੀ ਕੀਰਤਨ ਦੀ ਲੜੀ ਨੂੰ ਅੱਗੇ ਵਧਾਉਂਦਿਆਂ ਹੋਇਆਂ ਬਹੁਤ ਹੀ ਸਤਿਕਾਰਯੋਗ ਬੜੇ ਹੀ ਸੁਰੀਲੇ ਕੀਰਤਨੀਏ ਭਾਈ ਸਾਹਿਬ ਭਾਈ ਹਰਬਲਜੀਤ ਸਿੰਘ ਜੀ USA ਵਾਲੇ, ਉਹ ਆਪ ਜੀਆਂ ਨੂੰ ਇਦਾਂ ਹੀ ਕੀਰਤਨ ਰਾਹੀਂ ਸ਼ਾਸ਼ਾਰ ਕਰਨਗੇ। ਸਾਰਿਆਂ ਨੇ ਹੀ ਅਸੀਸ ਬਖਸ਼ਣੀ ਹੈ। ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਮਹਿਰਮਤ ਵਰਤਰੀ ਹੈ। ਸਾਰੀਆਂ ਹੀ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਵਣ। ਗੁਰੂ ਸਾਹਿਬ ਜੀ ਸਾਰਿਆਂ ਦੇ ਘਰ ਵਿੱਚ ਖੁਸ਼ੀਆਂ ਖੇੜੇ ਤੰਦਰੁਸਤੀ ਵਾਲਾ ਜੀਵਨ ਬਖਸ਼ਣ। ਆਓ ਇੱਦਾਂ ਹੀ ਕੀਰਤਨ ਦੀ ਲੜੀ ਨੂੰ ਅੱਗੇ ਵਧਾਉਂਦਿਆਂ ਭਾਈ ਸਾਹਿਬ ਆ ਰਹੇ ਹਨ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ
ਕਵਲ ਨੈਣ ਮਧੁਰ ਬੈਣ ਕਵਲ ਨੈਣ ਮਧੁਰ ਬੈਣ ਕੋਟ ਸੈਨ ਸੰਗ ਸੋ ਕੋਟ ਸੈਨ ਸੰਗ ਸੋਭ ਕਹਿਤ ਮਾਗ ਸੋਭ ਸਦਈ ਬਾਤ ਖਾਏ ਤੂੰ ਵਾਹਿਗੁਰੂ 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 ਕਵਲ ਨੈਣ ਮਧੁਰ ਬੈਣ ਕਵਲ ਨੈਣ ਮਧੁਰ ਬੈਣ ਕੋਟ ਸੈਨ ਸੰਗ ਸੋ ਕੋਟ ਸੈਨ ਸੰਗ ਸੋਭ ਕਹਿਤ ਮਾਤ ਸੋਧ ਸਦਈ ਬਾਤ ਗਾਏ ਦੀ ਵਾਹਿਗੁਰੂ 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 ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਾਰੀ ਸੰਗਤ ਕਰੋ ਕਿਰਪਾ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ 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 ਦੇਖ ਰੂਪ ਅਤਿ ਅਨੂਪ ਦੇਖ ਰੂਪ ਅਤਿ ਅਨੂਪ ਮੋਹ ਮਹਾ ਮਗ ਭਈ ਮੋਹ ਮਹਾ ਮਗ ਭਈ ਕੇ ਕਲੀ ਸ਼ਬਦ ਚੰਦ ਗਾਰ ਖੇਲ ਪਾਏਗੀ ਵਾਹਿਗੁਰੂ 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 ਜੀ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿ ਜੀਓ काल कलम हुकम हाथ काल कलम हुकम हाथ कहो कौन में सके कहो कौन में सके जिस ब्रह्म ज्ञान था करती रचाए जियो ਵਾਹਿਗੁਰੂ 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 ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ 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 ਸਤ ਸਾਚ ਸ੍ਰੀ ਨਿਵਾਸ ਸਤ ਸਾਚ ਸ੍ਰੀ ਨਿਵਾਸ ਸਤ ਸਾਚ ਸ੍ਰੀ ਨਿਵਾਸ ਸਤ ਸਾਚ ਸਤ ਸਾਚ ਸ੍ਰੀ ਨਿਵਾਸ ਸ੍ਰੀ ਨਿਵਾਸ ਸਤ ਸਾਚ ਸ੍ਰੀ ਨਿਵਾਸ ਸਤ ਸਾਚ ਸ੍ਰੀ ਨਿਵਾਸ ਬਨ ਗਰੀ ਦਰ ਨਿਦਾਨੀ ਬਮ ਬਗ ਮਗਰ ਦਰ ਨਿਦਮਾ ਮਦਾ ਦਾ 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 ਮਦਾ ਗਮ ਮਬਰੇ ਮੇਰੇ ਸਾ ਗਮ ਬਗ ਮਰੇ ਗਦਰ ਨਿਦਰੇ ਬਗ ਮਰੇ ਨਿਦਰੇ ਸਾ ਸਗਾ ਪਮਾਰੇ ਨੀਰੇ ਦਾਸਾ ਸਗਾ ਪਮਾਰੇ ਨੀਰੇ ਦਾਸਾ ਪਦਾ ਮਾਰੇ ਨੀਰੇ ਦਾਸਾ ਸਗਾ ਪਮਾਰੇ ਨੀਰੇ ਦਾਸਾ ਸਗਾ ਬਦਾ ਨਿਦਾ ਨੀ ਨੀ ਨਿਦਾ ਨੀ ਬਮ ਬਗ ਮਗਰ ਦਰ ਨਿਦਾ ਸਗਾ ਪਮਾਰੇ ਨੀਰੇ ਦਾਸਾ
ਸਗਾ ਪਮਾਰੇ ਨੀਰੇ ਗਾ ਸਾ ਗਾਰੇ ਗਾ ਜ਼ਾਰੇ ਨੀ ਦਾ ਨੀ ਬਮਾ ਬਦਾ ਨੀ ਬਮਾ ਬਗਾ ਮਾਰੇ ਦਾ ਗਾ ਪਮਾਰੇ ਨੀਰੇ ਗਾ ਸਾ ਸਗਾ ਪਮਾਰੇ ਨੀਰੇ ਗਾ ਸਾ ਸਾਰੇ ਸਾ ਨੀ ਦਾ ਬਾਨੀ ਮਾ ਬਾ ਨੀ ਗਾਰੇ ਗਾਰੇ ਸਾਰੇ ਸਾ ਨੀ ਦਾ ਬਾਨੀ ਮਾ ਬਾ ਨੀ ਗਾਰੇ ਗਾਰੇ ਸਾਰੇ ਸਾ ਸਤ ਸਾਚ ਸ੍ਰੀ ਨਿਵਾਸ ਸਤ ਸਾਚ ਸ੍ਰੀ ਨਿਵਾਸ ਸਤ ਸਾਚ ਸਤ ਸਾਚ ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਹੈ ਸਦਾ ਤੂੰ ਹੀ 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 ਸਦਾ ਤੂੰ ਹੀ ਸਦਾ ਤੂੰ ਹੀ ਸਦਾ ਤੂੰ ਹੀ ਸਦਾ ਤੂੰ ਹੀ ਤੂੰ ਹੀ ਸਦਾ ਤੂੰ ਹੀ ਸਦਾ ਤੂੰ ਹੀ ਸਦਾ ਤੂੰ ਹੀ ਅਬ ਤਬ ਜਬ ਕਬ ਤੂੰ ਹੀ ਅਬ ਤਬ ਜਬ ਕਬ ਤੂੰ ਹੀ ਓਏ ਅਬ ਤਬ ਜਬ ਕਬ ਤੂੰ ਹੀ ਅਬ ਤਬ
तो प्रसाद सुखी सदही हम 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 तो प्रसाद सुखी सदही अब तब जब कब तू ही अब तब जब कब तू ही हाँ जी अब तब जब कब तू ही अब तब जब कब तू ही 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 जले हरी तले हरी उरे हरी बने हरी जले हरी तले हरी उरे हरी बने हरी जले हरी तले हरी बने हरी उरे हरी जले हरी तले हरी उरे हरी बने हरी तू ही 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 सत सात श्रीनिवास सत सात श्रीनिवास आदि पुरख सदा तू ही आदि पुरख सदा तू ही वाहेगुरु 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 कवल नैन मधुर बैन कवल नैन मधुर बैन कवल नैन मधुर बैन कवल नैन मधुर बैन कोट से संग सो कोट से संग सो कहत माज शोध दिसे दही बात गाए वाहेगुरु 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 सतनाम श्री वाहेगुरु सतनाम श्री वाहेगुरु करो कृपा सारे सतनाम श्री वाहेगुरु सतनाम श्री वाहेगुरु सतनाम श्री वाहेगुरु सतनाम श्री वाहेगुरु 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 वाहे राजन के राजा महाराजन के महाराजा
दूजा कौन चाहिए और दूजा कौन चाहिए ऐसो राज छोड़े और दूजा कौन चाहिए और दूजा कौन चाहिए राजन के राजा महाराजन के महाराजा राजन के राजा महाराजन के महाराजा तारी क्षत्रि पत शैल रूप शीतनाथ छौणी कर साया बर क्षत्रि पत गाये क्षत्रि तारी क्षत्रि पत शैल रूप शीतनाथ छौणी कर साया बर क्षत्रि पत गाये राजा महाराजा महाराजा राजा महाराजा महाराजा राजन के राजा महाराजन के महाराजा राजन के राजा महाराजन के महाराजा विश्वनाथ विशंबर वेदनाथ बालाकर बाजीगर बानधारी बंधन बताइए विश्वनाथ विशंबर वेदनाथ बालाकर बाजीगर बानधारी बंधन बताइए राजा महाराजा राजा महाराजा महाराजा राजन के राजा महाराजन के महाराजा राजन के राजा महाराजन के महाराजा जौली कर्म दूता तारी विद्या तारी ब्रह्मचारी ध्यान को लगावे ध्यान हूँ न पाइए न्योली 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 कर्म तारी न्योली न्योली कर्म दूता थारी न्योली कर्म दूता न्योली कर्म
ਨਿਆਲੀ ਨਾਲੀ ਕਰਮ ਦੁੱਤਾ ਧਾਰੀ ਵਿਦਿਆ ਧਾਰੀ ਬ੍ਰਹਮਚਾਰੀ ਧਿਆਨ ਕੋ ਲਗਾਵੇ ਨੇਕ ਧਿਆਨ ਹੁਨਾ ਪਾਈ ਇਹ ਰਾਜਾ ਮਹਾਰਾਜਾ ਮਹਾਰਾਜਾ ਰਾਜਾ ਮਹਾਰਾਜਾ ਮਹਾਰਾਜਾ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਐਸੋ ਰਾਜ ਛੋੜਿਓ ਦੂਜਾ ਗੁਣ ਧਿਆਏ ਔਰ ਦੂਜਾ ਕੌਣ ਚਾਹੇ ਐਸੋ ਰਾਜ ਛੋੜਿਓ ਦੂਜਾ ਕੌਣ ਚਾਹੇ ਔਰ ਦੂਜਾ ਕੌਣ ਚਾਹੇ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਮਹਾਰਾਜਾ ਮਹਾਰਾਜਨ ਕੇ ਮਹਾਰਾਜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੰਦੀ ਛੋੜ ਦਿਵਸ ਦੀਆਂ ਔਰ ਦੀਵਾਲੀ ਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਆਓ ਇੱਕ ਵਾਰੀ ਸਾਰੇ ਰਲ ਕੇ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਕੋ ਹਰ ਸਮਾਨ ਨਹੀਂ ਰਾਜਾ ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਆਓ ਸਾਰੇ ਰਲ ਕੇ ਗਾਈਏ ਜੀ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਮਹਾਰਾਜਨ ਕੇ ਮਹਾਰਾਜਾ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ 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 ਇਤਨੇ ਹਾਜ਼ਰੀ ਦਾਸਰਿਆਂ ਦੀ ਪ੍ਰਵਾਨ ਕਰਨੀ ਜੀ। ਆਓ ਹੁਣ ਹਜ਼ੂਰੀ ਰਾਗੀ ਜਥਾ ਭਾਈ ਬਿਕਰਮ ਸਿੰਘ ਜੀ ਜੋ ਬਹੁਤ ਸੁਰੀਲਾ ਕੀਰਤਨ ਕਰਦੇ ਹਨ, ਆਓ ਇਹਨਾਂ ਗੁਰਮੁਖਾਂ ਪਾਸੋਂ ਕੀਰਤਨ ਸਰਵਣ ਕਰਦੇ ਹਾਂ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਵਾਹਿਗੁਰੂ ਸਾਹਿਬ ਜੀਓ। ਜੇ ਸੋਚੰਦਾ ਗੁਏ सूरज चढ़े हजार एते चानन होंदियां गुर बिन घोर अंधार गुर बिन घोर अंधार। राम राम करता सब जग फिरै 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 राम न पाया जाए राम न पाया जाए राम न पाया जाए राम न पाया जाए। राम राम करता सब जग फिरै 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 राम न पाया जाए राम न पाया जाए राम न पाया जाए राम न पाया जाए। अगम अगोचर अत बड़ा अतुल ना तुलया जाए अगम अगोचर अत बड़ा अतुल ना तुलया अतुल ना तुलया जाए अतुल ना तुलया जाए। राम राम करता सब जग फिरै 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 राम न पाया जाए राम न पाया जाए राम न पाया जाए राम न पाया जाए। कीमत की नैना पाइया
कीमत की नैना पाइया कि तैना ले आ जाए गुर के शब्द भेदया इन बिद वसया मन आए गुरु के शब्द भेदया उन बिद वसया मन आए इन बिद वसया मन आए इन बिद वसया मन आए राम राम करता सब जग फिरे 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 राम न पाया जाए राम न पाया जाए राम न पाया जाए राम न पाया जाए नानक आप में है गुर कृपा ते रहे समाए नानक हमें ओ है गुर कृपा गुर कृपा गुर कृपा ते रहे समाए गुर कृपा ते रहे समाए आपे मिले मिल रहा आपे मिले आपे मिले मिल रहा आपे मिले आपे मिले आए आपे मिले आए राम राम करता सब जग फिरे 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 राम न पाया जाए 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 राम राम
राम करता सब जग फिरै, राम राम करता सब जग फिरै, राम न पाया जाए, राम न पाया जाए, राम न पाया जाए, राम न पाया जाए। मैं पेख्योरी ऊंचा, मोहन सब ते ऊंचा, मोहन सब ते ऊंचा, वाहे गुरु वाहे गुरु, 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 वाहे गुरु। आन न समसर को लागे, ढूंढ रहे हम मूचा, आन न समसर को लागे, ढूंढ रहे हम मूचा, ढूंढ रहे हम मूचा, ढूंढ रहे हम मूचा। मैं पेख्योरी ऊंचा, मोहन सब ते ऊंचा, मोहन सब ते ऊंचा, मोहन सब ते ऊंचा, मोहन सब ते ऊंचा। मैं पेख्योरी ऊंचा, मोहन सब ते ऊंचा, मोहन सब ते ऊंचा, मोहन सब ते ऊंचा, मोहन सब ते ऊंचा।
ਪਾਈਐ ਮਨ ਕਤ ਪਾਈਐ ਮਨ ਰੂਚਾ ਰੂਚਾ ਹੱਥ ਪਾਈਏ ਕਤ ਪਾਈਏ ਮਨ ਦੂਜਾ ਤੋਲ ਨਾ ਤੁਲੀਏ ਮੋਲ ਨਾ ਮੁਲੀਏ ਕਤ ਪਾਈਏ ਮਨ ਦੂਜਾ ਕਤ ਪਾਈਏ ਮਨ ਦੂਜਾ ਕਤ ਪਾਈਏ ਮਨ ਦੂਜਾ ਮੈਂ ਪੇਖੋਰੀ ਚਾ ਮੋਹਨ ਸਭ ਤੇ ਊਚਾ ਮੋਹਨ ਸਭ ਤੇ ਊਚਾ ਮੋਹਨ ਸਭ ਤੇ ਊਚਾ ਮੋਹਨ ਸਭ ਤੇ ਊਚਾ ਮੈਂ ਪੇਖੋਰੀ ਊਚਾ ਮੋਹਨ ਸਭ ਤੇ ਊਚਾ ਮੋਹਨ ਸਭ ਤੇ ਊਚਾ ਮੋਹਨ ਸਭ ਤੇ ਊਚਾ ਮੋਹਨ ਸਭ ਤੇ ਊਚਾ खोज असंका अनक तपंथा बिन गुर नहीं पहुंचा खोज असंका अनक तपंथा बिन गुर नहीं पहुंचा कहो नानक कृपा करि ठाकुर मिल साधु रस पूंचा ਕਹੋ ਨਾਨਕ ਕਿਰਪਾ ਕਿਰਪਾ ਕਰੀ ਕਿਰਪਾ ਕਰੀ ਕਿਰਪਾ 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 ਕਰੀ ਠਾਕੁਰ ਮਿਲ ਸਾਧੂ ਰਸ ਪੁੰਚਾ वाहे गुरु वाहे गुरु ਵਾਹੇ ਗੁਰੂ ਵਾਹੇ ਗੁਰੂ वाहे गुरु वाहे गुरु
कृपा करी ठाकुर मिल साधु रस पूजा, मिल साधु रस पूजा, मिल साधु रस पूजा। मैं पेख्योरी ऊंचा, मोहन सब ते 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 ऊंचा। मैं पेख्योरी ऊंचा, मोहन सब ते ऊंचा, मोहन सब ते ऊंचा। ਬਾਣੀ ਪੜ੍ਹਦੇ ਹਾਂ, ਕੀਰਤਨ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਮੂਹ ਸੰਗਤ ਬਖਸ਼ਣ ਯੋਗੋ ਬਖਸ਼ ਲੈਣਾ। ਐਵੇਂ ਕੀ ਕੀਰਤਨ ਦੀ ਹਾਜ਼ਰੀ ਪ੍ਰਵਾਨ ਕਰਨੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਹਰਬਲਜੀਤ ਸਿੰਘ ਜੀ USA ਵਾਲੇ, ਭਾਈ ਸਾਹਿਬ ਭਾਈ ਕਰਨਜੀਤ ਸਿੰਘ ਜੀ UK ਵਾਲੇ, ਭਾਈ ਸਾਹਿਬ ਭਾਈ ਵਿਕਰਮ ਸਿੰਘ ਜੀ ਹਜੂਰੀ ਰਾਗੀ ਗੁਰੂ ਘਰ, ਤਿੰਨਾਂ ਜਥਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੰਮ੍ਰਿਤ ਬਾਣੀ ਕੀਰਤਨ ਆਪ ਸੰਗਤਾਂ ਸਰਵਣ ਕਰਾਇਆ। ਸੌ ਅਰਦਾਸ ਬੇਨਤੀ ਕਰਦਾ ਗੁਰੂ ਘਰ ਦੇ ਗ੍ਰੰਥੀ ਸਿੰਘ ਭਾਈ ਸਾਹਿਬ ਭਾਈ ਸੁੰਦਰ ਸਿੰਘ ਜੀ ਇੱਕ ਸ਼ਬਦ ਦੇ ਨਾਲ ਹਾਜ਼ਰੀ ਲਵਾਉਣਗੇ। ਉਸ ਉਪਰੰਤ ਅਰਦਾਸ ਬੇਨਤੀ ਹੋਵੇਗੀ ਜੀ। ਸੋ ਭਾਈ ਸਾਹਿਬ ਦੇ ਪਾਸੋਂ ਇੱਕ ਸ਼ਬਦ ਨਾਲ ਹਾਜ਼ਰੀ ਲਵਾਉਂਦੇ ਆ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕੱਲ ਸ਼ਾਮ ਦੇ ਦੀਵਾਨਾਂ ਦੇ ਵਿੱਚ 4:30 ਤੇ ਸ਼ਾਮ ਰਹਿਰਾਸ ਸਾਹਿਬ ਦੀ ਬਾਣੀ ਦੇ ਨਾਲ ਆਰੰਭ ਹੋਣਗੇ। ਉਸ ਉਪਰੰਤ 5:20 ਤੋਂ ਲੈ ਕੇ 5:40 ਤੱਕ ਗੁਰੂ ਘਰ ਦੇ ਹਜੂਰੀ ਰਾਗੀ ਭਾਈ ਸਾਹਿਬ ਭਾਈ ਵਿਕਰਮ ਸਿੰਘ ਜੀ ਉਹਨਾਂ ਜਥਾ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਾਹਿਬ ਕਰਾਵੇਗਾ। ਸੋ ਉਸ ਉਪਰੰਤ ਜੋ ਆਪ ਸਾਰੀਆਂ ਸੰਗਤਾਂ ਦੇ ਸੱਦੇ ਦੇ ਉੱਤੇ ਕੀਰਤਨੀ ਜਥੇ ਪਹੁੰਚੇ ਨੇ, ਭਾਈ ਸਾਹਿਬ ਭਾਈ ਹਰਬਲਜੀਤ ਸਿੰਘ ਜੀ, ਭਾਈ ਸਾਹਿਬ ਭਾਈ ਕਰਨਜੀਤ ਸਿੰਘ ਜੀ ਅਤੇ ਭਾਈ ਸਾਹਿਬ ਭਾਈ ਤਵਨੀਤ ਸਿੰਘ ਜੀ, ਤਿੰਨੇ ਜਥੇ 5:40 ਤੋਂ ਲੈ ਕੇ 7:40 ਤੱਕ ਆਪ ਸੰਗਤਾਂ ਨੂੰ ਸ਼ਬਦ ਕੀਰਤਨ ਸਾਹਿਬ ਕਰਾਉਣਗੇ। ਉਸ ਉਪਰੰਤ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਵਾਲੇ ਆਪ ਸੰਗਤਾਂ ਨੂੰ ਕਥਾ ਵਿਚਾਰ ਸਰਵਣ ਕਰਾਉਣਗੇ ਅਤੇ ਉਸ ਉਪਰੰਤ ਢਾਡੀ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਂਧਣਾ ਵਾਲੇ ਆਪ ਸੰਗਤਾਂ ਨੂੰ ਢਾਡੀ ਰਸ ਸਰਵਣ ਕਰਾਉਣਗੇ। ਸੋ ਬੇਨਤੀ ਕਰਦੇ ਹਾਂ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਸਮੇਂ ਸਿਰ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੋ ਭਾਈ ਸਾਹਿਬ ਦੇ ਪਾਸੋਂ ਸ਼ਬਦ ਕੀਰਤਨ ਸਰਵਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। सतगुर सिख के बंधन काटै, सतगुर सिख के बंधन काटै, सतगुर सिख के बंधन काटै, सतगुर सिख के बंधन काट। गुर का सिख विकार ते हाट, गुर का सिख विकार ते हाट, सतगुर सिख के
ਬੰਧਨ ਕਾਟ ਸਤਿਗੁਰ ਸਿੱਖ ਕੇ ਬੰਧਨ ਕਾਟ ਗੁਰ ਕਾ ਸਿੱਖ ਵਿਕਾਰ ਘਾਟ ਗੁਰ ਕਾ ਸਿੱਖ ਵਿਕਾਰ ਹਾਟ ਸਤਿਗੁਰ ਸਿੱਖ ਕੇ ਬੰਧਨ ਕਾਟ ਸਤਿਗੁਰ ਸਿੱਖ ਕੇ ਬੰਧਨ ਕਾਟ ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ ਸੇਵਕ ਕੋ ਗੁਰ ਸਦਾ ਦਇਆਲ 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 ਸਤਿਗੁਰ ਸਿੱਖ ਕੇ ਬੰਧਨ ਕਾਟ ਸਤਿਗੁਰ ਸਿੱਖ ਕੇ ਬੰਧਨ ਕਾਟ ਗੁਰ ਕਾ ਸਿੱਖ ਵਿਕਾਰ ਹਾਟ ਗੁਰ ਕਾ ਸਿੱਖ ਵਿਕਾਰ ਹਾਟ ਸਤਿਗੁਰ ਸਿੱਖ ਕੇ ਬੰਧਨ ਕਾਟ ਸਤਿਗੁਰ ਸਿੱਖ ਕੇ ਬੰਧਨ ਕਾਟ ਸਤਿਗੁਰ ਸਿੱਖ ਕੇ ਬੰਧਨ ਕਾਟ ਗੁਰ ਕੀ ਸਿੱਖ ਸਿੱਖ ਕੀ ਗੁਰ ਗੁਰਮਤਿ ਮਲ ਹਿਰੈ ਸਿੱਖ ਕੀ ਗੁਰ ਦੁਰਮਤਿ ਮਲ ਹਿਰੈ ਗੁਰ ਬਚਨੀ ਹਰ ਨਾਮ ਉਤਰੈ ਗੁਰ ਬਚਨੀ ਹਰ ਨਾਮ ਉਤਰੈ ਸਤਿਗੁਰ ਸਿੱਖ ਕੇ ਬੰਧਨ ਕਾਟ ਸਤਿਗੁਰ ਸਿੱਖ ਕੇ ਬੰਧਨ ਕਾਟ ਗੁਰ ਕਾ ਸਿੱਖ ਵਿਕਾਰ ਹਾਟ ਗੁਰ ਕਾ ਸਿੱਖ ਵਿਕਾਰ ਹਾਟ ਸਤਿਗੁਰ ਸਿੱਖ ਕੇ ਬੰਧਨ ਕਾਟ ਸਤਿਗੁਰ ਸਿੱਖ ਕੇ ਬੰਧਨ ਕਾਟ ਸਤਿਗੁਰ ਸਿੱਖ ਕਾ ਨਾਮ ਧਨ ਤੇ ਸਤਿਗੁਰ ਸਿੱਖ ਕਾ ਨਾਮ ਧਨ ਦੇ ਗੁਰ ਕਾ ਸਿੱਖ
ਗੁਰ ਕਾ ਸਿੱਖ ਵੱਡ ਭਾਗੀ ਹੈ, ਗੁਰ ਕਾ ਸਿੱਖ ਵੱਡ ਭਾਗੀ ਹੈ, ਗੁਰ ਕਾ ਸਿੱਖ ਵੱਡ ਭਾਗੀ ਹੈ। ਸਤਿਗੁਰ ਸਿੱਖ ਕੇ ਬੰਧਨ ਕਾਟ, ਸਤਿਗੁਰ ਸਿੱਖ ਕੇ ਬੰਧਨ ਕਾਟ, ਗੁਰ ਕਾ ਸਿੱਖ ਵਿਕਾਰ ਟਾਟ, ਗੁਰ ਕਾ ਸਿੱਖ ਵਿਕਾਰ ਟਾਟ। ਸਤਿਗੁਰ ਸਿੱਖ ਕੇ ਬੰਧਨ ਕਾਟ, ਸਤਿਗੁਰ ਸਿੱਖ ਕੇ ਬੰਧਨ ਕਾਟ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰ, ਨਾਨਕ ਸਤਿਗੁਰ ਸਿੱਖ ਕਾ ਨਾਮ ਸਮਾਰ, ਨਾਨਕ ਸਤਿਗੁਰ ਸਿੱਖ ਕਾ ਜੀ ਨਾਲ ਸਮਾਰ, ਨਾਨਕ ਸਤਿਗੁਰ ਸਿੱਖ ਕਾ ਜੀ ਨਾਲ ਸਮਾਰ, ਨਾਨਕ ਸਤਿਗੁਰ ਸਿੱਖ ਕਾ ਜੀ ਨਾਲ ਸਮਾਰ। ਸਤਿਗੁਰ ਸਿੱਖ ਕੇ ਬੰਧਨ ਕਾਟ, ਸਤਿਗੁਰ ਸਿੱਖ ਕੇ ਬੰਧਨ ਕਾਟ, ਗੁਰ ਕਾ ਸਿੱਖ ਵਿਕਾਰ ਟਾਟ, ਗੁਰ ਕਾ ਸਿੱਖ ਵਿਕਾਰ ਟਾਟ। ਸਤਿਗੁਰ ਸਿੱਖ ਕੇ ਬੰਧਨ ਕਾਟ, ਸਤਿਗੁਰ ਸਿੱਖ ਕੇ, ਸਤਿਗੁਰ ਸਿੱਖ ਕੇ, ਸਤਿਗੁਰ ਸਿੱਖ ਕੇ ਬੰਧਨ ਕਾਟ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮਰਾ ਅੰਤ ਊਚੇ ਤੇ ਊਚਾ ਭਗਵੰਤ, ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜੈ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਾਉ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਿਦਾਰ ਕਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ 40 ਮੁਕਤਿਆਂ ਹਾਟੀਆਂ ਜਪੀਆਂ ਤਪੀਆਂ
ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅੰਡਿਟ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਖਿਆ ਰਿਆਤ। ਦੇਗ ਤੇਗ ਫਤਿਹ ਬਿਰਦ ਕੀ ਪੈਂਜ, ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ। ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗੇ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਾਨੀ ਵਾ ਮਤ ਉੱਚੀ, ਮਤ ਪਾਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਪੰਥ ਦੇ ਸਦਾ ਸਹਾਈ ਦਤਾਰ ਪਿਤਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਜੀ, ਖੁੱਲੇ ਦਰਸ਼ਨ ਦਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀਓ ਸਮੂਹ ਸਾਧ ਸੰਗਤ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਬੰਦੀ ਛੋੜ ਦਿਹਾੜਾ ਦੀਵਾਲੀ ਮਨਾਉਂਦਿਆਂ ਹੋਇਆਂ ਪਾਤਸ਼ਾਹ ਜੀਓ ਸ਼ਾਮਾਂ ਵੇਲੇ ਦੇ ਦੀਵਾਨ ਸਜਾਏ ਗਏ। ਸਜੇ ਦੀਵਾਨਾਂ ਵਿੱਚ ਸੋਧਾਰ ਰਹਿਰਾ ਸਾਹਿਬ ਜੀ ਦੇ ਪਾਠ, ਰੱਬੀ ਬਾਣੀ ਦੇ ਕੀਰਤਨ ਹੋਏ, ਕਥਾ ਵਿਚਾਰਾਂ ਹੋਈਆਂ, ਢਾਡੀ ਵਾਰਾਂ ਗਾਈਆਂ ਗਈਆਂ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ। ਸਰਬੱਤ ਸੰਗਤ ਨੂੰ ਆਨੰਦ ਖੇੜੇ ਖੁਸ਼ੀਆਂ ਬਖਸ਼ਿਸ਼ ਕਰਨੀਆਂ ਜੀ। ਪਾਤਸ਼ਾਹ ਜੀਓ ਸਮੂਹ ਸਾਧ ਸੰਗਤ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ ਜੀ। ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ। ਸਰਬੱਤ ਸੰਗਤ ਦੀਆਂ ਤਿਲ ਫੁੱਲ ਪਟਾਵਾਂ ਦਰ ਤੇ ਪ੍ਰਵਾਨ ਕਰਨੀਆਂ। ਕਾਰੋਬਾਰਾਂ ਵਿੱਚ ਵਾਧੇ ਕਰਨੇ, ਕਿਰਤ ਕਮਾਈਆਂ ਵਿੱਚ ਬਰਕਤਾਂ ਪਾਉਣੀਆਂ। ਸਰਬੱਤ ਨੂੰ ਦੇ ਆਰੋਗਤਾ ਤੰਦਰੁਸਤੀ ਬਖਸ਼ ਕੇ ਨਿਹਾਲ ਕਰਨਾ, ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਜੀ। ਨਾਮ ਬਾਣੀ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਜਿਨ੍ਹਾਂ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਜਾ ਰਹੀ, ਸੇਵਾ ਦਰ ਤੇ ਪ੍ਰਵਾਨ ਕਰਨੀ। ਪਾਤਸ਼ਾਹ ਜੀ ਉਹ ਦਿਨ ਆਇਆ ਸੀ ਆਪ ਜੀ ਦੇ ਭਾਣੇ ਵਿੱਚ ਬਤੀਤ ਹੋਇਆ ਹੈ। ਰਹਿਣ ਆਰੀ ਆਪਣੇ ਭਾਣੇ ਵਿੱਚ ਬਤੀਤ ਕਰਾਉਣੀ, ਲਾਹੀ ਅਤੇ ਦਰਗਾਹੀ ਫਰਮਾਨ। ਹੁਕਮਨਾਮੇ ਬਖਸ਼ਿਸ਼ ਕਰੋ ਅਤੇ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈਆ ਕਾਲ ਕੀ, ਤਬੈ ਚਲਾਇਓ। ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੈਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ। ਖੁਆਰ ਹੋਏ ਸਾ ਮਿਲेंगे ਬਚੇ ਸ਼ਰਨ ਜੋ, ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ ਗੁਰ ਪਾਰੀ ਉਤਾਰਨ, ਖੰਡਾ ਜਾਂ ਕੇ ਹਾਥ ਮੈਂ ਕਲਗੀ ਸੋ ਹੈ। ਸੋ ਹਮਰੀ ਰਛਿਆ ਕਰੇ ਗੁਰ ਕਲਗੀ ਧਾਰ ਜਗ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡਾ ਓਤ ਬੰਦਨ ਅਨਕਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਨਾਰਾਇਣ ਨਰਪਤ ਨਮਸਕਾਰ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ, ਹੋਵੈ ਸਿਫਤ ਖਸਮ ਦੀ। ਨੂਰ ਅਰਸੋਂ ਕੁਰਸੋਂ ਝਾਟੀਐ, ਤੁਧ ਡਿਠੇ ਸੱਚੇ ਪਾਤਸ਼ਾਹ। ਮਲ ਜਨਮ ਜਨਮ ਦੀ ਕੱਟੀਐ, ਸੋ ਕਹੋ ਟਲ ਗੁਰ ਸੇਵੀਐ। ਅਹਨਿਸ ਸਹਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ। ਜਨਮ ਮਰਨ ਦੁਖ ਜਾਏ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਟੋਡੀ ਮਹੱਲਾ ਪੰਜਵਾ। ਹਰ ਹਰ ਚਰਨ ਹਿਰਦੈ ਉਰ ਤਾਰੇ, ਸਿਮਰ ਸੁਆਮੀ ਸਤਿਗੁਰ ਆਪਣਾ। ਕਾਰਜ ਸਫਲ ਹਮਾਰੇ, ਹਰ ਹਰ ਚਰਨ ਹਿਰਦੈ ਉਰ ਤਾਰੇ। ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਰਹਾਉ ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਗੁਣ ਗਾਵਤ ਅਤੁਲ ਸੁਖ ਪਾਇਆ, ਠਾਕੁਰ ਅਗਮ ਅਪਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਾਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮੰਝਾਰੇ। ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਤਿਨ ਕਾ ਬਾਹੁਰ ਕਛ ਨਾ ਵਿਚਾਰੇ। ਨਾਮ ਰਤਨ ਸੁਨ ਜਪ ਜਪ ਜੀਵਾ, ਹਰ ਨਾਨਕ ਕੰਠ ਮੰਝਾਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹਿਲਾ ਰਾਗ ਗੌੜੀ ਦੀਪ ਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਤਿਤ ਕਰ ਗਾਵੋ ਸੋਹਿਲਾ, ਸਿਵਰੋ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲਾ ਸਦਾ ਸੁਖ ਹੋਇ ਰਹਾਉ।
ਨਿਤ ਨਿਤ ਜੀੜੇ ਸੰਭਾਲਿਅਨ ਦੇਖੇਗਾ ਦੇਵਨਹਾਰ। ਤੇਰੇ ਦਾਨਾ ਕੀਮਤ ਨਾ ਪਵੇ ਤਿਸ ਦਾਤੇ ਕੌਣ ਸੰਵਾਰ। ਸੰਬਤ ਸਾਹਾ ਲਿਖਿਆ ਮਿਲ ਕਰ ਪਾਓ ਤੇਲ। ਦੇਹੋ ਸੱਜਣਾ ਸੀ ਚੜਿਆ ਜਿਹੋ ਵੈ ਸਾਹਿਬ ਸਿਓ ਮੇਲ। ਕਾਰ ਕਰ ਇਹੋ ਪਾਹੁਚਾ ਸਦੜੇ ਨਿਤ ਪਵਨ। ਸਦਨਹਾਰਾ ਸਿਮਰੀਐ ਨਾਨਕ ਸੇ ਦੇ ਆਵਨ। ਰਾਗ ਆਸਾ ਮਹੱਲਾ ਪਹਿਲਾ। ਛੇ ਹਰ ਛੇ ਗੁਰ ਛੇ ਉਦੇਸ। ਗੁਰ ਗੁਰ ਏਕੋ ਵੇਸ ਅਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਏ। ਸੋ ਘਰ ਰਾਖ ਵਡਾਈ ਤੋਇ ਰਹਾਉ। ਵਿਸਵੇ ਚਸਿਆ ਘੜੀਆ ਪੈਰਾ ਥਿਤੀ ਵਾਰੀ ਮਾਉ। ਹੋਆ ਸੂਰਜ ਕੋ ਰੁਤ ਅਨੇਕ। ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦੀ ਪਕ ਬਨੇ ਤਾਰਕਾ ਮੰਡਲ ਜਨਕ ਮੋਤੀ। ਧੂਪ ਮਲ ਆਨਲੋ ਪਵਨ ਚਵਰੋ ਕਰੇ ਸਗਲ ਬਨ ਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਪਵ ਖੰਡਨਾ ਤੇਰੀ ਆਰਤੀ। ਅਨਹਤਾ ਸੋਧ ਵਾਜੰਤ ਭੇਰੀ ਰਹਾਉ। ਸਹਸ ਤਵ ਨੈਨ ਨਨ ਨੈਨ ਹੈ ਤੋਹਿ ਕਾਉ। ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨੁ। ਸਹਸ ਤਵ ਗੰਧੇ ਵਿਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਏ। ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ। ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ। ਅੰਦਿਨੋ ਮੋਹਿ ਆਹੇ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਕਾਉ। ਹੋਏ ਜਾਤੇ ਤੇਰੇ ਨਾਇ ਵਾਸਾ। ਰਾਗ ਗੌੜੀ ਪੂਰਵੀ ਮਹੱਲਾ ਚੌਥਾ। ਕਾਮ ਕਰੋਧ ਨਗਰ ਬਹੁ ਪਰਿਆ। ਮਿਲ ਸਾਧੂ ਖੰਡਲ ਖੰਡਾ ਹੈ। ਪੂਰਵ ਲਿਖਤ ਲਿਖੇ ਗੁਰ ਪਾਇਆ। ਮਨ ਹਰਲਿ ਮੰਡਲ ਮੰਡਾ ਹੈ। ਕਰ ਸਾਧੂ ਅੰਜਲੀ ਪੁਨ ਵੱਡਾ ਹੈ। ਕਰ ਡੰਡਾਉਤ ਪੁਨ ਵੱਡਾ ਹੈ ਰਹਾਉ। ਸਾਕਤ ਹਰ ਸਾਧ ਨਾ ਜਾਣਿਆ। ਤਿਨ ਅੰਤਰ ਹਉ ਮੈਂ ਕੰਡਾ ਹੈ। ਜਿਉ ਜਿਉ ਚਲੈ ਹੈ ਚੁਵਹਿ ਦੁਖ ਪਾਵੈ। ਜਮ ਕਾਲ ਸਹਿ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ। ਦੁਖ ਜਨਮ ਮਰਨ ਭਵ ਖੰਡਾ ਹੈ। ਅਵਿਨਾਸੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭ ਖੰਡ ਬ੍ਰਹਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ। ਹਰ ਰਾਖ ਰਾਖ ਓੜ ਵੱਡਾ ਹੈ। ਜਨ ਨਾਨਕ ਨਾਮ ਆਧਾਰ ਟੇਕ ਹੈ। ਹਰ ਨਾਮੇ ਹੀ ਸੁਖ ਮੰਡਾ ਹੈ। ਰਾਗ ਗੌੜੀ ਪੂਰਵੀ ਮਹੱਲਾ ਪੰਜਵਾ। ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਸੰਤ ਟਹਿਲ ਕੀ ਵੇਲਾ। ਇਹਾ ਖਾਟ ਚਲੋ ਹਰ ਲਾਹਾ। ਆਗੇ ਵਸਨ ਸੁਹੇਲਾ। ਆਉਦ ਘਟੈ ਦਿਨ ਸੁਰੈਣਾ ਰੇ। ਮਨ ਗੁਰ ਮਿਲ ਕਾ ਸਵਾਰੇ ਰਹਾਉ। ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਜਿਸ ਹੈ ਜਗਾਏ ਪੀ ਆਵੈ। ਇਹੋ ਰਸ ਕਤ ਕਥਾ ਤਿਨ ਜਾਨੀ। ਜਾ ਕੋ ਆਏ ਸੋਈ ਬਿਹਾਜਹੁ। ਹਰ ਗੁਰ ਤੇ ਮਨਹਿ ਵਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਿਜੇ। ਬਾਹੁਰ ਨਾ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਵਿਧਾਤੇ। ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ। ਮੋਕੋ ਕਰ ਸੰਤਨ ਕੀ ਤੂਰੇ। ਅੰਤਰ ਜਾਮੀ ਪੁਰਖ ਵਿਧਾਤੇ। ਸਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ। ਮੋਕੋ ਕਰ ਸੰਤਨ ਕੀ ਤੂਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕਾ ਗੁਰੂ ਨਾਨਕ ਲਈ ਤੇ ਆਏ।
ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਾ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਿਦਾਰ ਕਾ ਧਿਆਨ ਧਰ ਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਜੀ। ਆਪ ਜੀ ਦੇ ਚਰਨ ਕਮਲਾਂ ਅੰਦਰ ਅਰਦਾਸ ਬੇਨਤੀ ਹੈ ਜੀ। ਪਾਤਸ਼ਾਹ ਜੀ ਆਪ ਜੀ ਦੇ ਹਜੂਰ 16 ਸਾਹਿਬ ਦੀ ਬਾਣੀ ਦੇ ਪਾਠ ਕੀਤੇ ਗਏ। ਆਪ ਜੀ ਦੇ ਸਰੂਪ ਦੀ ਟਹਿਲ ਸੇਵਾ ਕੀਤੀ ਗਈ। ਬਾਣੀ ਪੜ੍ਹਦਿਆਂ ਸੇਵਾ ਕਰਦਿਆਂ ਆਪ ਜੀ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਆਪ ਜੀ ਦੇ ਸੁਖ ਆਸਨ ਤਿਆਰ ਹਨ। ਸੁਖ ਆਸਨਾਂ ਤੇ ਬਿਰਾਜਮਾਨ ਹੋਵੋ ਜੀ। ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ। ਅੰਮ੍ਰਿਤ ਵੇਲੇ ਫੇਰ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕਰਨਾ। ਸਹੀ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਨ ਸੁਹਾਵਾ। RAM ਰਾਜੇ ਗੁਰ ਸਿੱਖੀ ਸੋ ਥਾਨ। ਪਾਲਿਆ ਲੈ ਤੁਰਮੁਖ ਲਾਵਾ। ਤੁਰਮੁਖ ਲਾਵਾ ਗੁਰ ਸਿੱਖਾਂ ਕੀ ਕਾਲ। ਥਾਏ ਪਈ ਜਨ ਹਰ ਨਾਮ ਤੇ ਆਵਾ। ਨਾਮ ਤੇ ਆਵਾ ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਪੂਜ ਕਰਾਵਾ ਵਿਸਰ ਨਾਹੀ ਦਾਤਾ। ਵਿਸਰ ਨਾਹੀ ਦਾਤਾ ਆਪਣਾ ਨਾਮ ਦੇਹੋ। ਆਪਣਾ ਨਾਮ ਗੁਣ ਗਾਵਾਂ ਦਿਨ ਰਾਤ। ਗੁਣ ਗਾਵਾਂ ਦਿਨ ਨਾਨਕ ਚਾਓਏ ਹੋ। ਨਾਨਕ ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰ ਮੇਰਾ ਸਾਥੀ ਸੰਗ ਸਹਾਈ। ਦੁਖ ਸੁਖ ਸਿਮਰਿਤ ਮਜੂ। ਜਮ ਪਰਮ ਕੋ ਕਾ ਡਰਾਈ ਰਾਉ। ਹਰ ਮੇਰੀ ਓਟ ਮੈਂ ਹਰ ਕਾ ਤਾਣ। ਹਰ ਮੇਰਾ ਸਖਾ ਮਨ ਮਾਏ ਦੀਵਾਨ। ਹਰ ਮੇਰੀ ਪੂੰਜੀ ਮੇਰਾ ਹਰ ਵੇਸਾ ਹੋ। ਗੁਰਮੁਖ ਤਨ ਕਟੀ ਹਰ ਮੇਰਾ ਸਾਹੋ। ਗੁਰ ਕਿਰਪਾ ਤੇ ਇਹ ਮਤ ਆਵੈ। ਜਨ ਨਾਨਕ ਹਰਿ ਕਾ ਅੰਕ ਸਮਾਵੈ। ਆਸਾ ਮਹੱਲਾ ਪੰਜਵਾਂ। ਪ੍ਰਭ ਹੋਏ